शेरे पंजाब 600 AM ते निघा हार्दिक स्वागत है। मैं तुहाडा मेजबान हरजीत सिंह गिल द हरजीत सिंह गिल शो लैके तुहाडी सेवा दे विच हाजिर हाँ। 10:12 होए ने, 21 नवंबर का दिन है, बरा 2022 का सोमवार है। 6 ककनक 6 सम 554 निघा हार्दिक स्वागत है। चलांगे पंजाब नूं, देश पंजाब दे चरोखे चो सरार नवकिरण सिंह पत्ती होरां नाल गलबात करांगे। उस तो बाद वीकेंड दे रुझेवें मुख्यमंत्री ईबी का सहु चुक समागम कह जा सी, उन्हां दी जिंदगी दे बारे कुछ गल्लां मैं तुहानूं दसणियां चाहुंदा है। इंसान ते नाल फिर तुहानूं पता लगेगा कि राजनीतिक नेते जिहड़े ने इह किहो जिहे चाहीदे आ, कनेडियन वैल्यूज़ की ने, कदरां कीमतां की ने। इस दी गल वीकेंड ते साडे हड़ पीड़ित सन जिहड़े आ विस्फोट दे प्रेरीज वाले, तो उन्होंने वालों शुकराना साहब का गुरु ग्रंथ साहब जी का किया गया। फसलां लग रही ने, घर बन रहे ने, तो उन्होंने गलबात सन्मुख करांगा। विद्यार्थियों दी मौतां, नौजवान घर खाली कर रहे ने, कारण की आ, की होया कम ते हुई मौतां दे मालक मापे आ के जबकते फिरदे आ, ते कमां वाले दबके मारद तले जाओ, इतों इत नहीं रह सकते, तुम पांच फुट दिया मशीनों तो डिगे जवाक 6-6 फुट दे, किमें उन्हां दियां मौतां होईयां ने, इस दे बारे भी गल करनी आ आखिरी घंटे च। अज मैं एक कनेडियन सरकारां ने जिहड़ियां जिहड़े इंस्टीट्यूट्स ने उन्हां ते भरोसा जिहड़ा कनेडियन लोकां दा की आ, जदों भरोसा जे ब्रीच हुंदा है तां उहदे सूबे नूं, शहर नूं ते देश नूं कह जे जिहड़े ने उहदे सिट्टे भुगतने पैणगे। खास अज गल मैं सरी पुलिस दे बारे ते RCMP दे बारे आखिरी घंटे च करना चाहुंदा है कि लोकां दा ट्रस्ट ते ए जिहड़ी खिद्दो है इह इहदा की प्रभाव पै रिहा शहर दा, साडा रुतबा शहर दे विच इनवैसटमेंट जे ब्रीच ऑफ ट्रस्ट हुंदा है, भरोसा टुटदा है, तां उहदा मतलब की है। इस ते गलबात करांगा। 604-204-0600 ऑन एयर नंबर है, 6042-04-0600 ते 604-729-1224 ये वट्सएप ते टैक्सट लई नंबर है, 6047291224 इत्थे तुसीं अपना सुख सुनेहा भेज सकते हो। खास तौर ते जिहड़े कम्मां ते आए ने, वीज़े लैके आए ने, उन्हां दे नाल जिहड़ा धक्का हो रहा, जे सबूतां समेत पहुँचदा करो तां हुण हल होएगा अपना, ये याद रखियो। तैनू जिंदगी फुल लगदी है डाढ़ियां दे नाल खड़दे नूं, तैनू जिंदगी फुल लगदी है डाढ़ियां दे नाल खड़दे नूं, खुरपे तो पुछ बैरी की है खब्बल दे नाल लड़दे नूं, तर्कां दे नाल हल नहीं होने मसले साडे लेखां दे, दूर बैठ के वेखी चल हल किस्मत मूहरे अड़दे नूं, फिर करांगे वेले वेले, फिर करांगे वेले वेले गल्लां आपां सैंस दियां, चढ़दी कला ए मिलदी हाले सतगुर सतगुर करदे नूं, एवें बल्ली ढोल नहीं पैंदी लहू नाड़ां दा देखी तूं, मत्थे उत्ते तुपका मत्थे उत्ते मुड़का बन के तुपका तुपका चढ़दे नूं, पढ़िया लिखिया वालिया गल्लां उहनूं की समझाएगा, पढ़िया लिखिया वालिया गल्लां उहनूं की समझाएगा जिहड़ा फड़ के खिच लैंदा है खड्ड खड़प्पे वड़दे नूं, जिहड़ा फड़ के खिच लैंदा है खड्ड खड़प्पे वड़दे नूं। पेंडू लिखदा है सरा सुरिंदर सिंह दाऊ माजरा। धन्यवाद सारयां दा जिथे भी प्रोग्राम सुन रहे हो, तो देश पंजाब दे झरोखे चो सरार नवकिरण सिंह पत्ती होरां दे नाल गलबात करदे आं। पंजाब तो सरार नवकिरण सिंह पत्ती जी स्वागत है, सत श्री अकाल। शुक्रिया जी गिल साहब, सब तो पहला तुहानू ते सारे स्रोतियां नू मेरे वालों भी प्यार भरी सत श्री अकाल जी। जी गिल साहब, पहला पिंड वाली गल कर लिए, दीवाने वाले पंडित जी ते केस कादा हो गया कामरेड जी ते? गिल साहब मसला यह सी कि वरिंदर नाप तोल विभाग दे विच इंस्पैक्टर दे उहदे ते तैनात है, और जिहड़ा नाप तोल विभाग है बड़ा यह
ਜਿਹੜੇ ਪੈਟਰੋਲ ਪੰਪ ਨੇ ਜਿੰਨੇ ਉਹਨਾਂ ਦੀ ਨਾਪ ਤੋਲ ਕਰਨੇ, ਜਿੰਨੇ ਕੰਡੇ ਚੱਲਦੇ ਨੇ ਇਲਾਕੇ ਦੇ ਵਿੱਚ, ਉਹ ਸਾਰੇ ਕੰਡੇ ਚਾਹੇ ਉਹ ਧਰਮ ਕੰਡੇ ਨੇ ਜਾਂ ਦੂਸਰੇ ਕੰਡੇ ਨੇ, ਉਹ ਸਾਰੇ ਕੰਡਿਆਂ ਦੀ ਜਾਂਚ ਕਰਨੀ, ਇਹ ਵਿਭਾਗ ਆ ਅਸਲ ਦੇ ਵਿੱਚ ਇਹ। ਉਹਦੇ ਚ ਵਰਿੰਦਰ ਹੈ ਇੰਸਪੈਕਟਰ, ਔਰ ਉੱਥੇ ਗਿੱਲ ਸਾਹਿਬ ਵਿਜੀਲੈਂਸ ਦੇ ਵੱਲੋਂ ਇੱਕ ਛਾਪਾ ਮਾਰਿਆ ਗਿਆ, ਔਰ ਛਾਪੇ ਦੇ ਵਿੱਚ ਇੱਕ ਵਿਅਕਤੀ ਹੈਗਾ ਜਿਹੜਾ, ਉਹ ਦੱਸਿਆ ਗਿਆ ਹੈਗਾ ਕਿ ਇਸ ਨੇ ਉਹ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਸੀ, ਔਰ ਉਸ ਵਿਅਕਤੀ ਨੇ ਦੱਸਿਆ ਗਿਆ ਹੈਗਾ ਵਿਜੀਲੈਂਸ ਦੇ ਵੱਲੋਂ ਕਿ ਮੁੱਖ ਮੰਤਰੀ ਪੋਰਟਲ ਤੇ ਸ਼ਿਕਾਇਤ ਕੀਤੀ ਸੀ। ਉੱਥੋਂ ਵਿਜੀਲੈਂਸ ਨੇ ਜਿਹੜਾ ਪੂਰੇ ਦਾ ਪੂਰਾ ਤਾਣਾ ਬੁਣ ਕੇ ਰੰਗੇ ਹੱਥੀ ਵਰਿੰਦਰ ਨੂੰ ਜਿਹੜਾ ਫੜਨ ਦਾ ਦਾਵਾ ਕੀਤਾ। ਹੁਣ ਇਸ ਮਸਲੇ ਨੂੰ ਲੈ ਕੇ ਦੋਨੇ ਤਰ੍ਹਾਂ ਦੀ ਚਰਚਾ ਜਿਹੜੀ ਉਹ ਚੱਲ ਰਹੀ ਆ। ਇੱਕ ਚਰਚਾ ਇਹ ਚੱਲ ਰਹੀ ਹੈਗੀ ਕਿ ਵਰਿੰਦਰ ਦੀਵਾਨਾ ਨੂੰ ਉਹਦੇ ਨਾਲ ਦੇ ਜਿਹੜੇ ਵਿਅਕਤੀ ਨੇ ਕੁਛ ਜਿਨ੍ਹਾਂ ਦੇ ਨਾਲ ਉਹਦੀ ਬਣਦੀ ਨਹੀਂ ਸੀ, ਉਹਨਾਂ ਨੇ ਮਤਲਬ ਜਾਣ ਬੁੱਝ ਕੇ ਵਸਾਇਆ। ਇੱਕ ਚਰਚਾ ਇਹ ਚੱਲ ਰਹੀ ਹੈਗੀ ਕਿ ਇਸ ਵਿਭਾਗ ਦੇ ਵਿੱਚ ਜਿਹੜੀ ਕਰਪਸ਼ਨ ਹੈਗੀ ਉਹ ਬਹੁਤ ਜ਼ਿਆਦਾ ਚੱਲਦੀ ਆ, ਔਰ ਉਹ ਜਿਹੜਾ ਮਸਲਾ ਗਾ ਉਸੇ ਰੂਪ ਦਾ ਹੈਗਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਵੀ ਡਿਮਾਂਡ ਕੀਤੀ ਆ ਕਿ ਇਸ ਮਸਲੇ ਦੀ ਜਾਂਚ ਕੀਤੀ ਜਾਵੇ, ਆਸ ਕਰਾਂਗੇ ਕਿ ਜਾਂਚ ਕਰਕੇ ਇਸ ਮਸਲੇ ਦੀ ਜਿਹੜਾ ਵਿਜੀਲੈਂਸ ਆ ਉਹ ਸਾਰਾ ਗੱਲ ਸਾਹਮਣੇ ਲਿਆਵੇ। ਜੀ ਗੱਲ ਸਾਹਿਬ, ਗੋਲਡੀ ਬਰਾੜ ਦਾ ਜਿਹੜਾ ਭੂਤ ਹੈ ਉਹ ਬੜਾ ਸਤਾਉਂਦਾ। ਗੋਲਡੀ ਬਰਾੜ ਨੇ ਕਈ ਪੱਤਰਕਾਰ ਪੱਕੇ ਪੈਰੀ ਕਰਤੇ ਤੇ ਯੂਟਿਊਬ ਤੇ 5-7 ਲੱਖ ਬੰਦਾ ਵੀਡੀਓ ਦੇਖ ਲੈਂਦਾ ਜਾਂ ਗੋਲਡੀ ਬਰਾੜ ਦਾ ਨਾਂ ਆਉਂਦਾ ਹੈ। ਇਹ ਗੋਲਡੀ ਬਰਾੜ ਆ ਜਿਹੜਾ, ਇਹਦਾ ਰੈੱਡ ਕਾਰਨਰ ਨੋਟਿਸ ਹੁਣ ਜਿਹੜਾ ਉਹ ਜਾਰੀ ਹੋਇਆ ਜੀ? ਜੀ ਗੱਲ ਸਾਹਿਬ, ਇਟਸ ਟੂ ਲੇਟ। ਕਿੰਨਾ ਲੇਟ ਹੋ ਗਿਆ, ਮਤਲਬ ਬਣਦਾ ਤਾਂ ਇਹ ਸੀਗਾ ਕਿ ਉਦੋਂ ਹੀ ਕਰਨਾ ਬਣਦਾ ਸੀ, ਜਦੋਂ ਮੂਸੇ ਪਿੰਡ ਦੇ ਖੇਤਾਂ ਦੇ ਵਿੱਚੋਂ ਸਿੱਧੂ ਮੂਸੇਵਾਲਾ ਦੀ ਅਰਥੀ ਉੱਠੀ ਸੀ, ਤਾਂ ਉਹਨਾਂ ਦਿਨਾਂ ਦੇ ਵਿੱਚ ਹੀ ਇਹ ਤੇਜ਼ੀ ਦੇ ਨਾਲ ਕਾਰਵਾਈ ਆ ਜਿਹੜੀ ਕਰਨੀ ਬਣਦੀ ਸੀ। ਲੇਕਿਨ ਹੁਣ ਜਾ ਕੇ ਅੱਜ ਪੰਜਾਬ ਦੇ DGP ਗੌਰਵ ਯਾਦਵ ਨੇ ਟਵੀਟ ਕੀਤਾ, ਔਰ ਉਹਦੇ ਟਵੀਟ ਤੋਂ ਪਤਾ ਲੱਗਿਆ ਗਾ, ਉਸ ਟਵੀਟ ਦੇ ਵਿੱਚ ਪੰਜਾਬ ਦੇ DGP ਨੇ ਕਿਹਾ ਗਾ ਕਿ ਉੱਤਰੀ ਅਮਰੀਕਾ ਸਥਿਤ ਜਿਹੜਾ ਗੈਂਗਸਟਰ ਗੋਲਡੀ ਬਰਾੜ ਆ ਉਹਨੂੰ ਭਾਰਤ ਲਿਆਉਣ ਦੇ ਲਈ ਰੈੱਡ ਕਾਰਨਰ ਨੋਟਿਸ ਜਾਰੀ ਕਰਵਾ ਲਿਆ ਗਿਆ ਹੈਗਾ, ਔਰ ਉਹਨਾਂ ਨੇ ਦਾਅਵਾ ਕੀਤਾ ਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਭਾਰਤ ਲਿਆਂਦਾ ਜਾਊਗਾ। ਪਰ ਗਿੱਲ ਸਾਹਿਬ, ਅਜੇ ਤੱਕ ਪੁਲਿਸ ਨੂੰ ਇਹ ਹੀ ਨਹੀਂ ਪਤਾ ਕਿ ਉਹ ਹੈ ਕਿੱਥੇ। ਪੁਲਿਸ ਉਹ ਦਾਅਵਾ ਕਰ ਰਹੀ ਹੈ ਕਿ ਪਹਿਲਾਂ ਉਹ ਕੈਨੇਡਾ ਸੀ, ਫਿਰ ਉਹ ਉੱਥੋਂ ਉੱਤਰੀ ਅਮਰੀਕਾ ਚਲਾ ਗਿਆ ਦੱਸਿਆ ਜਾ ਰਿਹਾ, ਤਾਂ ਇਹ ਵੀ ਦੱਸ ਰਹੇ ਨੇ ਕਿ ਉਹ ਆਪਦਾ ਬਚਾਅ ਕਰਨ ਲਈ ਕੈਲੀਫੋਰਨੀਆ ਦੇ ਵਿੱਚ ਕਾਨੂੰਨੀ ਸ਼ਰਨ ਲੈਣ ਦੀ ਵੀ ਕੋਸ਼ਿਸ਼ ਕਰ ਰਿਹਾ। ਪਰ ਇਸ ਨਾਂ ਦਾ ਕੋਈ ਬੰਦਾ ਹੈਗਾ ਜਾਂ ਏਜੰਸੀਆਂ ਹੀ ਕ੍ਰੀਏਟ ਕੀਤਾ ਹੋਇਆ ਜਾਂ ਏਜੰਸੀਆਂ ਕਿਵੇਂ ਕਰਦੀਆਂ, ਕਿਸ ਤਰੀਕੇ ਦਾ ਘਟਨਾਕ੍ਰਮ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਜੀ ਅੱਛਾ ਜੀ, ਅਗਲੀ ਗੱਲ ਜਿਹੜੀ ਮੂਸੇਵਾਲੇ ਦੇ ਮਾਤਾ ਪਿਤਾ ਪਹਿਲਾਂ ਵੀ ਪ੍ਰਦੇਸ਼ ਕਿਤੇ ਜਾ ਕੇ ਆਏ ਨੇ, ਹੁਣ ਇੰਗਲੈਂਡ ਪਹੁੰਚੇ ਹੋਏ ਨੇ, ਕੀ ਕਾਰਨ ਹੈ ਉਹਨਾਂ ਦਾ ਜਿਹੜਾ ਉਹ ਜਾ ਰਹੇ ਨੇ, ਕਿ ਉਹਨਾਂ ਦਾ ਮਨ ਇਹ ਆ ਵੀ ਪੰਜਾਬ ਛੱਡ ਜਾਣਗੇ? ਦੇਖੋ ਗਿੱਲ ਸਾਹਿਬ, ਦੋਨੇ ਤਰ੍ਹਾਂ ਦੀ ਚਰਚਾ ਜਿਹੜੀ ਚੱਲ ਰਹੀ ਹੈ। ਜਿਹੜਾ ਇਹ ਰੈੱਡ ਕਾਰਨਰ ਨੋਟਿਸ ਵੀ ਜਾਰੀ ਕਾਹਲੀ ਦੇ ਵਿੱਚ ਹੁਣ ਕੀਤਾ ਗਿਆ, ਉਹ ਵੀ ਇਸੇ ਰੂਪ ਦੇ ਵਿੱਚ ਮੰਨਿਆ ਜਾ ਰਿਹਾ ਹੈਗਾ ਕਿ ਮੂਸੇਵਾਲਾ ਦੇ ਹਮਦਰਦਾਂ ਸ਼ੁਭ ਚਿੰਤਕਾਂ ਦੇ ਵੱਲੋਂ ਸਰਕਾਰ ਤੇ ਦਬਾਅ ਬਣਾਇਆ ਜਾ ਰਿਹਾ ਕਿ ਉਹਦੇ ਫਾਦਰ ਸਾਹਿਬ ਨੇ ਕਿਹਾ ਸੀ ਕਿ ਜੇ ਇਸ ਕੇਸ ਦੇ ਵਿੱਚ ਅਸਲੀ ਦੋਸ਼ੀ ਨਾ ਫੜੇ ਤਾਂ ਅਸੀਂ ਇਸ ਦੇਸ਼ ਨੂੰ ਛੱਡ ਜਾਵਾਂਗੇ, ਤਾਂ ਸਰਕਾਰ ਤੇ ਕਿਹਾ ਜਾ ਰਿਹਾ ਕਿ ਅਸੀਂ ਦੋਸ਼ੀ ਕਿਉਂ ਨੀ ਫੜਦੇ। ਦੂਸਰਾ ਪੁਆਇੰਟ ਇਹ ਹੈ ਕਿ ਬਰਮਿੰਗਮ ਦੇ ਵਿੱਚ ਇੱਕ ਸਮਾਗਮ ਰੱਖਿਆ ਹੋਇਆ ਸੀ ਇੰਗਲੈਂਡ ਦੇ ਵਿੱਚ ਸਿੱਧੂ ਮੂਸੇਵਾਲਾ ਨੂੰ ਇਨਸਾਫ਼ ਦਿਵਾਉਣ ਦੇ ਲਈ, ਉਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਮੂਸੇਵਾਲਾ ਦੇ ਮਾਪੇ ਇੰਗਲੈਂਡ ਗਏ, ਔਰ ਕੱਲ ਉਹਨਾਂ ਨੇ ਉਸ ਸਮਾਗਮ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੂਸੇਵਾਲਾ ਦੇ ਸਮਰਥਕਾਂ ਔਰ ਪ੍ਰਸ਼ੰਸਕਾਂ ਦੇ ਵੱਲੋਂ ਇੱਕ ਸਾਈਕਲ ਜਿਹੜੀ ਰੈਲੀ ਆ ਉਹ ਰੱਖੀ ਗਈ ਹੈ ਇਨਸਾਫ਼ ਦੇ ਲਈ, ਉਹਦੇ ਚ ਵੀ ਮਾਪੇ ਸ਼ਮੂਲੀਅਤ ਕਰਨਗੇ। ਔਰ ਉੱਥੇ ਗਿੱਲ ਸਾਹਿਬ, ਇੱਕ ਬੜੀ ਦਰਦ ਜਿਹੜਾ ਮੈਂ ਮਹਿਸੂਸ ਕੀਤਾ ਕਿ ਦੋਨੇ ਪਰਿਵਾਰ ਮਿਲੇ ਨੇ ਉੱਥੇ। ਸੰਦੀਪ ਨੰਗਲੰਬੀਆ ਜਿਹੜਾ ਪੰਜਾਬੀ ਦਾ ਪੂਰਾ ਟੌਪ ਦਾ ਕਬੱਡੀ ਖਿਡਾਰੀ, ਜਿਹਦਾ ਉਹਨਾਂ ਦਿਨਾਂ ਦੇ ਵਿੱਚ ਕਤਲ ਹੋਇਆ ਜਦੋਂ ਨਵੀਂ ਸਰਕਾਰ ਬਣ ਰਹੀ ਸੀ, ਉਦੋਂ ਬਾਅਦ ਉਹਦੇ ਕਾਤਲਾਂ ਨੂੰ ਫੜਨਾ ਸਰਕਾਰ ਲਈ ਵੱਡੀ ਚੁਣੌਤੀ ਸੀ। ਪਿਛਲੇ ਦਿਨਾਂ ਦੇ ਵਿੱਚ ਸੰਦੀਪ ਨੰਗਲੰਬੀਆ ਦੀ ਪਤਨੀ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਅਪਲੋਡ ਕਰਕੇ ਦੱਸਿਆ ਸੀ ਕਿ ਅਸਲੀ ਦੋਸ਼ੀ ਆ ਜਿਹੜੇ ਪੁਲਿਸ ਫੜ ਨਹੀਂ ਰਹੀ, ਉਹ ਕਹਿੰਦੀ ਮੈਂ ਪੁਲਿਸ ਵਾਲਿਆਂ ਨੂੰ ਦੱਸਿਆ ਫਲਾਨੇ ਥਾਂ ਬੈਠਾ ਪਤਾ ਫਲਾਨੇ ਪੈਲਸ 'ਚ, ਫਿਰ ਵੀ ਨਹੀਂ ਫੜਿਆ। ਤਾਂ ਹੁਣ ਇੰਗਲੈਂਡ ਦੇ ਵਿੱਚ ਸੰਦੀਪ ਨੰਗਲੰਬੀਆਂ ਦਾ ਪਰਿਵਾਰ ਵੀ ਹੈ, ਉਸੇ ਪਰਿਵਾਰ ਦੇ ਨਾਲ ਮੁਲਾਕਾਤ ਉੱਥੇ ਸਿੱਧੂ ਮੂਸੇਵਾਲਾ ਦੇ ਮਾਪਿਆਂ ਦੀ ਹੋਈ ਹੈ। ਦੋ ਉਹ ਪਰਿਵਾਰ ਨੇ ਜਿਨ੍ਹਾਂ ਨੇ ਪਿਛਲੇ ਇੱਕ ਸਾਲ ਦੇ ਵਿੱਚ ਇਸ ਆਪਣੇ ਪੰਜਾਬ ਦੀ ਧਰਤੀ ਤੋਂ ਦੋ ਅੰਤਰਰਾਸ਼ਟਰੀ ਪੱਧਰ ਦੇ ਜਿਹੜੇ, ਇੱਕ ਅੰਤਰਰਾਸ਼ਟਰੀ ਪੱਧਰ ਦਾ ਕਬੱਡੀ ਖਿਡਾਰੀ,
एक अंतरराष्ट्रीय पद्धर का पंजाबी गायक वो खोए ने, दोनों परिवार उत्थे मिले ने, दोनों ने एक दूजे का दुख साझा किया। तो इंसाफ की गुहार है जी बरतानिया तो गिल साहब लग रही है जी। राजस्थान दे विच एक टब्बर नुकसान है, कहिंदे 6 जी मारे गए जी। गिल साहब यह बड़िया घटनावां वापर रही इदां दीआं, जिहड़ा मतलब कुछ समाज दे विच गिल साहब चीजां ने ना जिहड़ियां असीं सोसाइटी दे विच इदां दीआं वापर रही ने। भी पहला चलो खुदकुशी करता सी परिवार का, कई बार मुखी खुदकुशी कर जाता सी, परिवार दे विच कोई व्यक्ति खुदकुशी कर जाता सी जी। और खुदकुशी नूं अपने का धर्म के बड़ा माड़ा मनिया गया गा। तो यह राजस्थान के उदयपुर के गिल साहब एको परिवार चो 6 लाशां अज उठिया ने। हुण मनिया जा रहा है क्योंकि लाशां ने जिहड़ियां पति पत्नी ते उन्हां दे 4 छोटे छोटे जवाकां दीआं ने, मनिया जा रहा है कि जिहड़ा घर का मुखी सीगा उहने आपदे बच्चियां नूं और पत्नी नूं मारन तों बाद, 5 दे कतल करन तों बाद खुद खुदकुशी कीती होवेगी। सो यह मनिया जा रहा, जांच है जिहड़ी कीती जा रही है। बच्चों की उम्र बड़ी छोटी है, एक 5 साल का, एक 4 साल का, एक 2 साल का, एक मासूमता जे 4 महीनों का। इसे तरह का गिल साहब पंजाब के मोगा के भी होया। मोगे अच एक नशेड़ी पति ने आपकी पत्नी का तवे मार मार कतल करता, उस खुद ही थाने वाग गया, थाने जाके दसता। उत्तर प्रदेश के अज घटना सामने आई है, एक नौजवान ने आपकी साबका प्रेमिका का कतल किया है, वह भी 6 टुकड़े किए ने जिमें दिल्ली के पिछले दिनों वापरिया। तो यह असल च सोसायटी के बहुत वड्डा क्राइसिस खड़ा हो गया गिल साहब। समाज विज्ञानियों, सरकारों, मानसिक रोगों के डॉक्टरों इस पासे ध्यान देने की लोड़ है। एक क्राइसिस आ जिहड़ा एक आर्थिक भी आ, समाजिक भी आ, राजनीतिक क्राइसिस भी है जी। शिवाजी बारे की कह दिता राजपाल ने महाराष्ट्र दे ने, खासी वड्डी टिप्पणी करती जी। महाराष्ट्र दे विच हुण सरकार भाजपा की बनाई हुई है किसी हिसाब के नाल, आपकी आपां पता ही है पिछले दिनों दे विच जिवें बनाई। और महाराष्ट्र के राजपाल ने भगत सिंह कोश्यारी, भगत सिंह कोश्यारी होरां ने पिछले दिनों दे विच बड़ा अपने आप नूं मतलब खड़ा किया सी जदों सरकार भाजपा की बनाई थी। हुण टिप्पणी गिल साहब उत्थे उन्होंने ये करती कि शिवाजी की तुलना की जिहड़ी वह भाजपा आगू नितिन गडकरी दे नाल करती। और हुण मराठिया का सूबा गा, वो ये गल किवें बर्दाश्त करन। सो हुण उत्थे गिल साहब बड़ा माहौल आ गा जिहड़ा वह भखिया होया गा भी यह हो की रहा गा, क्योंकि इस मसले दे विच लगातार जिहड़ी चर्चा गी वह भखी हुई हैगी। और राजपाल की टिप्पणी तो बाद बीजेपी नूं जिहड़ा उहदे बचाव दे विच आउणा पै रहा गा, क्योंकि गवर्नर साहब ने जिहड़ी टिप्पणी कीती है गिल साहब, उन्होंने यह कहा कि शिवाजी महाराज एक पुराने आदर्श बन गए और हुण बाबा साहब अंबेडकर तो लैके नितिन गडकरी को आदर्श बना लो। वो कहते हुण शिवाजी महाराज तो पुराने आदर्श है, नितिन गडकरी को आदर्श बनाओ। और नितिन गडकरी नूं अज इस मसले ते सफाई देनी पई। उधर बीजेपी के लीडर और मुख्यमंत्री ही कहण लग गया कि इन्हां नूं सूबे तो बाहर करो जी। सो बीजेपी लई वड्डी सरदर्दी बन गई गुजरात चोणां तो पहलां जी। सर जगजीत सिंह डल्लेवाल वधिया किसान लीडर ने, जिहड़े जिन्हां दी बेबाकी ते चढ़दी कला दा प्रगटाया उन्हां दी गलबात, मरण वरत ते बैठे आ, किथे बैठे आ ते कहे जे उन्हां दी सेहत किहो जी आ? गिल साहब उन्हां दी सेहत बहुत बिगड़ गई। दरअसल गल इह होई कि जगजीत सिंह डल्लेवाल होरां ने पंजाब दीआं मंगां नूं लैके पंजाब च प्रोटेस्ट शुरू कीता सी। पंजाब च 6 थां धरने शुरू कीते सी जिन्हां च अमृतसर साहब दे विच पहलां उन्हां ने जिहड़ा अमृतसर साहब का मेन पुल आ भंडारी पुल उत्थे जाम लाता सी। उदों बाद श्री हरिमंदर साहब आने वाली संगतों नूं समस्या आउंदी सी, अमृतसर दे विच काफ़ी समस्या दिक्कत का सामना करना पिया, उत्थों चलो चेंज कर ली लोकेशन। लेकिन 6 थावां ते पक्के धरने, पक्के चक्का जाम चल रहे ने। यह चक्का जाम नूं लैके सरकार ने गलबात करन दी बजाए एक बयान दिता भगवंत मान होरां ने, जिहड़े बयान दे विच उन्होंने कहा कि कुछ किसान जथेबंदियां नाल, भगवंत मान होरां कह रहे सारियां नहीं, कुछ किसान जथेबंदियां उही धरने ला दियां, उही जाम कर दिंदियां ने, उन्होंने फंड लैने हुंदे ने। तां इह चीज़ नूं लैके सरदार जगजीत सिंह डल्लेवाल होरां नूं गुस्सा चढ़िया, उन्होंने मरण वरत शुरू करता प्रोटेस्ट दे विच ही, धरने दे विच ही, कोटकपूरा इलाके दे विच। और उन्होंने कहा आपदे इलाकां दा, उन्होंने कहा कि ज पहला सरकार माफ़ी मंगे, भगवंत मान माफ़ी मंगे जो बयान दिता, उदू बाद गल्लां जिहड़ियां मंगां ने उन्हां ते गलबात होगी। उत्थे गिल साहब हुण उन्हां दी बजुर्ग अवस्था दे विच ने, उन्हां दी शूगर लैवल आ जिहड़ी बहुत डाउन चली गई,
ਉਹ ਜੋ ਡਾਕਟਰਾਂ ਨੇ ਉਹਨਾਂ ਨੂੰ ਕਿਹਾ ਕਿ ਫੌਰੀ ਡ੍ਰਿਪ ਲਾਉਣੀ ਪਊਗੀ, ਫੌਰੀ ਤੁਹਾਨੂੰ ਹਸਪੀਟਲ ਜਾਣਾ ਪਊ, ਉਹਨਾਂ ਨੇ ਮਨਾ ਕਰਤਾ। ਉਹਨਾਂ ਨੇ ਡਾਕਟਰਾਂ ਨੂੰ ਲਿਖ ਕੇ ਦੇ ਦਿੱਤਾ ਕਿ ਮੈਨੂੰ ਨਾ ਹਸਪਤਾਲ ਸ਼ਿਫਟ ਕੀਤਾ ਜਾਵੇ ਤੇ ਨਾ ਹੀ ਮੇਰੇ ਡ੍ਰਿਪ ਲਾਈ ਜਾਵੇ। ਤਾਂ ਉਹਦੇ ਤੋਂ ਗਿੱਲ ਸਾਹਿਬ ਹੁਣ ਉਹਨਾਂ ਦੀ ਸ਼ੂਗਰ ਲੈਵਲ ਇੰਨੀ ਜ਼ਿਆਦਾ ਥੱਲੇ ਚਲੀ ਗਈ ਹੈ ਕਿ ਡਾਕਟਰਾਂ ਦਾ ਕਹਿਣਾ ਕਿ ਇਹਨਾਂ ਨੂੰ ਕਿਸੇ ਸਮੇਂ ਅਟੈਕ ਵੀ ਹੋ ਸਕਦਾ। ਤਾਂ ਇਹ ਸਾਰੇ ਮਸਲੇ ਤੋਂ ਬਾਅਦ ਹੁਣ ਕਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ, ਉਹ ਉੱਥੇ ਪਹੁੰਚੇ ਨੇ। ਉਹਨਾਂ ਨੇ ਸਰਦਾਰ ਜਗਜੀਤ ਸਿੰਘ ਕੱਲਿਆ ਹੋਰਾਂ ਨਾਲ ਗੱਲਬਾਤ ਸ਼ੁਰੂ ਕੀਤੀ ਹੈ। ਤਾਂ ਹੁਣ ਦੇਖਦੇ ਹਾਂ ਕਿ ਸਰਕਾਰ ਕੀ ਤਜਵੀਜ਼ ਲੈ ਕੇ ਆਉਂਦੀ ਹੈ। ਉਂਝ ਇਹ ਆ ਕਿ ਜੇ ਸੜਕਾਂ ਜਾਮ ਹੁੰਦੀਆਂ ਨੇ ਗਿੱਲ ਸਾਹਿਬ, ਉਹਦੇ ਲਈ ਇਕੱਲੇ ਕਿਸਾਨਾਂ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ, ਇਕੱਲੇ ਪ੍ਰਦਰਸ਼ਨਕਾਰੀਆਂ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ। ਸਰਕਾਰ ਅਜਿਹਾ ਮਾਹੌਲ ਕਿਉਂ ਪੈਦਾ ਕਰਦੀ ਹੈ ਕਿ ਲੋਕਾਂ ਨੂੰ ਧਰਨੇ ਲਾਉਣੇ ਪੈਂਦੇ ਨੇ ਜੀ? ਸੈਣੀ ਦਾ ਸੱਪ ਫੇਰ ਕਿਤੋਂ ਕੱਢ ਲਿਆ, ਟਿਕਿਆ ਹੋਇਆ ਸੀ ਕੰਮ, ਹੁਣ ਕੀ ਖਬਰ ਹੈ? ਹੁਣ ਗਿੱਲ ਸਾਹਿਬ ਖਬਰ ਇਹ ਹੈਗੀ ਕਿ ਕੋਟਕਪੂਰਾ ਗੋਲੀਬਾਰੀ ਮਾਮਲੇ ਦੇ ਵਿੱਚ ਸਾਬਕਾ DGP ਸਮੇਤ ਸਿੰਘ ਸੈਣੀ ਨੂੰ ਜਿਹੜੀ ਹੈਗੀ ਉਹ ਸੰਮਣ ਜਾਰੀ ਕੀਤੇ ਨੇ, ਇਹਨੂੰ ਪੇਸ਼ ਹੋਣ ਦੇ ਲਈ ਕਿਹਾ ਗਾ। ਇਦੋਂ ਪਹਿਲਾਂ ਵੀ ਦੋ ਵਾਰ ਇਹ ਤੋਂ ਪੁੱਛਗਿੱਛ ਹੋ ਗਈ, ਕਿਉਂਕਿ ਸਾਲ 2015 ਦੇ ਦੌਰਾਨ ਫਰੀਦਕੋਟ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਸੀ। ਉਦੋਂ ਬਾਅਦ ਕੋਟਕਪੂਰਾ ਚੌਂਕ ਦੇ ਵਿੱਚ ਪ੍ਰਦਰਸ਼ਨ ਕਰ ਰਹੀ ਸੰਗਤ ਦੇ ਉੱਤੇ ਫਾਇਰਿੰਗ ਹੋਈ ਸੀ, ਔਰ ਫਾਇਰਿੰਗ ਸੰਬੰਧੀ DGP ਸਮੇਤ ਸੈਣੀ ਨੂੰ ਜਿਹੜੇ ਸੰਮਣ ਨੇ ਹੁਣ ਉਹ ਹੋਏ ਨੇ ਜਾਰੀ। ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਸੰਮਣ ਜਾਰੀ ਕੀਤੇ ਨੇ, ਉਹਨਾਂ ਨੇ ਸਪੈਸ਼ਲੀ ਕਿਹਾ ਕਿ 29 ਨਵੰਬਰ ਨੂੰ ਪੇਸ਼ ਆ ਜਿਹੜਾ ਉਹ ਹੋਇਆ ਜਾਵੇ। ਤੋ ਇਹ ਸਰਕਾਰ ਦੇ ਲਈ ਵੀ ਵੱਡੀ ਚੁਣੌਤੀ ਹੈ, ਕਿਉਂਕਿ ਪਿਛਲੀ ਸਰਕਾਰ ਦੇ ਲਈ ਵੀ ਸੀ ਨਾ, ਅਜੇ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਹੋਈਆਂ ਨੇ, ਨਾ ਗਿੱਲ ਸਾਹਿਬ ਗੋਲੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਹੋਈਆਂ ਨੇ। ਸਮੇਤ ਸੈਣੀ ਨੂੰ ਅੰਦਰ ਕਰਨਾ, ਪਹਿਲਾਂ ਕੈਪਟਨ ਅਮਰਿੰਦਰ ਨੇ ਬੜਾ ਇਸ ਮਸਲੇ ਤੇ ਜ਼ੋਰ ਲਾਇਆ, ਲੇਕਿਨ ਸੈਂਟਰ ਦੀਆਂ ਏਜੰਸੀਆਂ ਅੱਗੇ ਪੇਸ਼ ਨਹੀਂ ਗਈ। ਉਸ ਤੋਂ ਬਾਅਦ ਹੁਣ ਸਰਕਾਰ ਦੇਖਦੇ ਆ ਕੀ ਕਾਰਵਾਈ ਕਰਦੀ ਹੈ ਜੀ। ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ, ਜਿਉਂ ਪੁਆਧੀ ਉੱਥੋਂ ਉਜਾੜੇ, ਕਈਆਂ ਨੇ ਜ਼ਮੀਨਾਂ ਸਾਂਭ ਲਈਆਂ, ਕਈਆਂ ਨੇ ਉਹਨਾਂ ਘਰਾਂ ਦੇ ਵਿੱਚ ਹੀ ਕਰੋੜ ਕਰੋੜ ਦੀਆਂ ਗੱਡੀਆਂ ਖੜਾਤੀਆਂ, ਨਸ਼ੇ ਤੇ ਮੁੰਡੇ ਲੱਗ ਗਏ, ਬੋਲੀ ਸੱਭਿਆਚਾਰ ਛੱਡ ਗਏ, ਜ਼ਮੀਨ ਪੰਜਾਬ ਦੀ ਅਤੇ ਉਹਦੇ 'ਤੇ ਚੰਡੀਗੜ੍ਹ ਬਣਿਆ। ਹਰਿਆਣੇ ਵਾਲੇ ਕਹਿੰਦੇ ਇਹਦੇ ਵਿੱਚ ਹੀ ਦਿਓ ਸਾਨੂੰ ਬਣਾਉਣ ਨੂੰ। ਹਰਿਆਣੇ ਵਾਲੇ ਕਹਿੰਦੇ ਜੀ ਸਾਨੂੰ ਇੱਥੇ ਨਵੀਂ ਵਿਧਾਨ ਸਭਾ ਬਣਾਉਣ ਦੇ ਲਈ ਜਗ੍ਹਾ ਅਲਾਟ ਕਰੋ। ਉਹਨਾਂ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਆ। ਸ਼ੁਰੂ ਦੇ ਵਿੱਚ ਤਾਂ ਭਗਵੰਤ ਮਾਨ ਨੇ ਵਿਰੋਧ ਕਰਨ ਦੀ ਬਜਾਏ ਕਹਿਤਾ ਸੀ ਵੀ ਸਾਨੂੰ ਵੀ ਦੇ ਦਿਓ ਜੀ, ਲੇਕਿਨ ਉਦੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਉਹ ਵਿਰੋਧ ਉੱਠਿਆ ਕਿ ਆਪਾਂ ਕੌਣ ਹੁੰਦੇ ਹਾਂ ਮੰਗਣ ਵਾਲੇ, ਆਪਣਾ ਤਾਂ ਆਪ ਹੈ, ਆਪਾਂ ਕਿਉਂ ਮੰਗੀਏ ਉਹਨਾਂ ਤੋਂ? ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ। ਜਦੋਂ ਪੰਜਾਬ ਤੇ ਹਰਿਆਣਾ ਸੂਬੇ ਬਣਾਏ ਸੀ ਤਾਂ ਉਸ ਵਕਤ ਇਹ ਗੱਲ ਸੀ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਰਹੂ, ਆਉਣ ਵਾਲੇ ਸਮੇਂ 'ਚ ਹਰਿਆਣਾ ਅਲੱਗ ਰਾਜਧਾਨੀ ਬਣਾਊ। ਹੁਣ ਮੌਕਾ ਗਾ ਹਰਿਆਣਾ ਆਪਦੀ ਰਾਜਧਾਨੀ ਚਾਹੇ ਕੁਰੂਕਸ਼ੇਤਰ ਦੇ ਵਿੱਚ ਬਣਾਵੇ, ਚਾਹੇ ਗਿੱਲ ਸਾਹਿਬ ਜਿੱਥੇ ਮਰਜ਼ੀ ਮਤਲਬ ਆਸੇ ਪਾਸੇ ਬਣਾਵੇ, ਲੇਕਿਨ ਚੰਡੀਗੜ੍ਹ ਦੇ ਵਿੱਚ ਨਾ ਬਣਾਵੇ। ਹੁਣ ਹਰਿਆਣਾ ਦੀ ਸਰਕਾਰ ਕਹਿੰਦੀ ਹੈ ਕਿ ਸਾਨੂੰ ਅਲੱਗ ਤੌਰ ਦੇ ਉੱਤੇ ਜਿਹੜਾ ਗਾ ਉਹ ਜ਼ਮੀਨ ਦਿਓ। ਇਹਨਾਂ ਨੇ ਜ਼ਮੀਨ ਵੀ ਕਹਿੰਦੇ ਮੁੱਖ ਮੰਤਰੀ ਦੇਖਿਆ ਹੈ, ਹਰਿਆਣੇ ਵਾਲੇ ਰੇਲਵੇ ਸਟੇਸ਼ਨ ਦੇ ਨਾਲ ਇੱਕ ਬੜੀ ਸੋਹਣੀ ਜ਼ਮੀਨ ਹੈ ਚੰਡੀਗੜ੍ਹ ਦੇ ਵਿੱਚ, ਉੱਥੇ ਫਿਰਦੇ ਨੇ। ਹੁਣ ਉੱਥੋਂ ਪੰਚਕੂਲਾ ਵੀ ਨੇੜੇ ਹੀ ਹੈ, 3 ਕਿਲੋਮੀਟਰ ਦਾ ਫਾਸਲਾ ਗਾ, ਪੰਚਕੂਲੇ ਬਣਾ ਸਕਦੇ ਨੇ। ਔਰ ਇਸ ਵਿਸ਼ੇ ਤੇ ਹੁਣ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਵੀ ਸੈਂਟਰ ਨੂੰ ਚਿੱਠੀ ਲਿਖੀ ਹੈ, ਔਰ BJP ਵਾਲੇ ਗਿੱਲ ਸਾਹਿਬ ਪੰਜਾਬ ਵਾਲੇ ਵੀ ਕਹਿਣ ਲੱਗ ਗਏ ਹੁਣ ਵੀ ਚੰਡੀਗੜ੍ਹ ਪੰਜਾਬ ਦਾ, ਹਰਿਆਣੇ 'ਚ BJP ਕਹਿੰਦੀ ਹੈ ਹਰਿਆਣੇ ਦਾ ਵੀ ਹਿੱਸਾ। ਹੁਣ ਇਹ ਕਾਂਗਰਸ ਵੀ ਐਂ ਕਰਦੀ ਰਹੀ ਹੈ ਵੀ ਪੰਜਾਬ ਦੇ ਵਿੱਚ ਖੜ ਕੇ ਕਹਿੰਦੇ ਨੇ ਪੰਜਾਬ ਦਾ, ਹਰਿਆਣੇ ਕਣੀ ਜਾ ਕੇ ਕਹਿੰਦੇ ਨੇ ਹਰਿਆਣੇ ਦਾ। ਹੁਣ ਆਮ ਆਦਮੀ ਪਾਰਟੀ ਦੇਖਦੇ ਆਉਣ ਵਾਲੇ ਦਿਨਾਂ 'ਚ ਕੀ ਕਰਦੀ ਹੈ। ਪਾਣੀਆਂ ਦੇ ਮਸਲੇ 'ਤੇ ਤਾਂ ਪਾਣੀ ਗੰਧਾ ਲਿਆ ਇਹਨਾਂ ਨੇ, ਕਿ ਚੰਡੀਗੜ੍ਹ ਦੇ ਮਸਲੇ ਦੇ ਉੱਤੇ ਕੀ ਕਹਿੰਦੇ ਨੇ, ਪੰਜਾਬ ਵਾਲੇ ਤਾਂ ਕਹਿੰਦੇ ਨੇ ਕਿ ਪੰਜਾਬ ਦਾ ਹੀ ਹੈ, ਕਿਉਂਕਿ ਰਾਜਨੀਤਿਕ ਪਾਰਟੀਆਂ ਨੇ ਅਸਲ 'ਚ ਮਸਲੇ ਨੂੰ ਉਲਝਾਇਆ ਹੋਇਆ। ਬਾਕੀ ਕੇਂਦਰ ਸਰਕਾਰ ਦੀ ਹੁਣ ਹਰਿਆਣੇ ਦੇ ਵਿੱਚ ਵੀ ਸਰਕਾਰ ਹੈ, ਪੰਜਾਬ ਦੇ ਵਿੱਚ ਉਹ ਪੈਰ ਲਾਉਣ ਨੂੰ ਫਿਰਦੇ ਨੇ, ਉਹਨਾਂ ਦੇ ਲਈ ਵੀ ਸੌਖਾ ਨਹੀਂ ਹੈ ਐਡਾ ਕਿ ਹਰਿਆਣੇ ਨੂੰ ਵੱਖਰੀ ਜ਼ਮੀਨ ਦੇ ਦੇਣ। ਜੇ ਵੱਖਰੀ ਜ਼ਮੀਨ ਹਰਿਆਣੇ ਨੂੰ ਦੇਣਗੇ ਪੰਜਾਬ 'ਚ ਪੈਰ ਕਿਵੇਂ ਲੱਗਣਗੇ? ਇਸ ਕਰਕੇ ਉਹ ਵੀ ਮੈਨੂੰ ਨਹੀਂ ਲੱਗਦਾ ਕਿ ਇਸ ਵਿਸ਼ੇ ਦੇ ਉੱਤੇ ਛੇਤੀ ਡਿਸੀਜਨ ਲੈਣਗੇ। ਪਰ ਹਰਿਆਣੇ ਵਾਲਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦਾ ਪੂਰਾ ਪੱਬਾਂ ਭਾਰ ਹੋਇਆ ਫਿਰਦਾ ਵੀ ਛੇਤੀ ਦੇ ਕੇ ਨਵੀਂ ਵਿਧਾਨ ਸਭਾ ਬਣਾ ਦਈਏ ਮਾਰਤ ਜੀ। ਪੰਚਕੂਲਾ ਚੰਡੀਗੜ੍ਹ ਨਾਲੋਂ ਵਧੀਆ ਸ਼ਹਿਰ ਬਣਿਆ ਹੋਇਆ, ਆਲੇ ਦੁਆਲੇ ਜ਼ਮੀਨ ਖੁੱਲ੍ਹੀ ਪਈ ਆ, ਉੱਥੇ ਬਣਾ ਲੈਣ ਨਾਲੇ ਪੰਗਾ ਹੋਏ, ਪਰ ਸੂਹਣ ਖੜੀ ਜੇ ਨਾ ਰਹੀ ਫਿਰ ਪੰਜਾਬ ਦੇ ਵਿੱਚ ਤਾਂ ਸ਼ਾਂਤੀ ਹੋਜੂ ਨਾ, ਸ਼ਾਂਤੀ ਪਾਉਂਦੀ ਨਹੀਂ, ਇਹ ਰੌਲਾ ਇਹ ਹੈ। ਅੱਛਾ, ਉੜੀਸਾ 'ਚ ਮਾਲ ਗੱਡੀ ਲੀਹੋਂ ਲੈ ਕੇ ਇਸਤਰੀਆਂ ਅਤੇ ਔਰਤਾਂ 'ਤੇ ਚੜ੍ਹ ਗਈ ਕਿਤੇ ਜਾ ਕੇ? ਜੀ ਜੀ ਗਿੱਲ ਸਾਹਿਬ,
ਅੜੀਸਾ ਦੇ ਵਿੱਚ ਅੱਜ ਬੜੀ ਮੰਦਭਾਗੀ ਘਟਨਾ ਗਈ ਜਿਹੜੀ ਉਹ ਵਾਪਰੀ ਹੈ। ਔਰ ਅੜੀਸਾ ਦੇ ਵਿੱਚ ਮਾਲ ਗੱਡੀ ਹੈ ਜਿਹੜੀ ਉਹ ਲੀਹੋਂ ਲੈ ਗਈ ਗਿੱਲ ਸਾਹਿਬ, ਔਰ ਲੀਹੋਂ ਲਹਿਣ ਤੋਂ ਬਾਅਦ ਕਰਾਈ ਸਟੇਸ਼ਨ ਦੇ ਉੱਤੇ, ਇੱਕ ਕਰਾਈ ਸਟੇਸ਼ਨ ਹੈਗਾ ਜੱਜਪੁਰ ਜ਼ਿਲ੍ਹੇ ਦੇ ਵਿੱਚ ਪੂਰਬੀ ਕੋਸਟ, ਉੱਥੇ ਗਿੱਲ ਸਾਹਿਬ ਕਰਾਈ ਸਟੇਸ਼ਨ ਤੇ ਮਾਲ ਗੱਡੀ ਪਟੜੀ ਤੋਂ ਉਤਰੀ ਔਰ ਔਰਤਾਂ ਜਾ ਰਹੀਆਂ ਸੀਗੀਆਂ, ਬੱਚੇ ਸੀ ਉਹ ਜ਼ਖਮੀ ਹੋ ਗਏ ਦੀ ਲਪੇਟ ਦੇ ਵਿੱਚ ਆ ਕੇ, ਤਿੰਨ ਔਰਤਾਂ ਦੀ ਮੌਤ ਹੋ ਗਈ ਔਰ ਇੱਕ ਬੱਚੇ ਸਮੇਤ 7 ਜਣੇ ਨੇ ਜਿਹੜੇ ਜ਼ਖਮੀ ਹੋਏ ਨੇ। ਇਹ ਹਾਦਸਾ ਸਵੇਰੇ 6:44 ਦੇ ਉੱਤੇ ਵਾਪਰਿਆ ਜਦੋਂ ਲੋਕ ਪਲੇਟਫਾਰਮ ਦੇ ਉੱਤੇ ਖੜੇ ਉਡੀਕ ਕਰ ਰਹੇ ਸੀ ਰੇਲ ਗੱਡੀ ਆਉਣ ਦੀ, ਉਹਨਾਂ ਨੂੰ ਆਏ ਸੀ ਪੈਸੇਂਜਰ ਗੱਡੀ ਆਊ, ਲੇਕਿਨ ਗਿੱਲ ਸਾਹਿਬ ਲੀਹੋਂ ਲੈ ਕੇ ਮਾਲ ਗੱਡੀ ਵੀ ਜਿਹੜੀ ਆ ਉਹ ਲੋਕਾਂ ਦੇ ਉੱਤੇ ਆ ਚੜੀ ਜੀ। ਦੋ ਸ਼ਬਦ ਪੰਜਾਬ ਦੇ ਪਿੰਡਾਂ 'ਚ ਬੜੇ ਮਸ਼ਹੂਰ ਨੇ, ਤਹਿਸੀਲਦਾਰ ਨੂੰ ਤਹਿਸੀਲਦਾਰ ਕਹਿੰਦੇ ਨੇ, ਅਰਜੀ ਨਵੀਸ ਨੂੰ ਨਸੀਬ ਕਹਿੰਦੇ ਨੇ ਕਿਉਂਕਿ ਪਿੰਡ ਨਸੀਬ ਦੀ ਹੱਟੀ ਹੁੰਦੀ, ਉਹ ਅਰਜੀ ਨਸੀਬ ਇਹ ਕਹਿੰਦੇ। ਨੈਬ ਤਹਿਸੀਲਦਾਰਾਂ ਦੀ ਭਰਤੀ ਦੇ ਬਾਰੇ ਦਿਓ ਖਬਰਾਂ, ਕਾਕੇ ਕਿੰਨੇ ਬੈਠੇ, MLA ਦੇ ਨੇੜੇ ਦੇ ਕਿੰਨੇ ਬੈਠੇ ਅਤੇ ਰੇੜਕਾ ਕੀ ਪਿਆ ਹੋਇਆ? ਜੀ ਜੀ ਗਿੱਲ ਸਾਹਿਬ, ਆਪਾਂ ਇੱਕ ਦਿਨ ਜ਼ਿਕਰ ਕੀਤਾ ਸੀ ਕਿ ਨੈਬ ਤਹਿਸੀਲਦਾਰਾਂ ਦੀ ਭਰਤੀ ਦੇ ਵਿੱਚ ਬਲੂਟੁੱਥ ਲਾ ਕੇ ਕੈਮਰੇ ਲਾ ਕੇ ਪੇਪਰ ਜਿਹੜੇ ਬਾਹਰ ਬੈਠੇ ਨੇ ਕਿਰਾਏ ਪਾਰਟਾਂ ਨੇ, 20-25 ਲੱਖ ਚ ਨੈਬ ਤਹਿਸੀਲਦਾਰੀ ਵਿਕੀ, ਜੇ ਸਿੱਧੇ ਸ਼ਬਦਾਂ ਚ ਕਹਿਣਾ ਹੋਵੇ। ਔਰ ਉਦੋਂ ਬਾਅਦ ਕਿਉਂਕਿ ਹੁਣ ਤਕੜੇ ਘਰਾਂ ਦੇ ਮੁੰਡਿਆਂ ਨੂੰ ਨੈਬ ਤਹਿਸੀਲਦਾਰ ਲਾਉਣਾ, ਉਦੋਂ ਬਾਅਦ ਤਹਿਸੀਲਦਾਰ ਪ੍ਰਮੋਟ ਕਰਕੇ ਹੌਲੀ ਹੌਲੀ SPM ਦੀ ਕੁਰਸੀ ਤੇ ਲਿਜਾ ਬਹਾਉਂਦੇ ਨੇ। ਕਈਆਂ ਦੀਆਂ ਗਿੱਲ ਸਾਹਿਬ ਨੂਹਾਂ ADC ਦੇ ਅਹੁਦੇ ਤੱਕ ਪਹੁੰਚੀਆਂ ਪਿਛਲੀਆਂ ਸਰਕਾਰਾਂ ਚ, ਸਭ ਨੂੰ ਪਤਾ। ਤਾਂ ਹੁਣ ਇਹ ਨੈਬ ਤਹਿਸੀਲਦਾਰ ਦੇ ਪੇਪਰ ਦੇ ਵਿੱਚ ਜਿਹੜਾ ਘੁਟਾਲਾ ਹੋਇਆ ਉਹਦੇ ਚ ਹੁਣ ਗ੍ਰਿਫਤਾਰੀਆਂ ਸ਼ੁਰੂ ਹੋਈਆਂ ਹੋਈਆਂ। ਕਈ ਤਾਂ ਨੈਬ ਤਹਿਸੀਲਦਾਰ ਦੇ ਲੱਗਦੇ ਲੱਗਦੇ ਹੁਣ ਪੁਲਿਸ ਚੱਕ ਕੇ ਲੈ ਗਈ, ਨੰਬਰ ਆਏ ਹੋਏ ਸੀ ਰਿਜ਼ਲਟ ਚ ਔਰ ਨਾ ਮੂਹਰੇ ਹੀ ਸੀ। ਹੁਣ ਜਦੋਂ ਉਹਨਾਂ ਨੇ ਕੰਘਾਲੇ, ਉਹਨਾਂ ਨੂੰ ਪੁੱਛਿਆ ਵੀ ਕਿਹਨੂੰ ਕਿਹਨੂੰ ਪੇਪਰ ਕਰਾਇਆ, ਕਹਿੰਦੇ ਜੀ ਉਹ ਜਿਹੜਾ 99 ਦੇ ਉੱਤੇ ਮੈਰਿਟ ਚ ਆਇਆ ਉਹਨੂੰ ਵੀ ਕਰਾਇਆ, ਜਿਹੜਾ 99 ਤੇ ਆਇਆ ਮੈਰਿਟ ਚ ਉਹਨੂੰ ਵੀ ਕਰਾਇਆ। ਪੁਲਿਸ ਚੱਕੀ ਤੁਰੀ ਜਾਂਦੀ ਹੈ। ਹੁਣ ਪਤਾ ਲੱਗਿਆ ਵੀ 2 ਪੇਪਰ ਹੋਰ ਹੋ ਕੇ ਹਟੇ ਨੇ ਭਰਤੀਆਂ ਦੇ, ਉਹਦੇ ਚ ਵੀ ਘੁਟਾਲਾ ਜਿਹੜਾ ਉਹ ਹੋਇਆ ਗਾ। ਸੋ ਇਸ ਕਰਕੇ ਇਹ ਬੜੀ ਗਿੱਲ ਸਾਹਿਬ ਮਸਲਾ ਗਾ ਜਿਹੜਾ ਘਟਿਆ ਹੋਇਆ। ਉੱਧਰ ਜਿਹੜੇ ਕਈ ਇਮਾਨਦਾਰ ਬੱਚੇ ਵੀ ਨੇ ਜਿਨ੍ਹਾਂ ਦੇ ਨੰਬਰ ਸੱਚੀ ਮਿੱਚੀ ਆਏ ਹੋਣਗੇ, ਉਹ ਵੀ ਮਿਲੇ ਨੇ ਸਰਕਾਰ ਨੂੰ, ਉਹ ਕਹਿੰਦੇ ਜੀ ਹੁਣ ਤੁਸੀਂ ਪੇਪਰ ਰੱਦ ਕਰੋਗੇ ਵੀ ਸਾਡਾ ਕੀ ਕਸੂਰ, ਦੁਬਾਰੇ ਸਾਡਾ ਨੰਬਰ ਆਵੇ ਨਾ ਆਵੇ। ਨੈਬ ਤਹਿਸੀਲਦਾਰੀ ਕਿਹੜਾ ਹੁਣ ਗਿੱਲ ਸਾਹਿਬ 1% ਰਜਿਸਟਰੀਆਂ ਤੇ ਲਈ ਜਾਂਦੇ ਨੇ, ਛੋਟੀ ਗੱਲ ਹੁਣ ਜਿਹੜੇ 20-25 ਲੱਖ ਦਿੰਦੇ ਨੇ ਕਰੋੜਾਂ ਬਣਾਉਣ ਨੂੰ ਦਿੰਦੇ ਨੇ। ਸੋ ਇਸ ਕਰਕੇ ਕਰਪਸ਼ਨ ਅੱਜ ਵੀ ਚੱਲ ਰਹੀ ਆ ਵੱਡੇ ਪੱਧਰ ਦੇ ਉੱਤੇ ਇਹ ਮਸਲਾ, ਲੇਕਿਨ ਠੀਕ ਹੈ ਫੜਿਆ ਗਿਆ, ਹੁਣ ਇਹਦੇ ਤਾਰ ਨੱਪੇ ਗਏ ਜੀ ਗਿੱਲ ਸਾਹਿਬ। MLA ਖਹਿਰਾ ਬਿਆਸ ਦੇ ਨੇੜੇ ਅੱਜ ਸਵੇਰੇ ਖੜਾ ਜਿੱਥੇ ਟਰਾਲੀਆਂ ਭਰ ਭਰ ਕੇ ਰੇਤੇ ਦੀਆਂ ਮਾਈਨਿੰਗ ਹੋ ਰਹੀ ਆ, ਟਵੀਟ ਉਹਨਾਂ ਨੇ ਕੀਤਾ ਭਗਵੰਤ ਮਾਨ ਨੂੰ ਅਤੇ ਹਰਜੋਤ ਨੂੰ, ਕਹਿੰਦਾ ਦੇਖ ਲਓ ਤੁਹਾਡੀ ਕਹਿੰਦੇ ਸੀ ਅਸੀਂ ਬਿਲਕੁਲ ਰੇਤਾ ਨਹੀਂ ਚੱਕਣ ਦਿੰਦੇ, ਰਾਤ ਨੂੰ 200 ਟਰਾਲੀ ਚੱਕ ਹੁੰਦੀ ਆ ਬਿਆਸ 'ਚੋਂ। ਉਹ ਇਹ ਨਹੀਂ, ਇਹ ਤਾਂ ਗੱਲਾਂ ਕਹਿਣੀਆਂ ਮੇਰੇ ਖਿਆਲ ਔਖੀਆਂ ਕਿ ਰਿਸ਼ਵਤ ਮੁੱਕ ਜੂ, ਰਿਸ਼ਵਤ ਮੁਕਾਉਣ ਵਾਲੀ ਸਰਕਾਰ ਤੋਂ ਜਿਹੜੇ ਉਹਦੇ ਅਫਸਰ ਨੇ ਕਿਸੇ ਵੀ ਸਰਕਾਰ ਦੇ ਵਿੱਚ, ਉਹਨਾਂ ਨੇ ਮੁੱਕਣ ਨਹੀਂ ਦੇਣੀ। ਖੂਨ ਜਦ ਮੂੰਹ ਨੂੰ ਲੱਗ ਜਾਂਦਾ ਦੁੱਧ ਨਹੀਂ ਪੀ ਹੁੰਦਾ। ਅੰਮ੍ਰਿਤਸਰ ਸਾਹਿਬ ਦੇ ਨੇੜੇ ਹੈਰੋਇਨ ਫੜ ਹੋਈ ਹੈ ਜੀ। ਜੀ ਗੱਲ ਸਾਹਿਬ, ਜੰਮੂ ਕਸ਼ਮੀਰ ਤੋਂ ਲਿਆ ਰਹੇ ਸੀ ਔਰ ਲਿਆ ਕੇ ਇਹ ਪਤਾ ਲੱਗਿਆ ਗਾ ਕਿ ਰਾਜਸਥਾਨ ਜਾ ਰਹੀ ਸੀ, ਰਾਜਸਥਾਨ ਦੇ ਬੰਦੇ ਸੀ, ਪੰਜਾਬ ਦੇ ਵਿੱਚ ਚੈਕਿੰਗ ਹੋ ਗਈ, ਚੈਕਿੰਗ ਦੇ ਵਿੱਚ ਇਹ ਫੜੇ ਗਏ ਇਹ। ਔਰ ਇਹ ਹੁਣ ਜੇ ਗੱਲ ਸਾਹਿਬ ਦੇਖੋ ਵੀ ਰਾਜਸਥਾਨ ਵਾਲੇ ਲਿਜਾ ਰਹੇ ਨੇ, ਜੰਮੂ ਕਸ਼ਮੀਰ ਚੋਂ ਆ ਰਹੀ ਹੈ, ਜੇ ਕੱਲ ਨੂੰ ਬਦਨਾਮ ਹੋਣਾ ਤਾਂ ਉਹ ਪੰਜਾਬ ਦਾ ਮਸਲਾ ਆ ਜਾਣਾ ਵੀ ਦੇਖੋ ਜੀ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਨੇ ਉਹ ਆਉਂਦੇ ਨੇ, ਔਰ ਉਦੋਂ ਬਾਅਦ ਸਰਕਾਰਾਂ ਕਹਿਣ ਲੱਗ ਜਾਂਦੀਆਂ ਨੇ। ਸੋ ਪੰਜਾਬ ਤਾਂ ਬਾਰਡਰ ਸਟੇਟ ਹੈ, ਬਾਰਡਰ ਸਟੇਟ ਹੋਣ ਦੇ ਕਰਕੇ ਇੱਥੋਂ ਦੀ ਤਾਂ ਸਪਲਾਈ ਚੇਨ ਵੀ ਜਾਂਦੀ ਹੈ, ਜਿਹਨੂੰ ਤੋੜਨ ਦੀ ਬੇਹੱਦ ਲੋੜ ਹੈ। ਸੋ ਇਹ ਖਾਸੀ ਵੱਡੀ ਖੇਪ ਸੀਗੀ ਜੀ, 16 ਕਿਲੋ ਤੋਂ ਵੱਧ ਦੱਸੀ ਜਾ ਰਹੀ ਹੈ ਜੀ ਗਿੱਲ ਸਾਹਿਬ। ਲਓ ਜੀ ਫਿਰ ਕੱਲ ਨੂੰ ਕਰਾਂਗੇ ਦਰਸ਼ਨ ਟੈਲੀਫੋਨ ਦੇ ਰਾਹੀਂ, ਤੇ ਚੜ੍ਹਦੀ ਕਲਾ ਚ ਰਹੋ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ। ਸਰਾਜ ਨਵਕਿਰਨ ਸਿੰਘ ਪਤੀ ਸੇਖਵਾਂ ਬਿਲਕੁਲ ਬਰਨਾਲੇ ਦੀ ਯੂਥ ਪਿੰਡ ਹੈ ਤੇ ਉੱਥੋਂ ਗੱਲਬਾਤ ਕਰ ਰਹੇ ਸੀ ਦੇਸ਼ ਪੰਜਾਬ ਦੇ ਝਰੋਖੇ ਦੇ ਵਿੱਚ। ਗੱਲਬਾਤ ਤੁਸੀਂ ਸੁਣ ਕੇ ਹਟੇ ਹੋ, ਨਵਕਿਰਨ ਸਿੰਘ ਪੱਤੀ ਉਹਨਾਂ ਨਾਲ ਇੱਕ ਸੋਗਮਈ ਸੂਚਨਾ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਚਾਹੁੰਦਾ ਹੈ ਕਿ ਬੈਸਟ ਵੇ ਫੋਰਨ ਐਕਸਚੇਂਜ ਦੇ ਮਾਲਕ ਅਤੇ ਉੱਘੇ ਸਮਾਜ ਸੇਵੀ
सरदार सुखदेव सिंह सिद्धू वकीलों वाला पिंड है जीरा तहसील दे विच कल वो अपनी संसारक यात्रा पूरी करके स्वर्ग सुधार गए ने। सरदार सिद्धू होरां ने अपने इलाके दे विच बहुत ज़्यादा काम किया, खास तौर पर बच्चियां दी पढ़ाई ले, स्कूल तो कॉलेजेस तक बहुत वड्डा एक संगठन बना के हर साल हज़ारां ही लोड़वंदा दे अखां दे ऑपरेशन, मेडिकल कैंप्स, तो खास तौर पर जिहड़ा बच्चियां दे लई स्कूल दा ते कॉलेज दे लई उन्होंने काम किया, वो बहुत वड्डी गल है। ते बहुत खुला सुभा ते चढ़दी कला वाले इंसान सन सोनी सिद्धू, साडा भरा है। ते सोग मई सूचना जिहड़ी है कल अथणे जद 5 बजे इसका पता लग्या तो बहुत भाईचारे च इसका सोग फैलिया, कि जिहड़े भी सिद्धू साहब नूं मिले ने उन्हां नूं पता है कि लोड़वंद दी मदद दे लई ओह किवें अगे आउंदे सी। पिछे जे उन्हां ने एक किताब भी लिखी आबशार, उहदे विच सिर्फ ते सिर्फ वधिया नुक्ते ने तत्थ कट्ठे करके बहुत वधिया किताब छापी है, पढ़न वाली किताब है। बहुत वड्डा घाटा जिथे परिवार नूं है, समाज नूं भी है। ऑर्गेनाइजेशन गल कहनी बे हाँ जी फलानी ऑर्गेनाइजेशन देखो जी फलानी जगह रोटियां बरतौंदे ने जी पीजे बरतौंदे ने, पता लगता जद हर दिन जिहड़ा टिकिया जाके खड़ना पैंदा ते जेब दे विच्चों दमड़े कढ़णे पैंदे ने, कहना बहुत सौखा है। ऑर्गेनाइजेशनस चलाउणियां एक बंदे ने जिसने शुरू करके उसनूं इत्थे लैके जाणा, सारे जीरे इलाके दे विच सोग दी लहर है। बहुत दोस्त ने जिहड़े उस इलाके दे, उन्होंने भी फोन करके गल सांझी कीती वी बहुत वड्डा सानूं घाटा पिया है। सोनी सिद्धू उन्हां दे पुत्र ने 604-208-9000 नंबर है उन्हां दा, 6042089000। बहुत वड्डी संस्था जिहड़ी खास तौर पर बच्चियां दे बारे, वो स्कूल कॉलेज अखां दे कैंप साल दे 4-4 गेड़े सिर्फ ते सिर्फ, हालांकि परिवार इत्थे है ते उत्थे ओह करदे रहे जाके। इस दुख दी घड़ी दे विच सारे उन्हां दे परम दोस्त राजा गिल ते भोला फतेहगढ़िया ते बहुत होर उन्हां दा बहुत वड्डा घेरा दोस्तां दा, वो इस घड़ी दे विच असी सारे नाल है, पर सरदार साहब दा बहुत वड्डा जिहड़ा है वह घट है, जिहड़ा निजी तौर पर जिहड़ा भी इंसान उन्हां नूं मिलिया है उन्हां नूं पता है कि वह किन्ना काम कर रहे सी। संस्कार दे बारे आने वाले दिनों जानकारी मिली सांझी करांगा। 604-208-9000 सोनी सिद्धू दे नाल तुसीं इस दुख की घड़ी दे विच शामिल होने के लिए इस नंबर पर फोन कर सकते हो, 604-208-9000। सरदार सुखदेव सिंह सिद्धू वकीलों वाला ओहो इस संसार की यात्रा पूरी करके स्वर्गवास हो गए ने। कल गुरु पातशाह भाणा मनण दा वल बख्शण। ते अगे चलदे आ गलबात एक शुरू करदा मैं राजस्थानी साहब नाल गल कर लवां। राजस्थानी जी। हाँ जी, वाहिगुरु वाहिगुरु जी की फतेह। मैं ये विचार दिना हुंदा अपने पंजाब बारे कि बहुत सारे रेडियो ते होर की भी सारा दिन मतलब भी पंजाब नूं लोक बहुत ही प्यार करदे आ, भी पंजाब नूं पंजाब कंडा लग्गिया भी लोक रेडियो दे उत्ते दसदे भी कंडा लग गया। ते होर जिहड़ियां स्टेटां भारत दीआं कदे बहुत घट गल हुंदी आ, राजस्थान दी जां मद्रास जां बंगलादेश जां अपने बंगाल दी। ते इहदे च जिहड़ी पंजाब दे लोकां ने हार के चक्की नूं हत्थ पाया सबर विचोले नूं, भी क्रांति लिआंदी आ, चले चल किसानां चों निकली इह क्रांति जां किवें भी निकली, भी हत्थ खड़े हो गए लोकां दे, भ्रिष्टाचार दे कोई हद नहीं रही, भी
सब तो ज्यादा भ्रष्टाचार खून दे विच चले गया पंजाब वासियां दे उत्थे पंजाब दे विच ते ला एंड आर्डर ग्रैंड माफिए लैंड माफिए ते कतलां दा पंजाब अड्डा बन गया जिदा ते लोकां ने पंजाब दियां ने फैसला दिता जिसले 92 सीटां दी खबर आई मैं राजस्थान च उदों उत्थे सी मैं आ थोड़े चिर होया मैं साल रह के आया राजस्थान ते लोकां दी अखां टड़ियां गईयां वी 92 सीटां ਕਿਵੇਂ ਆ ਗਈਆਂ ਜਿਹੜੀਆਂ ਹੋਰ ਪਾਰਟੀਆਂ ਸੀ ਉਹ ਦੋ ਦਿਨ ਤਾਂ ਉੱਠੀਆਂ ਹੀ ਨੀ ਉਹ ਮੰਜਿਆਂ ਤੋਂ ਇਹ ਕੀ ਹੋ ਗਿਆ ਸਾਡੇ ਨਾਲ ਅਸੀਂ ਤਾਂ ਸਰਕਾਰ ਬਣਾ ਕੇ ਬੈਠੇ ਸੀਗੇ ਤੇ ਆਮ ਆਦਮੀ ਪਾਰਟੀ ਦੇ 92 ਬੰਦੇ ਆ ਗਏ ਤੇ ਹੁਣ ਅੱਜ ਦੀ ਸਥਿਤੀ ਵਿੱਚ ਅਗਰ ਮੂਸੇਵਾਲਾ ਦਾ ਪਰਮਾਤਮਾ ਨਾ ਕਰਦਾ ਤਾਂ ਬਹੁਤ ਹੀ ਵਧੀਆ ਸੀ ਪਰ ਹੋ ਗਿਆ ਹੁਣ ਜਿਹੜੇ ਉਹਦੇ ਮਾਂ ਬਾਪ ਨੇ ਇਹ ਸੰਘਰਸ਼ ਕੀਤਾ ਵੀ ਇਨਸਾਫ ਵਾਸਤੇ ਇਹਦੀ ਬਹੁਤ ਮੈਂ ਸੋਭਾ ਕਰਦਾ ਔਰ ਬੜੀ ਤੁਲਨਾ ਕਰਦਾ ਬਹੁਤ ਸੰਘਰਸ਼ੀਲ ਉਹ ਜਿਹੜਾ ਪਿਤਾ ਉਹਦਾ ਜਾਂ ਉਹਦੀ ਮਾਤਾ ਤੇ ਉਹ ਜਾ ਕੇ ਹੁਣ ਉਹ ਸੰਦੀਪ ਲਲੀਆਂ ਵਾਲੇ ਦੇ ਉਹਦੀ ਵਾਈਫ ਨੂੰ ਵੀ ਮਿਲੇ ਉਹ ਵੀ ਸਾਨੂੰ ਇਨਸਾਫ ਮਿਲੇ ਇਸ ਕਤਲ ਨੇ ਹੋਰ ਕਤਲ ਜਿਹੜੇ ਹੋਣੇ ਸੀ ਉਹ ਰੁਕ ਗਏ ਹੁਣ ਔਰ ਪੰਜਾਬ ਦੇ ਵਿੱਚ ਇਹ ਮੇਰਾ ਖਿਆਲ ਹੈ ਵੀ ਸ਼ਾਂਤੀ ਦਾ ਮਾਰਗ ਚੱਲ ਸਕਦਾ ਤੇ ਜਿਹੜੀਆਂ ਦੂਜੀਆਂ ਪਾਰਟੀਆਂ ਹੈਗੀਆਂ ਉਹ ਇਹ ਸੋਚਦੀਆਂ ਵੀ ਜੇ ਆਮ ਆਦਮੀ ਪਾਰਟੀ ਜੰਮ ਗਈ ਨਾ ਸਾਲ ਦੋ ਸਾਲ ਤੇ ਸਾਡਾ ਲਗਾ ਨੰਬਰ ਹੀ ਨੀ ਆਉਣਾ ਤੇ ਆਪਰੇਸ਼ਨ ਲੋਟਸ ਦੇ ਰਾਹੀਂ ਇਹਨੂੰ ਨੁਕਸਾਨ ਪਹੁੰਚਾਓ ਸਾਥ ਨੀ ਦੇ ਰਹੀਆਂ ਇਸ ਗੱਲ ਦਾ ਜੇ ਤੁਹਾਨੂੰ ਪੰਜਾਬ ਪਿਆਰਾ ਕਾਂਗਰਸ ਦੇ ਲੋਕ ਹੈਗੇ ਆ ਅਕਾਲੀ ਦਲ ਹੈਗਾ ਜੇ ਪੰਜਾਬ ਨੂੰ ਪਿਆਰ ਕਰਦੇ ਆ ਤਾਂ ਉਹਦਾ ਸਾਥ ਦਿਓ ਵੀ ਭ੍ਰਿਸ਼ਟਾਚਾਰ ਪੰਜਾਬ ਚੋਂ ਖਤਮ ਹੋ ਜੇ ਲਾ ਐਂਡ ਆਰਡਰ ਪੰਜਾਬ ਚੋਂ ਖਤਮ ਤੁਸੀਂ ਉਹ ਭਗਵੰਤ ਮਾਨ ਦਾ ਸਾਥ ਦਿਓ ਤੇ ਜੇ ਤੁਸੀਂ ਚੌਂਕ ਚ ਖੜ ਕੇ ਉਹਦੀ ਖਿੱਲੀ ਉਡਾਉਂਦੇ ਹੈਗੇ ਆ ਤੇ ਤੋ ਇਹ ਨੀ ਹੁੰਦਾ ਤੇ ਤੋ ਉਹ ਨੀ ਹੁੰਦਾ ਵੀ ਤੁਸੀਂ ਨੀ ਕੀਤਾ ਇਹ ਤੋ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਫਤਿਹ ਜੀ ਚੰਦ ਤੇ ਨੈਸਾ ਨੇ ਦੁਬਾਰਾ ਬੰਦੇ ਭੇਜਣੇ ਆ ਵਿਗਿਆਨੀ ਭੇਜਣੇ ਆ ਹੁਣ ਉਹਨਾਂ ਨੇ ਨਵਾਂ ਇਹਦਾ ਸਪੇਸ ਲਾਂਚ ਸਿਸਟਮ ਐਰਮਟਸ ਜਿਸ ਨੂੰ ਕਹਿੰਦੇ ਨੇ ਗ੍ਰੀਸ ਦਾ ਇੱਕ ਉਹਨਾਂ ਦੇ ਭਗਵਾਨ ਦੀਆਂ ਦੋ ਭੈਣਾਂ ਦਾ ਨਾਂ ਹੈ ਐਰਮਟਸ 30 ਮੰਜ਼ਲਾ ਲੰਬਾ ਇਹ ਰੋਕਟ ਹੈ ਬਹੁਤ ਪਾਵਰਫੁੱਲ ਰੋਕਟ ਹੈ ਅਤੇ ਇਹ ਲਾਂਚ ਕੀਤਾ ਇਸ ਨੂੰ ਅਤੇ ਚੰਦ 'ਤੇ ਐਰਮਟਸ ਦਾ ਜਿਹੜਾ ਰੋਕਟ ਇਹਦੇ ਨਾਲ ਜਿਹੜਾ ਭੇਜਿਆ ਉਹਨਾਂ ਨੇ ਉਹ ਪਹੁੰਚ ਚੁੱਕਿਆ ਓਰੀਓਨ ਉਸਦਾ ਨਾਂ ਹੈ ਅਤੇ ਇਹ ਕੈਪਸੂਲ ਹੁਣ ਬਿਨਾਂ ਵਿਗਿਆਨੀਆਂ ਤੋਂ ਪਲਾੜ ਵਿਗਿਆਨੀਆਂ ਤੋਂ ਗਿਆ ਦੂਜੀ ਵਾਰ ਪਲਾੜ ਵਿਗਿਆਨੀਆਂ ਨਾਲ ਜਾਊ ਪਰ ਉਤਰੂ ਨਹੀਂ ਉੱਥੇ ਤੀਜੀ ਵਾਰ ਉਤਰੂ ਫਿਰ ਸਾਲਾਂ ਦੀ ਜਿਹੜੀ ਇੱਕ ਉਡਾਣ ਹੈ ਮੰਗਲ ਵੱਲ ਨੂੰ 2030 'ਚ ਸ਼ੁਰੂ ਹੋਊ 25 ਦੇ ਵਿੱਚ ਬੰਦੇ ਦੁਆਰਾ ਜਿਹੜੇ ਨੇ ਚੰਦ 'ਤੇ ਇਹਨਾਂ ਨੇ ਲਾਉਣੇ ਨੇ $4 ਅਰਬ ਇਸ ਫਲਾਈਟ 'ਤੇ ਲੱਗਿਆ ਖਰਚਾ ਹੋਇਆ ਅਤੇ ਇਹ ਧਰਤੀ ਤੋਂ 370,000 ਕਿਲੋਮੀਟਰ ਦੂਰ ਜਾ ਕੇ ਇਸ ਰੋਕਟ ਦੇ ਜਿਹੜਾ ਇਹ ਕੈਪਸੂਲ ਆ ਇਹਦਾ ਇਹ ਫਾਇਰ ਹੋਇਆ ਪ੍ਰੋਪਰਲੀ 130 ਕਿਲੋਮੀਟਰ ਨੇੜੇ ਇਹ ਚੰਦ ਦੇ ਪਹੁੰਚਿਆ ਹੁਣ ਇਸ ਨੇ ਉੱਥੇ ਰੁਕ ਕੇ ਕੁਝ ਹਫ਼ਤਿਆਂ ਬਾਅਦ ਵਾਪਸ ਆਉਣਾ ਇਹ ਬਹੁਤ ਵੱਡਾ ਜਿਹੜਾ ਇਸ ਪੁਲਾੜ ਦੀ ਦੁਨੀਆ ਦੇ ਵਿੱਚ ਵੱਡਾ ਇਹ ਕੰਮ ਹੋਇਆ ਕੈਪਸੂਲ ਹੈ ਜਿਹੜਾ ਉਹ 8,000 ਕਿਲੋਮੀਟਰ ਪਰ ਘੰਟੇ ਦੀ ਸਪੀਡ ਦੇ ਨਾਲ ਇਹ ਜਿਹੜਾ ਉੱਡਿਆ ਅਤੇ ਰੋਕਟ ਬਹੁਤ ਹੀ ਪਾਵਰਫੁੱਲ ਹੈ ਜਿਹੜਾ ਹੁਣ ਇਸ ਤੋਂ ਹੀ ਅੱਗੇ ਜਿਹੜੇ ਨੇ ਉਹ ਬਾਕੀ ਜਿਹੜੇ ਨੇ ਪੁਲਾੜ ਦੇ ਵਿੱਚ ਦਾਗੇ ਜਾਣੇ ਨੇ ਕੈਪਸੂਲਸ 2025 ਦੇ ਵਿੱਚ 2 ਸਾਲਾਂ ਨੂੰ ਚੰਦ 'ਤੇ ਇਨਸਾਨ ਨੇ ਲਾ ਦੇਣਾ ਉਸ ਨੂੰ ਫਲੋਰੀਡਾ ਦੇ ਵਿੱਚ ਕੇਪ ਕੈਨਾਵੈਰਲ ਦੇ ਵਿੱਚ ਉੱਥੋਂ ਹੀ ਇਹ
स्पेस जिहड़ा लॉन्च सिस्टम उन्होंने लाया इहदे तों ही मंगल दा जिहड़ी मंगल दी उड़ान जिहड़ी भरी जाएगी। लोग साह रोक के इस नूं जिवें वर्ल्ड कप नूं उस दी ओपनिंग वेखी उस तरह ही जिहड़े इन्हां नूं इस विज्ञान नूं त्यों करन वाले ने ओह इस वल वेख रहे सी। दो मैच होए ने हुण तक ते हुण नैदरलैंड्स ने सैनेगल नूं हराया, पहला कतर हार गया, एक्वाडोर जितया। बहुत इस ते मैं कोशिश करांगा भाईचारे चो जिहड़े सौकर नूं नेड़ियों मानण वाले ने ते उहनां दे नाल जिहड़ी ए तुहाडी सांझ पाया करांगा। कतर ते एक्वाडोर, अज ही इंग्लैंड ते ईरान, सैनेगल ते नैदरलैंड्स, वेल्स ते यूनाइटेड स्टेट्स यूएसए, अर्जेंटीना ते सऊदी अरेबिया, कल नूं डेनमार्क ते ट्यूनेशिया, कल नूं वधिया मैच होणा ने मैक्सीको ते पोलैंड, फ्रांस ते आस्ट्रेलिया, कल परसों नूं जिहड़ा मोरक्को ने खेलना है। ते क्रोएशिया दे नाल, उस तो बाद जर्मनी ते जापान बुधवार नूं, स्पेन ते कोस्टारीका बुधवार नूं, बेलजियम ते कनेडा बुधवार नूं, बुधवार नूं पहली जिहड़ी कनेडा दी ओ, स्विट्जरलैंड ते कैमरून वीरवार नूं, उरागुआए ते कोरिया रिपब्लिक वी वीरवार नूं, पुर्तगाल ते घाना वीरवार नूं। सो ये जिहड़े आउण वाले दिनां दे मैच ने तुहानूं मैं दसदा रहांगा, वेखण वाले ने। खैर बाद च भी जे लाइव नहीं तो बाद च भी जिहड़ा तुसीं इस नूं वेख सकदे हो। कतर दे विच बहुत चहल पहल है, लोग दुनिया तो आए हुए ने ते बहुत अमीर यह गल्फ स्टेट है, छोटे छोटे खित्तियां दे विच। इन्हां देशां दे विच कुछ ना हुंदा, लोग खोतियां ते चढ़े फिरदे। 70वीं दी गल है, पिछले 50 सालां ने सोने दियां गड्डियां च बैठण लाते, बस हुण ओह कल नूं फॉसल फ्यूल बदल भी जावे पर ओह इन्ना पैसा धेला हो गया, अद्धी दुनिया खरीदी बैठे ने। आ कतरी रॉयल फैमिली ने अद्धा जिहड़ा लंडन खरीदया होया, इस तरह ही बाकी सऊदी अरेबिया ने बहुत इन्वेस्टमेंट फ्रांस दे विच कीती है, महंगे महंगे जिहड़े बिलियनज़ ऑफ डॉलर दी रियल एस्टेट ते चार चार तां 747 बड़े जैट ने जिहड़े परसनल ने विच ही सौण दे बहण दे सारा कुछ। सो बस ये ना जाई वर्मा नूं लेख जाणगे नाले गल ये साढ़े न्यूज़ रूम चों सरबराज सिंह कालों एक ब्रेकिंग न्यूज़ लैके आए ने। कालों जी स्वागत, सत श्री अकाल। शुक्रिया गिल साहब। ब्रेकिंग न्यूज़ यही है कि सरी दे मेयर साबका मेयर जिहड़े डग मकलम ने उन्होंने नॉट गिल्टी करार देता है, जिहड़े उन्होंने पब्लिक मिसचीफ के ट्रायल्स चल रहे थे सरी प्रोविंशियल कोर्ट के, नॉट गिल्टी पाए गए ने। सितंबर 2021 की घटना है जदों उन्होंने दोष लगाए थे कि उन्होंने फोटो रन ओवर किया है जी, पर यह मामला सीगा पुलिस नू झूठी जानकारी सांझी करन दा ते पब्लिक मिसचीफ सी जी जी जी। और सब तो महंगे वकील जिहड़े वैंकूवर दे कहे जांदे रिचर्ड पैक वो इन्हां दा पक्ष पूर रहे सीगे ते इहदे विच इन्हां नू नॉट गिल्टी करार दे दित्ता गया जी। सो बाइज़त बरी कर दित्ता अदालत ने जी जी जी। धन्यवाद, बहुत बहुत शुक्रिया जी। सो सरबराज सिंह कालों उन्हां तों तुसीं ब्रेकिंग न्यूज़ सुनी है। तुहानूं याद है कि इस दे बारे मैं हुण क्योंकि ब्रेकिंग न्यूज़ है इह, इस दी गल्लबात भी अज मैं करांगा पर हाले ना, प्लीज़ हाले फोन ना करियो, हाले मैं जसवंत सिंह ढिल्लोंवाला नाल गलबात करनी है फ्लड रिलीफ दे बारे। ते हुण इहदे बारे के उन्हां नूं अदालत ने हुण बरी कर दिता है, उन्होंने दोष लाया सी कि बहुत गर्म गर्म जिहड़ी बहस होई उहदे बाद एक इस्तरी ने उना ते गड्डी चढ़ा दित्ती, इहदे ते उना ते चार्जेस लगे सी कि ना ये गड्डी कोई नहीं चढ़ी, ये गल्लां बनाउंदा पब्लिक मिसचीफ दा जिहड़ा ओहो
ਡੇਬੀ ਜੌਨਸਟੋਨ ਦੇ ਨਾਲ ਇਹ ਗੱਲਬਾਤ ਹੋਈ ਸੀ ਉਹਨਾਂ ਦੀ, ਪਰ ਅਦਾਲਤ ਨੇ ਬਾਇਜ਼ਤ ਬਰੀ ਕਰ ਦਿੱਤਾ ਹੈ ਮੇਅਰ ਮਕਲਮ ਨੂੰ ਕਿ ਬਿਲਕੁਲ ਜਿਹੜੀ ਉਹਨਾਂ ਦੀ ਗੱਲ ਸਹੀ ਸੀ, ਉਹਨਾਂ ਦੇ ਪੈਰ 'ਤੇ ਜਿਹੜੀ ਗੱਡੀ ਚੜ੍ਹਾਉਣ ਦੀ ਗੱਲ ਪਬਲਿਕ ਮਿਸਚਿਫ ਦੀ, ਉਹਨਾਂ 'ਤੇ ਵੀ ਉਹਨੇ ਗਲਤ ਬਿਆਨਬਾਜ਼ੀ ਕੀਤੀ ਹੈ, ਗਲਤ ਰਿਪੋਰਟ ਕੀਤੀ ਹੈ, ਉਹ ਸਹੀ ਨਹੀਂ। ਹੁਣ ਇਸ ਨੇ ਉਹਨਾਂ ਦੀ ਕੈਂਪੇਨ ਨੂੰ ਇਫੈਕਟ ਕੀਤਾ ਜਾਂ ਨਹੀਂ ਕੀਤਾ, ਇਹ ਤਾਂ ਅਗਲੇ ਹਿੱਸੇ 'ਚ ਆਪਾਂ ਗੱਲ ਕਰਾਂਗੇ ਆਖਰੀ ਘੰਟੇ 'ਚ। ਪਰ ਸਰੀ ਪੁਲਿਸ ਅਤੇ ਆਰ ਸੀ ਐੱਮ ਪੀ ਦਾ ਭਵਿੱਖ ਜਿਹੜਾ, ਸ਼ਹਿਰ ਦਾ ਟਰੱਸਟ ਜਿਹੜਾ, ਇੰਸਟੀਟਿਊਟ ਟਰੱਸਟ ਕੀ ਹੁੰਦਾ ਹੈ, ਇਹਦੇ 'ਤੇ ਮੈਂ ਗੱਲਬਾਤ ਜ਼ਰੂਰ ਕਰਾਂਗਾ। ਫਿਜੀ ਏਅਰਵੇਜ਼ ਡੋਟ ਕੌਮ, ਫਿਜੀ ਏਅਰਵੇਜ਼ ਡੋਟ ਕੌਮ, ਫਾਈਵ ਸਟਾਰ ਐਕਸਪੀਰੀਅੰਸ। ਫਿਜੀ ਨੂੰ ਤੁਸੀਂ, ਫਿਜੀ ਨੂੰ ਜ਼ੀ ਨਹੀਂ ਹੈ ਜੀ, ਕਹਿੰਦੇ ਜੱਜਾ ਹੀ ਹੈ, ਫਿਜੀ ਨੂੰ ਤੁਸੀਂ ਜਾਣਾ ਅਤੇ ਇੱਥੇ ਦੇ ਮੀਂਹ ਕਣੀ ਵਾਲੇ ਮੌਸਮ 'ਚੋਂ ਨਿਕਲ ਕੇ ਸੁੱਕ ਪੱਕੇ ਵਾਲੀ ਜਗ੍ਹਾ 'ਤੇ ਜਾਣਾ ਤਾਂ ਫਿਜੀ ਵਰਗੀ ਜਗ੍ਹਾ ਨਹੀਂ ਕੋਈ। ਫਿਜੀ ਏਅਰਵੇਜ਼ ਡੋਟ ਕੌਮ 'ਤੇ ਤੁਸੀਂ ਫਲਾਈਟਸ ਬੁੱਕ ਕਰ ਸਕਦੇ ਹੋ। ਇਹ ਵੀ ਗੱਲ ਹੋ ਸਕਦੀ ਹੈ ਕਿ ਇੱਥੋਂ ਜਾਣ ਵੇਲੇ ਕੁਛ ਸਮਾਂ ਉੱਥੇ ਕੱਟ ਕੇ ਅਤੇ ਗਾਹਾਂ ਭਾਰਤ ਨੂੰ ਵੀ ਜਾ ਸਕਦੇ ਹੋ। ਬਹੁਤ ਬਹੁਤ ਹੀ ਸੁਹਾਵਣਾ ਮੌਸਮ ਅਤੇ ਬਹੁਤ ਹੀ ਵਧੀਆ ਇਹ ਇੱਕ ਟਾਪੂ ਹੈ। ਫਿਜੀ ਏਅਰਵੇਜ਼ ਡੋਟ ਕੌਮ 'ਤੇ ਫਾਈਵ ਸਟਾਰ ਐਕਸਪੀਰੀਅੰਸ ਤੁਸੀਂ ਲੈਣਾ ਤਾਂ, ਨੋਨ ਸਟੋਪ ਫਲਾਈਟਸ ਨੇ ਵੈਨਕੂਵਰ ਟੂ ਫਿਜੀ ਦੀਆਂ, ਫਿਜੀ ਏਅਰਵੇਜ਼ ਡੋਟ ਕੌਮ। ਵੈਨਕੂਵਰ ਜਨਰਲ ਹੋਸਪਿਟਲ ਦੀ ਮਿਲੀਨਰ ਲੋਟਰੀ ਆ ਜਿਹੜੀ, ਉਹ ਉਹਦੀਆਂ ਟਿਕਟਾਂ ਹੁਣ ਵਿਕ ਰਹੀਆਂ ਨੇ ਜੀ। ਮੇਨ ਜਿਹੜਾ ਡਰਾ ਤੋਂ ਪਹਿਲਾਂ ਛੋਟੇ ਛੋਟੇ ਡਰਾ ਬੜੇ ਹੁੰਦੇ ਨੇ, ਜਿਹਦੇ ਵਿੱਚ ਖਾਸ ਜਿਹੜੇ ਡਰਾ ਇਸ ਫਾਲ ਸੀਜ਼ਨ ਦੇ ਡਰਾ ਨੇ, ਫਾਲ ਬੋਨਸ ਡੈਡਲਾਈਨ ਹੈ ਅਤੇ ਹੋਰ ਬਹੁਤ ਜਿਹੜੇ ਇਨਾਮ ਨੇ। 19 ਸਾਲ ਦੇ ਤੁਸੀਂ ਚਾਹੀਦੇ ਹੋ, ਲੰਡਨ ਡਰੱਗ 'ਚੋਂ ਟਿਕਟਾਂ ਮਿਲਦੀਆਂ ਨੇ। ਮਲਟੀ ਮਿਲੀਨੀਅਰ ਤੁਸੀਂ ਜੇ ਬਣਨਾ ਤਾਂ ਬੀ ਜੀ ਐੱਚ ਮਿਲੀਨੀਅਰ ਲੋਟਰੀ ਤੁਸੀਂ ਖਰੀਦ ਸਕਦੇ ਹੋ। ਆਪਣੀ ਲਿਮਿਟ ਵੇਖ ਕੇ ਉਹਦੇ ਵਿੱਚ ਪਲੇ ਕਰਨਾ ਅਤੇ 19 ਸਾਲ ਦੀ ਉਮਰ ਦੇ ਚਾਹੀਦੇ ਹੋ। ਗਗਨ ਸਿੰਘ, ਪੰਜਾਬ ਫੋਰਕ 604-349-1313, ਡਾਲਰਾਂ ਦਾ ਰੇਟ ਵਧੀਆ, ਦਾਵਾ ਅਤੇ ਵਾਅਦਾ ਪੱਕਾ, 6043-49-1313। ਡਾਲਰ ਪੰਜਾਬ ਭੇਜਣੇ ਨੇ ਅਤੇ ਪੰਜਾਬ ਬਾਫਰ ਰੁਪਈਏ ਹੋ ਗਏ, ਡਾਲਰ ਇੱਥੇ ਲੈਣੇ ਨੇ ਤਾਂ 604-349-1313। ਗਗਨ ਸਿੰਘ, ਪੰਜਾਬ ਫੋਰੈਕਸ। ਜੈਰੀ ਬਰਾੜ 604-772-8899, ਬੈਸਟ ਡੀਲ ਔਨ ਬੈਸਟ ਰੇਟਸ। ਜੈਰੀ ਬਰਾੜ ਰੈਜੀਡੈਂਸ਼ਲ ਕਮਰਸ਼ੀਅਲ ਕੰਸਟਰਕਸ਼ਨ ਮੌਰਗੇਜ, ਜੈਰੀ ਬਰਾੜ 604-762-8889। ਵਪਾਰਕ ਸੰਦੇਸ਼ਾਂ ਤੋਂ ਬਾਅਦ ਸਰ ਜਸਵੰਤ ਸਿੰਘ ਢਿੱਲੋਂ, ਕੋਠੇ ਰਾਮਸਰ ਪਿੰਡ ਆ ਪਿਛਲਾ, ਕੋਟਕਪੂਰੇ ਤੋਂ ਬਾਜੇ ਖਾਨੇ ਵਾਲੀ ਸੜਕ 'ਤੇ ਸਰ ਰਣਜੀਤ ਸਿੰਘ ਢਿੱਲੋਂ ਸਾਡੇ ਭਰਾ ਸੁਇਸ ਰਹਿੰਦੇ ਨੇ, ਉਹਨਾਂ ਦੇ ਬ੍ਰਦਰ ਨੇ ਅਤੇ ਸਾਡੇ ਵੀ ਬ੍ਰਦਰ ਨੇ, ਅਤੇ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਜਿਹੜਾ ਇਹਨਾਂ ਦਾ ਸਰਦਾਰ ਸਾਹਿਬ ਦਾ ਘਰ ਜਿਹੜਾ ਜਮਾਂ ਹੀ ਨਵਾਂ ਬਣਾਇਆ ਸੀ ਅਤੇ 8-9 ਮਹੀਨੇ ਰਹੇ ਅਤੇ ਜਦ ਹੜ੍ਹ ਆ ਗਿਆ, ਹੜ੍ਹ ਦੇ ਕਾਰਨ ਸਾਰਿਆਂ ਨੂੰ ਪਤਾ ਹੈ ਕਿ ਬੰਨ ਟੁੱਟ ਗਿਆ, ਧੂਸੀ ਬੰਨ ਜਿਹੜਾ ਪਰਲੇ ਬੰਨਿਓ ਦਰਿਆ ਆਉਂਦਾ ਵਾਸ਼ਿੰਗਟਨ ਸਟੇਟ ਵੱਲੋਂ, ਅਤੇ ਨੁਕਸੈਕ ਉਸ ਦਰਿਆ ਨੇ ਹਲੇ ਵੀ ਉਹ ਧੂਸੀ ਬੰਨ ਨਹੀਂ ਬਣਿਆ ਅਤੇ ਦੁਬਾਰਾ ਘਰ ਬਣਾ ਲਏ ਨੇ, ਰਹਿਣ ਲੱਗ ਗਏ ਨੇ ਅਤੇ ਬੇਰੀ ਬੀਜੀ ਜਾ ਰਹੀ ਆ, ਅਤੇ ਖਰਚਾ ਮੁਆਵਜ਼ੇ ਕਿੰਨੇ ਕੁ ਮਿਲੇ ਅਤੇ ਖਰਚੇ ਕਿੰਨੇ ਕੁ ਹੋਏ, ਇਹਦੀ ਗੱਲ ਉਹਨਾਂ ਨਾਲ ਕਰਾਂਗੇ। ਸ਼ੁਕਰਾਨਾ ਦਿਵਸ ਇਸ ਵੀਕਐਂਡ 'ਤੇ ਉਹਨਾਂ ਨੇ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਸਹਿਜ ਪਾਠ ਦੇ ਭੋਗ ਪਾ ਕੇ ਮਨਾਇਆ। ਸਰਾਰ ਦਿਲਦਾਰ ਸਿੰਘ ਮੰਡੇਰ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਬਾਈ ਜੀ ਮਨਜੀਤ ਸਿੰਘ ਥਿੰਦ ਉਹਨਾਂ ਨੇ ਸਿਆਟਲੋਂ ਕਿਹਾ ਬਈ ਮਾਲਪੁਰ ਇਲਾਕੇ ਦੇ ਸੌਕਰ ਦੇ ਸਟਾਰ ਜਿਹੜੇ ਨੇ, ਸਰੀ 'ਚ ਰਹਿੰਦੇ ਆ, ਵਰਲਡ ਕੱਪ ਦੇ ਦੌਰਾਨ ਉਹਨਾਂ ਮੈਂ ਸਾਰਿਆਂ ਨੂੰ ਵਾਰੋ ਵਾਰੀ ਲਿਆਉਣਾ ਚਾਹੁੰਦਾ। ਸਰਾ ਮੰਡੇਰ ਨੂੰ ਬੇਨਤੀ ਕਰਦੇ ਹਾਂ ਜੀ, ਨੰਬਰ ਸਾਰੇ ਭੇਜੋ ਅਤੇ ਸਾਰਿਆਂ ਨਾਲ ਗੱਲ ਕਰਿਓ, ਉਹਨਾਂ ਦੇ ਕੰਟੈਕਟ ਦੇ ਵਿੱਚ ਨੇ ਇਹ। ਮਾਲਪੁਰ ਸਾਡੇ ਫੁੱਟਬਾਲ ਦੀ ਜਿਹੜੀ ਉਹ ਸਭ ਤੋਂ, ਜੇ ਮੈਂ ਕਹਾਂ ਬਈ ਪੰਜਾਬ ਦੇ ਵਿੱਚ ਸਭ ਤੋਂ ਫੁੱਟਬਾਲ ਦੇ ਵੱਡੇ ਖਿਡਾਰੀ ਹੁਸ਼ਿਆਰਪੁਰ ਅਤੇ ਮਾਲਪੁਰ 'ਚ ਹੋਏ ਨੇ, ਕੋਈ ਅਤਕਥਨੀ ਨਹੀਂ ਹੈ। ਸੋ ਮੈਂ ਇਹ ਚਾਹੁੰਦਾ ਵੀ ਵਰਲਡ ਕੱਪ ਦੇ ਵਿੱਚ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ। ਹੁਣ ਸਰਦਾਰ ਜਸਵੰਤ ਸਿੰਘ ਢਿੱਲੋਂ ਮੇਰੇ ਨਾਲ ਨੇ, ਜਿਹੜੇ ਫਾਰਮਰ ਕਿਸਾਨ ਜਿਨ੍ਹਾਂ ਦੀਆਂ ਫਸਲਾਂ ਘਰ ਜਿਹੜੇ ਨੇ ਉਹ ਤਬਾਹ ਹੋ ਗਏ ਸੀ ਹੜ੍ਹਾਂ ਦੇ ਵਿੱਚ ਪਿਛਲੇ ਸਾਲ ਐਬਸਫੋਰਡ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਧੰਨਵਾਦ ਜੀ, ਸਭਾ ਕੱਢਿਆ ਤੁਸੀਂ ਕੱਲ੍ਹ ਸ਼ੁਕਰਾਨਾ ਦਿਵਸ, ਜਿਹੜਾ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਤੁਸੀਂ ਸਾਰਿਆਂ ਨੇ, ਅਸੀਂ ਵੀ ਸਾਰੇ ਸ਼ਾਮਿਲ ਹੋਏ। ਅਤੇ ਮੈਂ ਵੀ ਅਤੇ ਸੁਣਨ ਵਾਲੇ ਵੀ ਜਾਣਨਾ ਚਾਹੁੰਦੇ ਨੇ ਵੀ ਨੁਕਸਾਨ ਹੋਣ ਤੋਂ ਬਾਅਦ ਅੱਜ ਫਾਰਮਰਸ ਦੀ, ਕਿਸਾਨਾਂ ਦਾ ਕੀ ਲੈਵਲ ਹੈ ਫਸਲਾਂ ਦਾ, ਘਰਾਂ ਦਾ, ਆਲੇ ਦੁਆਲੇ। ਤੁਸੀਂ ਵੀ ਆਪ ਬਿਲਡ ਕਰ ਰਹੇ ਹੋ ਘਰ, ਰੈਨੋਵੇਟ ਹੋ ਰਿਹਾ, ਰੈਨੋਵੇਟ ਕੀ ਨਵਾਂ ਹੀ ਬਣ ਰਿਹਾ, ਅਤੇ ਇਹਦੇ ਬਾਰੇ ਸੁਣਨ ਵਾਲੇ ਨੂੰ ਦੱਸੋ ਜੀ। ਹਾਂਜੀ, ਪਹਿਲਾਂ ਤਾਂ ਸਭ ਤੋਂ ਜੀ ਸਤਿ ਸ਼੍ਰੀ ਅਕਾਲ ਸਾਰੇ ਸੁਣਨ ਵਾਲੇ ਵੀਰਾਂ ਨੂੰ, ਅਤੇ ਦੂਜੀ ਗੱਲ ਜੀ ਸਭ ਤੋਂ ਜਿਹੜਾ ਤੁਹਾਡਾ ਸਹਿਯੋਗ ਮੀਡੀਏ ਦਾ ਸੀਗਾ ਉਹਦਾ ਵੀ ਅਸੀਂ ਬਹੁਤ ਸਾਰੇ ਫਾਰਮਰ ਸ਼ੁਕਰਾਨਾ ਕਰਦੇ ਹਾਂ। ਬਹੁਤ ਤੁਸੀਂ ਸਾਰਿਆਂ ਨੇ ਰਲ ਕੇ ਸਾਡੀ ਹੈਲਪ ਕੀਤੀ, ਸਾਨੂੰ ਇੱਥੋਂ ਤੀਕਰ ਤੁਸੀਂ ਲੈ ਆਏ, ਨਹੀਂ ਸਾਡੀ ਸੁਣਵਾਈ ਨਹੀਂ ਹੋਣੀ ਸੀ ਕਿਤੇ ਵੀ ਜੀ। ਧੰਨਵਾਦ। ਹਾਂਜੀ, ਜਿਹੜਾ ਹੁਣ ਗੱਲ ਹੈਗੀ ਆ ਜੀ ਵੀ ਆਪਾਂ ਖੜੇ ਕਿੱਥੇ ਹੈਗੇ ਹਾਂ, ਜਿੰਨੇ ਵੀ ਬੰਦੇ ਸੀਗੇ ਜੀ, ਜਿੰਨਿਆਂ ਨੇ ਘਰ ਬਣਾਏ ਹੈਗੇ ਆ, ਕਿਸੇ ਦਾ $4 ਲੱਖ ਲੱਗਿਆ ਜੀ ਬਿਲਡਿੰਗ ਦੇ ਹਿਸਾਬ ਨਾਲ, ਕਿਸੇ ਦਾ $3 ਲੱਖ ਲੱਗਿਆ ਜੀ ਘਰਾਂ ਤੇ, ਉਹਦਾ ਇਹਨਾਂ ਨੇ 25% ਮਸਾ ਦਿੱਤਾ ਹੋਊਗਾ। ਹੁਣ ਤੁਹਾਨੂੰ ਮੈਂ ਆਪਦੀ ਗੱਲ ਦੱਸਦਾ ਜੀ, ਮੇਰਾ ਕੱਲਾ ਬਿਲਡਿੰਗ ਸਟਰਕਚਰ ਤੇ ਹੀ $4 ਲੱਖ ਨੂੰ ਖਰਚ ਆ ਜਾਣਾ ਜੀ, ਤੇ ਮੈਨੂੰ $1,36,000 ਤੋਂ ਥੋੜੇ ਕੁ ਪੈਸੇ ਘੱਟ ਦਿੱਤੇ ਆ ਇਹਨਾਂ ਨੇ। ਇਹ ਸਰਕਾਰਾਂ ਵੱਲੋਂ ਹੈ, ਇੰਸ਼ੋਰੈਂਸ ਵੱਲੋਂ ਨਹੀਂ ਕੁਛ ਵੀ? ਹਾਂ ਨਹੀਂ, ਇੰਸ਼ੋਰੈਂਸ ਇਹਦਾ ਡਿਨਾਈ ਕਰਤਾ ਸੀਗਾ ਜੀ, ਇਹ DFA ਪ੍ਰੋਗਰਾਮ ਹੈਗਾ ਇਹਨਾਂ ਦਾ ਇੱਕ। ਅੱਛਾ ਜੀ। ਜਿਹੜਾ ਪਹਿਲਾਂ ਬਹੁਤ ਸਰਦਾਰ ਜਗਰੂਪ ਸਿੰਘ ਜੀ ਵੀ ਕਹਿੰਦੇ ਸੀ, ਹੋਰ ਵੀ ਕਈ ਲੋਕ ਵੀ ਇਹ ਅੰਡਰਸਟੈਂਡ ਕਰਦੇ ਸੀਗੇ, ਉਹ ਕਹਿੰਦੇ ਸੀ ਜੀ ਅਸੀਂ ₹3 ਲੱਖ ਇਹ ਦੇ ਰਹੇ ਹਾਂ ਇਹਨਾਂ ਨੂੰ ਘਰਾਂ ਦਾ। ਉਹ ਇਹਨਾਂ ਦਾ ₹3 ਲੱਖ ਦੇਣ ਦਾ ਮਤਲਬ ਇਹ ਸੀਗਾ ਜੀ, ਜੇ ਨੁਕਸਾਨ ਤੁਹਾਡਾ ਇਹਨਾਂ ਦੇ ਹਿਸਾਬ ਦੇ ਨਾਲ ₹3 ਲੱਖ ਦਾ ਹੋਇਆ ਤਾਂ ਉਹਦਾ ਇਹਨਾਂ ਨੇ 20% ਕੱਟ ਕੇ ₹3 ਲੱਖ ਦਾ ਦੇਣਾ ਸੀ। ਇਹਨਾਂ ਨੇ ਕੀ ਕੀਤਾ ਜੀ, ਜਿਵੇਂ ਮੈਨੂੰ ₹1,36,000 ਦਿੱਤਾ ਜੀ, ਜਿਹੜਾ ਜਿੰਨਾ ਮੇਰਾ ਨੁਕਸਾਨ ਹੋਇਆ ਸੀ ਉਹਦੇ ਚੋਂ ਜੇ ਸਪੋਜ਼ ਕਰ ਲਓ ਮੇਰਾ ₹1.5 ਲੱਖ ਦਾ ਨੁਕਸਾਨ ਹੋਇਆ, 20% ਕੱਟ ਕੇ ਪੈਸੇ ਦਿੱਤੇ ਆ ਮੈਨੂੰ। ਜੇ ਪੂਰਾ ਡੇਢ ਨਹੀਂ ਦਿੱਤਾ ਵੀ ਜੇ ਡੇਢ ਦਾ ਨੁਕਸਾਨ ਹੋਇਆ, ਤੇ ਉਹਨੇ ਢਿੱਲੋਂ ਸਾਹਿਬ ਉਹ ਕਿਹਨੇ ਤੈਅ ਕੀਤਾ ਵੀ ਕਿੰਨਾ ਨੁਕਸਾਨ ਹੋਇਆ? ਆਡੀਟਰ ਆਏ ਸੀ? ਹਾਂਜੀ, ਇਹਨਾਂ ਨੇ ਬੰਦੇ ਭੇਜੇ ਸੀ ਘਰਾਂ ਦੇ ਵਿੱਚ ਜੀ, ਜਿਹੜੇ ਐਸਟੀਮੇਟ ਕਰਕੇ ਗਏ ਹੈਗੇ ਆ, ਤੇ ਉਹਨਾਂ ਨੇ ਉਹ ਬੜੇ ਤਰੀਕੀ ਢੰਗ ਨਾਲ ਉਹਨਾਂ ਨੂੰ ਇਹਨਾਂ ਨੇ ਸਿਖਾਇਆ ਸੀਗਾ ਜੀ। ਉਹ ਡਜਨ ਮੈਟਰ ਜੀ ਤੁਹਾਡੀ ਡਰਾਈਵਲ ਕਿੰਨੀ ਖਰਾਬ ਹੋਈ ਹੈ, ਇਹਨਾਂ ਨੇ ਉਹ ਦੇਖਿਆ ਜੀ ਵੀ ਵਾਟਰ ਲਾਈਨ ਕਿੰਨੀ ਸੀਗੀ, ਕਿਸੇ ਘਰ ਦੀ ਇਹਨਾਂ ਨੇ 2 ਫੁੱਟ ਡਰਾਈਵਲ ਕਵਰ ਕੀਤੀ ਹੋਊਗੀ, ਜਿਵੇਂ ਸਾਡੇ ਘਰਾਂ ਦੇ ਵਿੱਚ ਨੀਅਰਲੀ 4-4 ਫੁੱਟ ਪਾਣੀ ਸੀਗਾ, ਕਿਸੇ ਦੇ ਘਰ ਜਮਾਂ ਹੀ ਡੁੱਬੇ ਸੀ ਬੰਦਿਆਂ ਦੇ। ਹੁਣ ਇੰਟਰਪ੍ਰੋਵਿੰਸ਼ੀਅਲ ਤੇ ਮੁੰਡਾ ਅਕਬਾਲ ਸਿੰਘ ਬਰਾੜ ਹੋਰ ਆ, ਉਹਦਾ ਘਰ ਨੀ ਥੋੜਾ ਜਿਹਾ, ਉਹਦਾ ਘਰ ਸੀਲਿੰਗ ਤੱਕ ਡੁੱਬਿਆ ਸੀ, ਤੇ ਉਹਦਾ ਜਿਵੇਂ ਹੁਣ ਉਹਦੇ ਕਰਕੇ ਫਿਰ ਜਿਵੇਂ ਕੱਲੇ ਪਲੱਗਾਂ ਦੇ ਪੈਸੇ ਦੇ ਤੇ ਇੱਕ ਹੀਟ ਚੱਲਦੀ ਕਰਤੀ। ਹੁਣ ਘਰ ਦੇ ਵਿੱਚ ਜੀ ਆਪਾਂ ਸਾਰੇ ਵਸਦੇ ਘਰਾਂ ਚ ਰਹਿੰਦੇ ਆ, ਕਿੰਨਾ ਆਪਣਾ ਕੱਪੜਾ ਸੀ, ਕਿੰਨਾ ਸਮਾਨ, ਹੋਰ ਭਾਂਡੇ ਜੀ, ਕਿੰਨੀਆਂ ਆਈਟਮਾਂ ਹੈਗੀਆਂ, ਉਹਦੀ ਕੋਈ ਇਹਨਾਂ ਨੇ ਭਰਪਾਈ ਨੀ ਕੀਤੀ ਜੀ। ਹੁਣ ਇਕਬਾਲ ਸਿੰਘ ਬਰਾੜ ਜਿਹੜੇ ਮੁੰਡੇ ਦੀ ਮੈਂ ਗੱਲ ਪਹਿਲਾਂ ਵੀ ਕੀਤੀ ਆ, ਉਹਦਾ ਘਰ ਜੀ ਹਜੇ ਤੀਕਰ ਉਹਦਾ ਘਰ ਬਣਾਉਣ ਨੂੰ ਪੈਸੇ ਨੀ ਦੇ ਰਹੇ ਜੀ, ਕਹਿੰਦੇ ਤੇਰਾ ਇਹਨਾਂ ਨੇ ਕੋਈ ਉਹਦੀ ਮੈਥ ਰੱਖੀ ਹੈਗੀ ਆ ਵੀ ਜੇ ਲੈ ਇੰਨੇ ਘਰ ਉੱਚੇ ਹੈਗੇ ਆ ਤੁਹਾਡੇ ਐਲੀਵੇਸ਼ਨ ਵੀ ਉਸ ਹਿਸਾਬ ਨਾਲ ਅਸੀਂ ਪੈਸੇ ਦੇਵਾਂਗੇ, ਜੇ ਉਹ ਤੋਂ ਨੀਵਾਂ ਜਾਂਦਾ ਫੇਰ ਨੀ ਦਿੰਦੇ। ਹੁਣ ਇਹ ਜਿਹੜੀ ਕਲੀਨ ਕੀਤੀ ਹੈਗੀ ਆ ਇਹਨਾਂ ਨੇ ਆਪਣੀ ਲੇਕ, ਉਹ ਤਾਂ 100 ਸਾਲ ਪਹਿਲਾਂ ਦੀ ਕੀਤੀ ਆ, ਉਦੋਂ ਵੀ ਇਹਨਾਂ ਨੂੰ ਪਤਾ ਸੀਗਾ ਵੀ ਇਹ ਫਲੱਡ ਏਰੀਆ, ਘਰ ਤਾਂ ਉਦੋਂ ਦੇ ਬਣੇ ਹੈਗੇ ਆ ਜਾਂ ਹੁਣ ਉਹ 30-40 ਸਾਲ ਪੁਰਾਣਾ ਘਰ ਆ, ਉਸ ਭਾਜੀ ਦਾ ਤਾਂ ਕੋਈ ਕਸੂਰ ਨੀ ਉਹਨੇ ਜਦੋਂ ਘਰ ਲਿਆ, ਤੇ ਜਾਂ ਨਾ ਅਲਾਓ ਕਰੋ ਤੁਸੀਂ ਵੀ ਰਹੋ ਹੀ ਨਾ ਇੱਥੇ, ਖਤਮ ਕਰ ਦਿਓ ਸਾਰਿਆਂ ਦਾ ਕੰਮ। ਹਾਂਜੀ, ਸਾਰਿਆਂ ਦਾ ਖਤਮ ਕਰਨ ਕੰਮ ਜੀ। ਹੁਣ ਉਹਨੂੰ ਆਏ ਤੋਰੀ ਫਿਰਦੇ ਆ ਜੀ, ਉਹ ਹਜੇ ਵੀ ਘਰੋਂ ਬੇਘਰ ਹੋਇਆ ਫਿਰਦਾ ਜੀ, ਕਈ ਵਾਰੀ ਉਹ ਮੇਰੇ ਕੋਲੇ ਗੇੜੇ ਮਾਰਦਾ, ਮੈਂ ਬੋਲਦਾ ਕਰਕੇ ਵੀ ਮੇਰੀ ਕਿਤੇ ਸੁਣਵਾਈ ਨੀ ਹੋ ਰਹੀ ਜੀ। ਇੰਨਾ ਜਿਵੇਂ ਇਸ ਚੀਜ਼ ਦਾ ਬੁਰਾ ਹਾਲ ਹੈਗਾ ਜੀ, ਜਿਹੜਾ ਇਹ ਬਾਂਹ ਨੀ ਇਹਨਾਂ ਨੇ ਫੜੀ ਮੇਰੀ, ਉਹ ਮਾਈਕ ਫਾਰਨਵਰਥ ਕੀ ਹੈਗਾ ਨਾ ਉਹਨਾਂ ਨਾਲ ਵੀ ਮੇਰਾ ਇੱਕ ਦਿਨ ਮੁਲਾਕਾਤ ਹੋਈ ਇੱਥੇ ਜਿੱਥੇ ਡਾਈਟ ਟੁੱਟੀ ਸੀ ਉੱਥੇ ਆਏ ਸੀ, ਕੁਦਰਤੀ ਮੈਨੂੰ ਮਿਲ ਪਏ ਉੱਥੇ। ਮੈਂ ਉਹਨਾਂ ਕੋਲੇ ਵੀ ਇਹੀ ਗੱਲ ਕੀਤੀ, ਮੈਂ ਕਿਹਾ ਵੀ ਤੁਸੀਂ ਤੁਹਾਡੀ ਫੇਅਰ ਨੀ ਗਾ ਇਹ ਸਾਰਾ ਕੁਝ ਜੋ ਤੁਸੀਂ ਕਰ ਰਹੇ ਹੈਗੇ ਆ, ਵੀ ਇਹਦੇ ਨਾਲ ਵੀ ਸਾਨੂੰ ਤੁਸੀਂ ਘਰੋਂ ਬੇਘਰ ਕੀਤਾ, ਵੀ ਨਾ ਹੁਣ ਤੁਸੀਂ ਸਾਨੂੰ ਕੁਛ ਪੇ ਕਰ ਰਹੇ ਹੈਗੇ ਆ, ਵੀ ਲੋਕੀ ਘਰਾਂ ਤੋਂ ਬਾਹਰ ਬੈਠੇ ਹਜੇ ਵੀ। ਉਹ ਕਹਿੰਦੇ ਕਿ ਅਸੀਂ $1,00,000 DFA ਦਾ ਹੋਰ ਵਧਾਤਾ, ਹੁਣ ਉਹਦੇ ਚ ਉਹ ਕੀ ਦਿੰਦੇ ਕੀ ਨਹੀਂ ਦਿੰਦੇ ਜੀ, ਗੱਲ ਜੀ ਆਏ ਨੀ ਹੁੰਦੀ ਜੀ ਗੱਲ। ਹੁਣ ਜੇ ਤਾਂ ਸਾਡਾ ਕਸੂਰ ਹੋਵੇ ਜੀ, ਕੁਦਰਤੀ ਹੋਇਆ ਹੋਵੇ, ਅਸੀਂ ਐਕਸੈਪਟ ਕਰ ਲੈਂਦੇ ਜੀ, ਚਲੋ ਜਿੰਨਾ ਹੈਲਪ ਕਰਦੀ ਗਵਰਨਮੈਂਟ ਨੇ ਸ਼ਾਬਾਸ਼। ਹੁਣ
ਹੁਣ ਮੈਂ ਤੁਹਾਡਾ ਘਰ ਆ ਕੇ ਢਾਵਾਂ ਜੀ ਜਾਂ ਮੈਂ ਕੁਛ ਕਰਾਂ ਫਿਰ ਮੈਂ ਤੁਹਾਨੂੰ ਕਹਾਂ ਜੀ ਤੁਸੀਂ ਆਹ 25% ਲੈ ਲਓ ਕਿਵੇਂ ਤੁਸੀਂ ਜਰੋਗੇ। ਅੱਛਾ ਫਸਲਾਂ ਦੇ ਬਾਰੇ ਵੀ ਦੱਸੋ ਜੀ, ਫਸਲ ਦਾ ਜਿਹੜਾ ਮੁਆਵਜ਼ਾ ਉਹ ਕਿਵੇਂ ਮਿਲਿਆ ਤੇ ਉਹਦਾ ਬੇਸ ਕੀ ਹੈ ਜੀ? ਫਸਲਾਂ ਦੇ ਜੀ ਇਹਨਾਂ ਨੇ ਸਾਨੂੰ $8,270 ਪਰ ਏਕੜ ਦਿੱਤੇ ਹੈਗੇ ਆ, ਜਾਂ ਉਹਦੇ ਵਿੱਚ ਜੀ ਇਰੀਗੇਸ਼ਨ ਪਾਈਪ ਪੈਣੇ ਆ ਜਾਂ ਪੋਸਟ ਲੱਗਣੇ ਹੈਗੇ ਆ, ਉਹੋ ਜਿਹੇ ਕਹਿੰਦੇ ਅਸੀਂ ਤੁਹਾਨੂੰ ਅਸੀਂ ਪੈਸੇ ਦੇਵਾਂਗੇ। ਉਹਦਾ ਇਹ ਕੀ ਕਰਦੇ ਹੈਗੇ ਆ, ਹੁਣ ਇੱਕ ਬੰਦੇ ਦੇ ਪੋਸਟ ਲਾਉਣ ਵਾਲੇ ਬੰਦੇ ਨੇ ਕਹਿਤਾ ਜੀ ਫਾਰ ਐਗਜਾਮਪਲ ਇੱਕ ਕਿੱਲੇ ਦਾ ਮੈਂ $1,000 ਲੈਣਾ, ਇੱਕ ਬੰਦਾ 1200 ਮੰਗਦਾ ਜੀ, ਹਜ਼ਾਰ ਵਾਲਾ ਮਿਲਦਾ ਨੀ। ਇਹ ਤੈਅ ਕਰ ਲੈਂਦੇ ਆ ਜੀ, ਜੇ ਉਹਨੂੰ ਹਜ਼ਾਰ ਦਿੱਤਾ ਸੀ ਤੈਨੂੰ ਹਜ਼ਾਰ ਹੀ ਦੇਣਾ। ਹੁਣ ਮੁੰਡਾ ਆਪਣਾ ਦੇਵ ਦਿਓਲ ਹੈਗਾ, ਉਹਦੇ ਨਾਲ ਇਹ ਰੌਲਾ ਪਾਈ ਬੈਠੇ ਸੀ, ਕਹਿੰਦੇ ਤੂੰ ਘੰਟੇ ਜ਼ਿਆਦਾ ਦਿੱਤੇ ਆ। ਹੁਣ ਉਹਦਾ 160 acres ਦਾ ਫਾਰਮ ਹੈ ਜੀ, ਹੁਣ ਉਹਨੇ ਜਿਹੜੇ ਪੋਲ ਕੱਢੇ ਆ ਉਹ ਆਦੀਆਂ ਥਾਂ ਥਾਂ ਤਾਂ ਢੇਰੀਆਂ ਲਾ ਨੀ ਸਕਦਾ, ਇੱਕ ਥਾਂ ਹੀ ਪਾਇਲ ਕਰਨੇ ਆ ਨਾ। ਜੇ ਹੁਣ ਉਹ 100 acres ਪਹਿਲਾਂ ਟਰੈਕਟਰ ਚਲਾ ਕੇ ਲੈ ਕੇ ਜਾਂਦੇ ਆ, ਫਿਰ ਉੱਥੋਂ ਪੋਲ ਲੱਦ ਕੇ ਲਿਆ ਕੇ ਉੱਥੇ ਪਾਇਲ ਕਰਦੇ ਆ, ਉਹਦਾ ਟਾਈਮ ਤਾਂ ਵੱਧ ਲੱਗਣਾ ਹੀ ਹੈ ਜੀ, ਉਹਦੇ ਤੇ ਵੀ ਕੈਂਟੂ ਆ ਜੀ। ਹੋਰ ਹੈਗੇ ਆ ਜੀ ਉਹਨਾਂ ਦਾ, ਹੁਣ ਉਹਨਾਂ ਦੀਆਂ ਬੇਰੀਆਂ ਮਰ ਗਈਆਂ, ਇੰਸ਼ੋਰੈਂਸ ਉਹਨਾਂ ਕੋਲ ਹੈ ਨੀ ਸੀ, ਅਸੀਂ ਤਾਂ ਆਪ ਖੁਦ ਨੀ ਇੰਸ਼ੋਰੈਂਸ ਕਰਾਉਣੀ ਸੀ, ਜੇ ਹੀਟ ਨਾ ਆਈ ਹੁੰਦੀ ਜੀ ਤੰਗ ਬਹੁਤ ਕਰਦੇ ਆ ਜੀ। ਇੰਸ਼ੋਰੈਂਸ ਕੰਪਨੀ ਕੋਈ ਵੀ ਹੋਵੇ ਸਾਈਨ ਕਰਾ ਲੈਣੇ ਆ, ਜਦੋਂ ਪੈਸੇ ਦੇਣੇ ਪੈਂਦੇ ਆ ਉਦੋਂ 32 questions ਕਰਦੇ ਆ। ਲੋਕਾਂ ਦੇ ਪਲਾਂਟ ਮਰ ਜਾਂਦੇ ਸੀ ਜਾਂ ਹੁਣ ਹੀਟ ਨਾਲ ਮੇਰਾ ਖੁਦ ਨੁਕਸਾਨ ਹੋਇਆ ਸੀਗਾ, ਮੈਂ ਤਾਂ ਐਕਸਪੀਰੀਅੰਸ ਆ, ਸਾਨੂੰ ਇਹਨਾਂ ਨੇ ਕੁਛ ਨੀ ਦਿੱਤਾ, ਕਹਿੰਦੇ ਤੁਹਾਡਾ ਓਨਾ ਨੁਕਸਾਨ ਨੀ ਹੋਇਆ। ਉਹ ਆਈ ਅੱਕਿਆਂ ਬੰਦਿਆਂ ਨੇ ਇੰਸ਼ੋਰੈਂਸ ਨੀ ਕਰਾਇਆ, ਟਰੈਕਟਰ ਉਹਨਾਂ ਦੇ ਡੁੱਬ ਗਏ, ਬੇਰੀ ਉਹਨਾਂ ਦੀ ਮਰ ਗਈ। ਹੁਣ $6 ਤੇ ਨੀਅਰਲੀ ਪਲਾਂਟ ਪੈਂਦਾ ਜੀ, ਕਹਿੰਦਾ ਹੁਣ ਆਪਣਾ ਡਾਲਰ ਡਾਊਨ ਜਾਈ ਜਾਂਦਾ ਜੀ। ਢਿੱਲੋਂ ਸਾਹਿਬ ਇਹ $2.5 ਦਾ ਮਿਲਦਾ ਸੀ ਪਲਾਂਟ, ਇਹ 6 ਦਾ ਕਿਉਂ ਹੋ ਗਿਆ ਜੀ? ਕਿਹਨੇ ਕੀਤਾ ਤੇ ਇਹ ਜਿਹੜੀਆਂ ਨਰਸਰੀਆਂ ਨੇ ਆਪਣੇ ਭਾਈਚਾਰੇ ਦੀਆਂ ਨੇ ਜਿੱਥੋਂ ਲਿਆਉਂਦੇ ਹੋ? ਹਾਂਜੀ ਇੱਥੇ ਆਪਣੇ ਭਾਈਚਾਰੇ ਦੀ ਵੀ ਹੈਗੀ ਆ ਜੀ, ਅਸੀਂ ਹੁਣ ਸਾਰੇ ਫਾਰਮਰਾਂ ਨੇ ਇੱਕ ਤੋਂ ਮਿਲਦੇ ਵੀ ਨੀ ਇੰਨੇ ਪਲਾਂਟ, ਮੋਸਟਲੀ ਫਾਰਮਰਾਂ ਨੇ ਅੱਧਿਆਂ ਨੇ ਓਰਗਨ ਬਲੂਬੇਰੀ ਵਾਲਾ ਤੋਂ ਅਮਰੀਕਾ ਚੋਂ ਪਲਾਂਟ ਆਰਡਰ ਕੀਤੇ ਹੈਗੇ ਆ ਤੇ ਅੱਧਿਆਂ ਨੇ ਇੱਥੋਂ ਕੀਤੇ ਆ। ਹੁਣ ਰੇਟ ਸੇਮ ਆ, ਚਾਹੇ ਤੁਸੀਂ ਆਪਣੇ ਇੱਥੋਂ ਲੈ ਲਓ ਪੰਜਾਬੀ ਨਰਸਰੀ ਤੋਂ ਤੇ ਚਾਹੇ ਉੱਥੋਂ, ਜਿਹੜਾ ਅਮਰੀਕਾ ਚੋਂ ਪਲਾਂਟ ਰੇਟ ਤੇ ਮਿਲਦਾ ਉਹੀ ਇੱਥੋਂ ਮਿਲਦਾ। ਉਹਦੇ ਤੇ ਹੁਣ $5 ਤਾਂ 40 ਦਾ ਨਰੋਲ ਪਲਾਂਟ ਹੈਗਾ ਜੀ, ਫੇਰ ਉਹਦੇ ਤੇ ਇਹ ਆ ਕਿ ਪੈਕੇਜ ਫੀਸ ਲਾਉਂਦੇ ਹੈਗੇ ਆ, ਉਹਦਾ ਪੈਲਟ ਹੋ ਗਿਆ, ਫਿਰ ਜਿਹੜਾ ਉਹਨਾਂ ਨੂੰ ਬਕਸਿਆਂ ਦੇ ਵਿੱਚ ਪਾਉਣਾ ਉਹਦਾ ਚਾਰਜ ਪਲੱਸ ਡਿਲੀਵਰੀ ਜੀ, ਨੀਅਰਲੀ $6 ਚ ਪੈ ਜਾਂਦਾ ਜੀ। ਹੁਣ ਅਸੀਂ ਪੈਸੇ ਦੇਣੇ ਸਾਲ ਨੂੰ ਜੀ ਉਹਨਾਂ ਨੂੰ, ਹੁਣ ਡਾਲਰ ਦਾ ਆਪਾਂ ਨੂੰ ਕੀ ਪਤਾ, ਜੇ ਅਸੀਂ ਫੜ ਦੜ ਕੇ ਅੱਜ ਅਸੀਂ ਪੈਸੇ ਦੇ ਵੀ ਦਈਏ ਜੀ, ਕੱਲ ਨੂੰ ਡਾਲਰ ਆਪਣਾ ਆਪ ਜਾਵੜੇ ਫਿਰ ਅਸੀਂ ਲੂਜ਼ ਕਰਦੇ ਹਾਂ, ਕਿਉਂਕਿ ਹੁਣ ਸ਼ੋਰ ਹੀ ਨੀ ਜੀ। ਹੁਣ ਜੇ ਉਹ ਜਿੱਦੇ ਨੇ ਅਸੀਂ ਪੈਸੇ ਦੇਣੇ, ਹੋ ਸਕਦਾ ਡਾਲਰ ਹੋਰ ਡਾਊਨ ਜਾਵੜੇ। ਅੱਛਾ ਜੀ, ਇੱਕ ਤਾਂ $8,000 ਦਿੱਤਾ ਪੂਰੇ ਏਕੜ ਦਾ, ਤੇ ਹੋਰ ਕੀ ਉਹਦੇ ਵਿੱਚ ਦਿੱਤਾ ਜੀ ਅੱਗੇ? 8,000 ਲਮਸਮ ਦਿੱਤਾ, ਹੋਰ ਕੁਛ ਨੀ ਜੀ? ਹਾਂਜੀ, ਉਹ 8,270 ਜਿਹੜੇ ਡਾਲਰ ਦਿੱਤੇ ਨੇ ਜੀ, ਉਹਦੇ ਚ ਕੀ ਇਹ ਕਹਿੰਦੇ ਹੈਗੇ ਆ ਵੀ ਤੁਹਾਨੂੰ ਵਹਾਈ ਦਾ ਖਰਚਾ ਦੇ ਦਿੰਦੇ ਆ, ਤੁਹਾਨੂੰ ਕਰਾਹਾ ਲਾਉਣ ਦਾ ਖਰਚਾ ਦਿੰਦੇ ਆ, ਅਸੀਂ ਜਿਵੇਂ ਪੋਲ ਲਾਉਣ ਦਾ ਖਰਚਾ ਦਿੰਦੇ ਆ, ਇਹੋ ਜਿਹੀਆਂ ਚੀਜ਼ਾਂ ਕਰਕੇ ਜਿਹੜੀ ਵੀ ਅਸੀਂ ਚੀਜ਼ ਕਹਿੰਦੇ ਵੀ ਇਹਦਾ ਕਿਵੇਂ ਕਰਨਾ, ਕਹਿੰਦੇ $8,270 ਚ। ਹੁਣ ਮੈਂ ਆਪਦਾ ਵਾਹਨ ਠੀਕ ਕਰਾਇਆ ਜੀ, ਮੇਰਾ $80,000 ਲੱਗਿਆ ਜੀ, 17.2 acres ਉਹਨਾਂ ਨੇ ਗਿਣੇ ਆ 20 ਚੋਂ। ਇਹਦੇ ਸਾਨੂੰ ਇੱਕ ਚੀਜ਼ ਦੇ ਇਹਦਾ ਬਹੁਤ ਦੁੱਖ ਹੈ ਜੀ, ਜਿੰਨੇ ਵੀ ਫਾਰਮਰ ਹੈਗੇ ਆ ਜਾਂ ਕੌਸ ਹੈ ਜੀ, ਹੁਣ ਅਸੀਂ ਜਦੋਂ ਬਾਏ ਕਰਦੇ ਹਾਂ ਉਦੋਂ ਮੈਂ 20 acres ਬਾਏ ਕੀਤੇ ਜੀ, ਉਹਦੇ ਵਿੱਚ ਜੇ ਹੁਣ ਮੈਂ ਘਰ ਪਾ ਲਿਆ, ਚਲੋ ਮੰਨ ਲਿਆ ਵੀ ਉਨੀ ਜਗ੍ਹਾ ਮੈਂ ਫਾਰਮ ਦੀ ਯੂਜ਼ ਕਰ ਲਈ, ਉਹ ਮੈਨੂੰ ਵੀ ਪਤਾ ਜੀ ਉਹ ਮੈਂ ਫਾਰਮ ਚ ਨਹੀਂ ਆਉਂਦੀ ਜਿੱਥੇ ਮੇਰਾ ਘਰ ਬਿਲਡਿੰਗ ਹੈਗੀ ਆ, ਪਰ ਜਿਹੜਾ ਰਾਹ ਛੱਡਿਆ ਜਾਂ ਕੌਸ ਆ ਉਹਦੀ ਸਾਨੂੰ ਇਹ ਪੰਜੀ ਨੀ ਪੇ ਕਰ ਰਹੇ ਜੀ, ਕਹਿੰਦੇ ਅਸੀਂ ਤਾਂ ਇਕੱਲੇ ਜਿੱਥੇ ਜਿੱਥੇ ਤੁਹਾਡੇ ਪਲਾਂਟ ਲੱਗੇ ਆ ਉਹਨਾਂ ਦੇ ਹੀ ਤੁਹਾਨੂੰ ਪੈਸੇ ਦੇਣੇ ਆ, ਟੈਕਸ ਸਾਥੋਂ ਲੈਂਦੇ ਆ ਉਸ ਪ੍ਰੋਪਰਟੀ ਦਾ, ਟੈਕਸ ਸਾਥੋਂ 20 acres ਦਾ ਹੀ ਲੈਂਦੇ ਆ। ਉਹਦੇ ਵਿੱਚ ਅਸੀਂ ਇਹਨਾਂ ਦਾ ਈਵਨ ਆਪਣੇ ਮਿਨਿਸਟਰ ਨਾਲ ਵੀ ਉਦੋਂ ਸਾਡੀ ਗੱਲ ਹੋਈ ਸੀ, ਇੱਥੇ ਜਦੋਂ ਮਿਲੇ ਸੀ ਜਗਰੂਪ ਸਿੰਘ ਬਰਾੜ ਨਾਲ ਵੀ ਗੱਲ ਹੋਈ ਆ, ਆਮ ਜਿੱਥੇ ਵੀ ਅਸੀਂ ਗੱਲ ਕਰਦੇ ਆ ਕਿਉਂਕਿ ਅਸੀਂ ਮਨੀ ਲੂਜ ਕਰਦੇ ਹਾਂ ਜੀ। ਹੁਣ ਹਰੇਕ ਬੰਦੇ ਨਾਲ ਹੀ ਇਹ ਹੁੰਦਾ ਜੀ, ਹੁਣ ਜਿਵੇਂ ਦੇਵ ਦੇ ਆ ਉਹਦੇ ਹੁਣ 14-15 acres ਬਣ ਜਾਣੇ ਆ, ਤੇ ਕਿੰਨਾ ਤਾਂ ਅਸੀਂ ਇਹ ਭਰਦੇ ਹਾਂ। ਫਿਰ ਹੁਣ ਜਿਵੇਂ ਸਿਟੀ ਆ, ਇਹ ਟੈਕਸ ਅਸੀਂ ਸਾਰਿਆਂ ਬੰਦਿਆਂ ਦੇ ਅਸੀਂ ਨਾਂ ਸਾਈਨ ਭੇਜ ਕੇ ਕਰਕੇ ਫੋਨ ਨੰਬਰ ਐਡਰੈਸ ਸਾਰੇ ਅਸੀਂ ਸਿਟੀ ਨੂੰ ਦਿੱਤੇ, ਉਹਨਾਂ ਨੇ ਆਪਣੇ ਦੇਵ ਕੌਂਸਲਰ ਨੇ ਗਾਂਹ ਵੀ ਭੇਜੇ, ਸਾਡਾ ਟੈਕਸ ਨੀ ਮਾਫ ਕੀਤਾ, ਸਾਨੂੰ ਇਨਕਮ ਤਾਂ ਕੋਈ ਹੈ ਨੀ, ਬੇਰੀਆਂ ਤਾਂ ਸਾਡੀਆਂ ਮਰ ਗਿਆ ਜੀ। ਹੁਣ ਹਰੇਕ ਬੰਦੇ ਨੇ ਉੱਥੇ 15-20 acres ਨੇ $6,000 ਟੈਕਸ ਭਰਿਆ ਜੀ, ਤੇ ਫਸਲ ਸਾਡੀ ਉੱਥੇ ਮਰੀ ਵੀ ਆ। ਹਜੇ 1 year ਨੂੰ ਤਾਂ ਸਾਨੂੰ ਪਲਾਂਟ ਮਿਲ ਲਿਆ ਜੀ, 5-6 years ਸਾਡੀ ਇਸ ਪ੍ਰੋਡਕਸ਼ਨ ਤੇ ਫਸਲ ਨਹੀਂ ਹੋਣੀ। 2027 ਦੇ ਵਿੱਚ ਪਹਿਲੀ ਪ੍ਰੋਡਕਸ਼ਨ ਹੋਣੀ ਹੈ ਜਾਂ 26 ਚ? ਹਾਂਜੀ।
ਤੇ ਉਹਨਾਂ ਚਿਰ ਫਿਰ ਉਹਨਾਂ ਚਿਰ ਢਿੱਲੋਂ ਸਾਹਿਬ ਕਿਵੇਂ ਸਰਵਾਈਵ ਕਰੇਗਾ ਫਾਰਮਰ ਜੀ, ਕੀ ਕਰਨਗੇ ਫਾਰਮਰ? ਜਿਵੇਂ ਭੈਣ ਭਰਾਵਾਂ ਨੇ ਹੈਲਪ ਕਰਤੀ ਜੀ ਕਿਸੇ ਨੇ, ਕਿਵੇਂ ਹਜੇ ਵੀ ਵਿਚਾਰੇ ਅੱਧੇ ਬੰਦੇ ਜੀ, ਮੈਂ ਤੁਹਾਨੂੰ ਦੱਸ ਕੇ ਹਟਿਆ, ਹਜੇ ਬੰਦੇ ਬਾਹਰ ਰਹਿ ਰਹੇ ਆ ਜੀ। ਸਾਲ ਹੋ ਗਿਆ ਜੀ, ਬਹੁਤ ਔਖਾ ਜੀ। ਹੁਣ ਕਿਸੇ ਮਹਾਤੜ ਕੋਲੇ ਪੈਸੇ ਸੀਗੇ, ਉਹਨੇ ਬਣਾ ਲਿਆ ਜੀ, ਕਿਸੇ ਨੇ ਕਿਸੇ ਦੀ ਹੈਲਪ ਕਰਤੀ। ਹੁਣ ਹਰੇਕ ਬੰਦਾ ਇੱਕੋ ਜਿਹਾ ਨੀ ਹੁੰਦਾ ਜੀ, ਫਾਈਨੈਂਸ਼ਲੀ ਨਹੀਂ ਹੁੰਦਾ। ਸੋ ਹੁਣ ਆਪਦਾ ਤੂਰਾ ਤੂਰੀ ਜਾਂਦੇ ਸੀ, ਅਸੀਂ ਸਾਰੇ ਆਪਦੇ ਘਰੇ ਹੈਪੀ ਸੀਗੇ। ਜਾਂ ਬਿਲਕੁਲ ਔਖੇ ਸੀ, ਸੌਖੇ ਸੀ, ਮਾੜਾ ਸੀ, ਚੰਗਾ ਸੀ, ਢਾਰਾ ਸੀ, ਸਿਰ 'ਤੇ ਛੱਤ ਸੀ ਆਪਣੀ, ਕਰਦੇ ਸੀ, ਖਾਂਦੇ ਸੀ। ਗੱਲ ਅੱਛਾ, ਇੱਕ ਮੈਨੂੰ ਇੱਕ ਦੱਸਿਓ, ਜਿਹੜੀ ਮੈਂ ਕੱਲ੍ਹ ਵੀ ਗੱਲ ਕੀਤੀ ਤੁਹਾਡੇ ਨਾਲ ਉੱਥੇ ਖੜਿਆਂ 'ਤੇ, ਵੀ ਯਾਰ ਉਹ ਧੁੱਸੀ ਬੰਨਦਾ ਇਹਨਾਂ ਨੇ ਕੁਛ ਕੀਤਾ? ਇਹ ਤਾਂ ਕੱਲ੍ਹ ਨੂੰ ਫੇਰ ਕਿਤੇ ਹੜ ਆ ਗਿਆ ਇਹੋ ਜਿਹਾ ਕੁਛ, ਕੀ ਪਤਾ ਹੈ, ਅਤੇ ਫੇਰ ਕੀ ਬਣਨਾ? ਨਹੀਂ ਇਹਨਾਂ ਨੇ ਜੀ ਸੋ ਫਾਰ ਤਾਂ ਹਜੇ ਕੁਛ ਨਹੀਂ ਕੀਤਾ ਜੀ। ਅੱਜ ਤੋਂ 2 ਵੀਕਾਂ ਪਹਿਲਾਂ ਦੀ ਗੱਲ ਹੈ, ਮੇਰੀ ਗੱਲ ਹੋਈ ਸੀ ਕਿਸੇ ਨਾਲ, ਮੈਂ ਨਾਂ ਨਹੀਂ ਲੈਣਾ। ਉਹ ਹਜੇ ਇਹਨਾਂ ਨੇ ਸਿਟੀ ਨੇ ਮੈਨੂੰ ਲੱਗਦਾ ਰਿਪੋਰਟ ਨਹੀਂ ਪੇਸ਼ ਕੀਤੀ ਜੀ ਲੈਂਡ ਕਮਿਸ਼ਨਰ ਨੂੰ। ਉਸ ਟਾਈਮ ਤੇ ਕੀਤੀ ਨਹੀਂ ਸੀ ਜੀ, ਅੱਜ ਭੜਕ ਕਰਤੀ ਹੈ ਤਾਂ ਮੈਂ ਕੁਛ ਕਹਿ ਨਹੀਂ ਸਕਦਾ ਗਾ ਵੀ ਸਾਨੂੰ ਵੀ ਸਟੈਪ ਕੀ ਹੈ ਨੈਕਸਟ ਵਾਲਾ। ਕਮਾਲ ਹੋ ਗਈ ਜੀ, ਇਹ ਤਾਂ ਹੁਣ ਦੁਬਾਰਾ ਬਣਾ ਦਿਓ ਤੇ ਉਹ ਹੁਣ ਭਚਾਲ ਦਾ ਹੜਦਾ ਕੀ ਪਤਾ ਜੀ, ਦੁਬਾਰਾ ਫੇਰ 5 ਦਿਨ 7 ਦਿਨ ਇਕੱਠਾ ਮੀਂਹ ਪੈ ਗਿਆ ਤੇ ਦੁਬਾਰਾ ਫੇਰ। ਹਾਂਜੀ, ਜਿਹੜਾ ਹੁਣ ਦੇਖੋ ਜੀ ਪਾਣੀ ਦਾ, ਬੰਦੇ ਆਪਣੇ ਬਹੁਤ ਬੰਦੇ ਸੋਚਦੇ ਹੋਣੇ ਜੀ ਗਵਰਨਮੈਂਟਾਂ ਕੀ ਕਰਨ। ਆਪਣੇ ਹੁਣ ਇੰਡੀਆ ਤੋਂ ਆਪਾਂ ਆਏ ਆ ਜੀ, ਭਾਖੜਾ ਡੈਮ ਦਾ ਪਾਣੀ ਰੋਕਿਆ ਵਾ ਉਹਨਾਂ ਨੇ, ਉਦੋਂ ਜ਼ਿਆਦਾ ਪਾਣੀ ਤਾਂ ਨੀਗਾ ਇਹ, ਬਿਲਕੁਲ ਨੀ। ਕਿ ਸਰਕਾਰਾਂ ਮਾੜੀਆਂ ਹੈਗੀਆਂ, ਇਹ ਗਵਰਨਮੈਂਟਾਂ ਜਿੰਨਾ ਮਰਜ਼ੀ ਪਲਾਨੂ ਸੈਕ ਉਤਰਦੇ ਜੀ, ਜੇ ਇਹਨਾਂ ਦਾ ਇਰਾਦਾ ਹੋ ਜੇ ਕੀ ਨੀ ਕਰ ਸਕਦੇ? ਕਿਉਂ ਨੀ ਇਹ ਵੱਡੀਆਂ ਲੇਕਾਂ ਬਣਾ, ਉਹ ਡੈਕਾਂ ਬਣਾ ਸਕਦੇ ਤੇ ਪਾਣੀ ਸਿੱਧਾ ਡਰੇਨ ਹੋਵੇ ਉੱਥੇ ਜਾ ਕੇ? ਤੇ ਕੁਛ ਆਪਣੇ ਤੌਰ ਤੇ ਢਿੱਲੋਂ ਸਾਹਿਬ ਕੋਈ ਹੀਲਾ ਬੰਨ ਸੁਭ ਕੀਤਾ, ਘਰ ਕੁਛ ਉੱਚੇ ਕੀਤੇ, ਜੇ ਉੱਚੇ ਕਰਦੇ ਹੋ ਨਵੀਂ ਉਹਦੇ ਲਈ ਉਹਨੂੰ ਭਰਤੀ ਪਾਉਣੀ ਪੈਣੀ ਆ, ਨਵੀਂ ਫਾਊਂਡੇਸ਼ਨ ਪਾਉਣੀ ਪਈ ਆ, ਪਹਿਲੇ ਪੈਸੇ ਮਿਲੇ ਨੀ, ਇਹਦਾ ਮਤਲਬ ਉਸੇ ਲੈਵਲ ਤੇ ਪਾਤੇ ਘਰ ਫੇਰ? ਹਾਂਜੀ, ਇੰਨੀ ਤੁਸੀਂ ਆਪ ਹੀ ਦੇਖੋ ਜੀ, ਇੰਨੀ ਪਹੁੰਚ ਹੀ ਹੈ ਨੀ ਕਿਸੇ ਦੇ ਵਿੱਚ ਜੀ, ਜਿਹੜੀ ਅਸੀਂ ਘਰ ਤਾਂ ਚੱਕ ਕੇ ਉਹਨਾਂ ਨੂੰ ਪਾ ਲਈਏ। ਉਹਦਾ ਹੁਣ 13 ਜਿਵੇਂ ਸਿਰ ਟਕਾ ਕੀਤੇ ਜੀ ਲੋਕਾਂ ਨੇ ਆਪਦੇ, ਹਜੇ ਵੀ ਬੰਦੇ ਗਰਾਜਾਂ ਦੇ ਵਿੱਚ, ਜਗਤਾਰਨ ਧਾਲੀਵਾਲਾ ਮੁੰਡਾ ਉਹ ਅੱਗੇ ਦੱਸਦਾ ਸੀਗਾ, ਉਹ ਹਜੇ ਵੀ ਗਰਾਜ ਚ ਕੁੱਕ ਕਰਦੇ, ਉਹਦੀ ਕਿਚਨ ਨੀ ਲੱਗੀ ਜੀ। ਇਹ ਜਿਵੇਂ ਬਹੁਤ ਔਖਾ ਟਾਈਮ ਕੱਢਿਆ ਜੀ। ਦੂਜੀ ਗੱਲ, ਜਿਹੜੀ ਅਣਖ ਰਣਕ ਹੁੰਦੀ ਆ ਆਪਣੇ ਦੇ ਵਿੱਚ, ਸਾਨੂੰ ਗੁੱਸਾ ਇਸ ਚੀਜ਼ ਦਾ ਜ਼ਿਆਦਾ ਹੈਗਾ ਜੀ, ਅਸੀਂ ਜਦੋਂ ਸਾਡਾ ਕਸੂਰ ਨਹੀਂ ਕੋਈ, ਅਸੀਂ ਮੰਗਤਿਆਂ ਨੂੰ ਕਾਹਤੋਂ ਸਰਵਾਈਵ ਕਰੀਏ ਜੀ? ਹਾਂ, ਇੱਕ ਦੇਸ਼ ਆ, ਇੱਕ ਸੂਬਾ, ਸਰਕਾਰਾਂ ਚ ਟਰੱਸਟ ਤੇ ਬੈਠੇ ਆ, ਭਰੋਸੇ ਤੇ ਬੈਠੇ ਆ, ਭਰੋਸਾ ਟੁੱਟ ਜਾਵੇ, ਇਹੀ ਜਾਨ ਮਾਲ ਦੀ ਰਾਖੀ ਦੇ ਲਈ ਇਹਨਾਂ ਦੇਸ਼ਾਂ ਚ ਆਇਆ ਵੀ ਸਾਨੂੰ ਕੱਲ ਨੂੰ ਕੁਛ ਹੋਊਗਾ ਸਾਂਭਣਗੇ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਜੀ, ਜਦੋਂ ਅਸੀਂ ਇਹਨਾਂ ਨੂੰ ਘੰਟੇ ਵਗੈਰਾ ਭੇਜਦੇ ਸੀ ਨਾ ਜੀ, ਸਾਡੀ ਬਿਊਰੋਕਰੈਟ ਨਾਲ ਮੀਟਿੰਗ ਹੋਈ ਜੀ, ਉੱਥੇ ਉਹ ਜਦੋਂ ਉਹਨਾਂ ਨੇ ਕਿਸੇ ਬੰਦੇ ਨੇ, ਕਿਵੇਂ ਹੁਣ ਉਹ ਬੰਦਾ ਵੀ ਏਡਾ ਪਾਗਲ ਤਾਂ ਹੈ ਨੀਗਾ, ਜਿਹਨੇ ਭੇਜਤੇ ਜੀ, ਉਹਨੇ ਕਿਤੇ ਨਾ 80 ਘੰਟੇ ਲਾ ਕੇ ਭੇਜਤੇ ਵੀ ਮੈਂ ਟਰੈਕਟ ਧੋਤੇ, ਉਹ ਤਾਂ ਪੂਰੀ ਵਰਡਿੰਗ ਜਾਂ ਨਹੀਂ ਲਿਖੀ ਗਈ ਜਾਂ ਲਿਖੀ ਗਈ ਜਾਂ ਉਹਨੇ ਜਾਣ ਕੇ ਭੇਜੇ ਵਟ ਐਵਰ, ਉੱਥੇ ਉਹਨੇ ਇੱਕ ਥਰੈਟਾਂ ਨੂੰ ਕਹਿੰਦਾ, ਅਸੀਂ ਕਹਿੰਦਾ ਆਡਿਟ ਕਰਾਂਗੇ ਸਾਰਿਆਂ ਨੂੰ, ਕਹਿੰਦਾ ਜੇ ਤੁਸੀਂ ਇੰਨੇ ਪੈਸੇ ਮੰਗਦੇ ਹੋ। ਮੈਂ ਮੇਜ਼ ਤੇ ਹੱਥ ਮਾਰ ਕੇ ਕਿਹਾ, ਮੈਂ ਕਿਹਾ ਮੈਨੂੰ ਆਡਿਟ ਕਰ ਤੂੰ, 30 ਸਾਲ ਹੋ ਗਏ ਮੈਨੂੰ ਆਏ ਨੂੰ। ਅੱਛਾ ਢਿੱਲੋਂ ਸਾਹਿਬ, ਅਖੀਰ 'ਚ ਹੁਣ ਇਹ ਦੱਸੋ ਵੀ ਗੱਲ ਕਿੱਥੇ ਖੜੀ, ਜੇ ਇਹਨੂੰ ਅੱਗੇ ਆਪਾਂ ਤੋਰਨਾ ਤਾਂ ਕੀ ਕੀਤਾ ਜਾਵੇ? ਅਤੇ ਲੋਕਲ ਜਿਹੜੇ ਪ੍ਰੋਵਿੰਸ਼ਲ ਸਾਡੇ ਲੀਡਰ ਸੀ, ਖੈਰ ਮੈਂ ਇੱਕ ਗੱਲ ਦੀ ਤਾਂ ਪ੍ਰੋੜਤਾ ਕਰਾਂ ਵੀ ਜਗਰੂਪ ਸਿੰਘ ਬਰਾੜ ਹੋਣੀ ਸਾਰਿਆਂ ਸਮਿਆਂ 'ਚ ਤੁਹਾਡੇ ਕੋਲ ਪਹੁੰਚਦੇ ਰਹੇ ਨੇ, ਪੰਜਾਬੀਆਂ ਦੇ ਵਿੱਚੋਂ MLA, ਅਤੇ ਨਾਲ ਬਰੂਸ ਮੈਨਮਨ ਜਿਹੜੇ ਨੇ ਉਹ ਵੀ ਰਹੇ ਨੇ, ਅਤੇ ਦੇਵ ਸਿੱਧੂ ਨੇ ਬਹੁਤ ਜ਼ਿਆਦਾ ਕੰਮ ਕੀਤਾ ਤੁਹਾਡੇ ਲਈ, ਅਤੇ ਹੁਣ ਕੀ ਹੋਰ ਕੀ ਕੀਤਾ ਜਾਵੇ ਵੀ ਇਹ ਗੱਲ ਕਿਸੇ ਪਾਸੇ ਤੁਰੇ, ਅਤੇ ਕਿਸ ਤਰ੍ਹਾਂ ਚਾਹੁੰਦੇ ਹੋ ਤੁਸੀਂ? ਹਾਂਜੀ, ਜਿਹੜੇ ਜਿਵੇਂ ਤੁਸੀਂ ਜਿੰਨੇ ਵੀ ਆਪਣੇ ਇਹ ਪੋਲੀਟੀਸ਼ੀਅਨ ਸੀਗੇ, ਜਿਵੇਂ ਸਰਦਾਰ ਜਗਰੂਪ ਸਿੰਘ ਬਰਾੜ ਲਾ ਲਓ ਜਾਂ ਦੇਵ ਸਿੱਧੂ ਲਾ ਲਓ, ਈਵਨ ਮਨਜੀਤ ਸੋਹੀ ਸੀਗੇ, ਉਹਨਾਂ ਨੇ ਸਾਡੇ ਘਰਾਂ ਦੀਆਂ ਇੰਸਪੈਕਸ਼ਨਾਂ ਕੀਤੀਆਂ ਜਾ ਕੇ, ਮੈਂ ਕੱਲ੍ਹ ਵੀ ਦੱਸਿਆ ਸੀਗਾ, ਬਹੁਤ ਸਾਡੀ ਹੈਲਪ ਕੀਤੀ, ਉਹ ਸਿਟੀ 'ਚ ਇੰਸਪੈਕਟਰ ਰਹੇ ਆ ਸਾਰਾ, ਉਹਨਾਂ ਨੇ ਸਾਨੂੰ ਦੱਸਿਆ ਵੀ ਤੁਹਾਨੂੰ ਕੀ ਕਰਨਾ ਚਾਹੀਦਾ। ਇਸ ਤਰੀਕੇ ਨਾਲ ਤਾਂ ਸਾਡੀ ਹੈਲਪ ਹੋਈ ਆ ਜੀ ਬਹੁਤ, ਜਿਵੇਂ ਦੇਵ ਸਿੱਧੂ ਨੇ ਸਾਨੂੰ ਹਰੇਕ ਈਮੇਲ ਕਰਨੀ, ਜਿੱਥੇ ਸਾਨੂੰ ਕੋਈ ਇੰਗਲਿਸ਼ ਪ੍ਰੋਬਲਮ ਆਉਂਦੀ ਸੀ ਉੱਥੇ ਵੀ ਸਾਡੀ ਹੈਲਪ ਕਰਨੀ, ਸਾਡੇ ਕੋਈ ਪੇਪਰ ਵਰਕ ਸਾਨੂੰ ਪ੍ਰਿੰਟ ਕਰਕੇ ਦੇਣੇ, ਮੀਟਿੰਗ ਕਰਾਉਣੀਆਂ MLA MPਾਂ ਨਾਲ, ਇਹ ਚੀਜ਼ਾਂ ਸਾਨੂੰ ਬਹੁਤ ਹੋਈਆਂ ਜੀ। ਸਾਡਾ ਜਿਵੇਂ ਇਹਨਾਂ ਪ੍ਰਤੀ ਅਸੀਂ ਬੜੇ ਹੈਪੀ ਹਾਂ, ਅਸੀਂ ਸ਼ੁਕਰਾਨਾ ਵੀ ਕੀਤਾ ਜੀ ਕੱਲ੍ਹ ਸਾਰਿਆਂ ਦਾ, ਸਾਡਾ ਮਕਸਦ ਇਹ ਸੀਗਾ ਵੀ ਜਿਹੜੇ ਬੰਦਿਆਂ ਨੇ ਜਿਵੇਂ ਮੀਟ ਕੀਤੇ ਸਾਰੇ ਨੇ, ਚੱਕਰ ਸਾਡਾ ਹੁਣ ਗਵਰਨਮੈਂਟ ਨਾਲ ਹੈ ਜੀ। ਹੁਣ ਉਹਨਾਂ ਬੰਦਿਆਂ ਦਾ ਕਸੂਰ ਕੀ ਹੈ ਜੀ? ਜੇ ਹੁਣ ਜੇ ਤਾਂ ਉਹ ਬੰਦਿਆਂ ਨੇ ਆਪ ਬੂਟੇ ਪੱਟ ਕੇ ਪੈਸੇ ਮੰਗਦੇ ਹੁਣ ਤਾਂ ਕਹਿਣ, ਉਹ ਤਾਂ ਉਹਨਾਂ ਦੀ ਇੰਸ਼ੋਰੈਂਸ ਹੈਗੀ ਸੀ ਜਾਂ ਨਹੀਂ ਸੀਗੀ, ਉਹ ਤਾਂ ਆਪਦੇ ਘਰੇ ਰਾਜੇ ਸੀਗੇ ਜੀ।
ਇਹ ਵੀ ਇਹਨਾਂ ਦਾ ਹੁਣ ਪਲਾਂਟ ਹੀ ਇੰਨਾ ਮਹਿੰਗਾ ਜੀ, ਅਸੀਂ ਗਵਰਨਮੈਂਟ ਤੋਂ ਹਜੇ ਵੀ ਅਸੀਂ ਇਹ ਕਹਿੰਦੇ ਹਾਂ ਕਿ ਸਾਡੀ ਹੈਲਪ ਕਰਨ, ਜਿੰਨਾ ਸਾਡਾ ਬਣਦਾ ਹੱਕ ਹੈ ਸਾਨੂੰ ਉਹ ਦੇਣ, ਕੁਛ ਪਲਾਂਟ ਦੀ ਸਬਸਿਡੀ ਮਿਲੇ ਹੈ ਨਾ ਜੀ, ਪਰ ਪਲਾਂਟ ਕੁਛ ਨਾ ਕੁਛ ਮਿਲਣਾ ਚਾਹੀਦਾ, ਪਰ ਪਲਾਂਟ ਕੁਛ ਮਿਲੇ ਜੀ। ਇਹਨਾਂ ਨੂੰ ਪਤਾ ਹੁਣ ਇਨਫਲੇਸ਼ਨ ਦੇ ਹਿਸਾਬ ਨਾਲ ਜੀ, ਜੇ ਘਰਾਂ ਦਾ $1,00,000 ਵਧਾ ਸਕਦੇ ਆ ਤੇ ਇਹਨਾਂ ਨੂੰ ਫਾਰਮਰਾਂ ਦਾ ਵੀ ਅਮਾਊਂਟ ਵਧਾਉਣਾ ਚਾਹੀਦਾ ਜੀ। ਹੁਣ ਸਾਡਸਟ ਕਿੰਨਾ ਉਹ ਬੂਰਾ ਵੱਢਣਾ ਪੈਂਦਾ ਜੀ, ਇੱਕ ਟਰੱਕ ਇੱਕ ਏਕੜ ਧੌਂ ਪੈਂਦਾ, ਇੱਕ ਟਰੱਕ ਉੱਤੇ ਪਾਉਣਾ ਪੈਂਦਾ ਬੂਰੇ ਦਾ। ਫਿਰ ਤੁਸੀਂ ਦੂਜੀ ਗੱਲ ਇਹ ਦੇਖੋ ਜੀ, ਹੁਣ ਪਾਣੀ ਦਾ ਹਜੇ ਇਹਨਾਂ ਨੇ ਕੋਈ ਬੰਦੋਬਸਤ ਨੀ ਕੀਤਾ। ਹੁਣ ਤਾਂ ਪਲਾਂਟ ਸਾਡੇ ਵੱਡੇ ਸੀਗੇ ਜੀ, ਨਹੀਂ ਡੁੱਬਦੇ, ਜੇ ਹੁਣ ਕੱਲ 2 ਫੁੱਟ ਵੀ ਪਾਣੀ ਆਉਂਦਾ ਹੁਣ ਨਿੱਕੀ ਬੇਰੀ ਨੇ ਤਾਂ ਉਹ ਛੇਤੀ ਛੇਤੀ ਮਰਨਾ ਜੀ, ਛੇਤੀ ਜਦੋਂ ਪਾਣੀ ਨਹੀਂ ਵੀ ਆਉਂਦਾ ਕੋਈ। ਇਹਨਾਂ ਨੇ ਹਜੇ ਉਹ ਡਾਇਕ ਤੇ ਬਜਰੀ ਤਾਂ ਇਹ ਪਾਈ ਜਾਂਦੇ ਹੈਗੇ ਜੀ, ਉੱਥੇ ਸੀਮੈਂਟ ਵੀ ਭਰੀ ਜਾਂਦੇ ਆ ਜਿੱਥੇ ਇੱਕ ਥਾਂ ਤੋਂ ਟੁੱਟੀ ਆ। ਗੱਲ ਇਹ ਨੀਗੀ ਜੀ, ਹੁਣ ਇੱਥੋਂ ਤਾਂ ਬੰਨੀ ਜਾਣ, ਹੁਣ ਗਾਂਹ ਮੂਹਰੇ ਨਿਕਲਣ ਦਾ ਥਾਂ ਨਾ ਹੋਵੇ। ਜੇ ਮਾਲਟਨ ਨੇ ਮੈਨੂੰ, ਜਿਹੜੇ ਮੇਰੇ ਨੇਬਰ ਹੈਗੇ ਆ, ਉਹਨਾਂ ਨੇ ਮੈਨੂੰ ਗੱਲ ਦੱਸੀ, ਕਹਿੰਦਾ ਜੈਸ, ਕਹਿੰਦਾ ਜੇ ਕਹਿੰਦਾ ਇਹਦਾ ਫਲੋ ਵਧਾਉਂਦੇ ਆ ਨਾ, ਮੂਹਰੋਂ ਪੰਪ ਪਾਣੀ ਨੀ ਹੋਲਡ ਕਰਦੇ। ਅੱਛਾ, ਦੂਜੇ ਫਾਰਮਰ ਸੀ ਉਹਨਾਂ ਬਾਰੇ ਵੀ ਦੱਸ ਜਿਓ ਮੈਨੂੰ, ਗਾਵਾਂ ਦੇ ਸੂਰਾਂ ਦੇ ਪੋਲਟਰੀ ਵਾਲੇ, ਉਹ ਕਿਵੇਂ ਰਹੇ? ਗਵਾਂਢੀ ਤੁਹਾਨੂੰ ਦੱਸਦੇ ਸੀ ਜਿਹਨੇ ਕਿਹਾ ਸੀ ਵੀ ਆਪਣਾ ਹੀਲਾ ਕਰ ਲਿਓ, ਅਸੀਂ ਕਰ ਲਿਆ ਆਪਣਾ। ਹਾਂ, ਉਹ ਤਾਂ ਅੱਜ ਵੀ ਕਹਿੰਦੇ ਆ ਜੀ, ਹੁਣ ਆਪਾਂ ਸਾਨੂੰ ਜਾਇਜ਼ ਨੀ ਜੀ। ਮੈਂ ਕਹਿੰਦਾ ਜੇ ਕਿਸੇ ਨੂੰ $5 ਦਿੱਤੇ ਨਾ, ਉਹਨਾਂ ਦਾ ਦਸਾਂ ਦਾ ਹੱਕ ਬਣਦਾ, ਦੱਸ ਦੇਣ, ਹਨਾ ਜੀ। ਹੁਣ ਦੇਖੋ ਜੀ, ਜਿਹੜੇ ਘਾਹ ਵਾਲੇ ਸੀ ਜਾਂ ਫੁੱਲਾਂ ਵਾਲੇ ਸੀ ਜਾਂ ਹੋਰ ਸੀ, ਉਹਨਾਂ ਨੇ ਉਹਨਾਂ ਨੂੰ 35-35, 40-40 ਹਜ਼ਾਰ ਏਕੜ। ਮੈਂ ਪਹਿਲਾਂ ਵੀ ਇੱਕ ਵਾਰੀ ਸੋਨਾ ਰੇਡੀਓ ਤੇ ਗੱਲ ਕੀਤੀ ਸੀ, ਮੈਨੂੰ ਉੱਥੇ ਜਿੱਥੇ ਮੈਂ ਕੰਮ ਕਰਦਾ ਸੀ ਉਹ ਮੁੰਡੇ ਦੇ ਨੇਬਰ ਸੀ, ਜੀਵਰ ਮਾਲਕ, ਦੇਖੋ ਉੱਥੇ ਉੱਥੇ ਗੱਲ ਹੋਈ ਸੀ। ਉਹ ਕਹਿੰਦੇ ਸਾਨੂੰ ਇੰਨੇ ਪੈਸੇ ਮਿਲੇ, ਦੇਵ ਸਿੱਧੂ ਨਾਲ ਗੱਲ ਹੁੰਦੀ ਹੈ ਇੱਕ ਗੋਰੇ ਦੀ ਇਹਦੇ ਨੇਬਰ ਨਾਲ, ਉਹ ਕਹਿੰਦਾ ਤੁਹਾਡਾ ਤੁਹਾਨੂੰ ਹੱਕ ਨੀ ਮਿਲ ਰਿਹਾ, ਕਹਿੰਦਾ ਸਾਨੂੰ ਡੇਅਰੀ ਫਾਰਮ ਨੂੰ ਕੋਈ ਪ੍ਰੋਬਲਮ ਨੀ, ਪੋਲਟਰੀ ਫਾਰਮ ਨੂੰ ਕੋਈ ਪ੍ਰੋਬਲਮ ਨੀ, ਨਾ ਜਿਹੜੇ ਆ ਫੁੱਲਾਂ ਵਾਲੇ ਸੀਗੇ ਜੀ ਜਾਂ ਜਿਹਨਾਂ ਦਾ ਗਾਰਲਕ ਸੀ, ਕਿਸੇ ਚੀਜ਼ ਨੂੰ ਹਰੇਕ ਬੰਦਿਆਂ ਨੂੰ ਪੂਰੇ ਪੂਰੇ ਪੈਸੇ ਦਿੱਤੇ ਜੀ। ਹੁਣ ਸਾਡੀ ਫਸਲ ਹੈਗੀ ਆ ਜੀ 10 ਸਾਲਾਂ ਬਾਅਦ ਆਉਣ ਵਾਲੀ, 5 ਸਾਲਾਂ ਬਾਅਦ ਆਉਣ ਵਾਲੀ, ਅਸੀਂ ਹੁਣ ਇੰਨਾ ਚਿਰ ਅਸੀਂ ਕਿਵੇਂ ਸਰਵਾਈਵ ਕਰਾਂਗੇ? ਇਕੱਲਾ ਇਕੱਲਾ ਬੂਟਾ ਲਾ ਕੇ ਉਹਨੂੰ ਬੱਚਿਆਂ ਨੂੰ ਪਾਲਣਾ ਪੈਂਦਾ। ਕਿੰਨੇ ਫਾਰਮਰ ਮੇਰੇ ਵੀਰ ਸੁਣਦੇ ਆ, ਕਿੰਨੀ ਔਖੀ ਆ ਖੇਤੀ। ਬਿਲਕੁਲ ਜੀ, ਇੱਕ ਕੇਸਰ ਲਾਇਆ ਸੀ ਬਾਈ ਜੀ ਨੇ, ਉਹਨਾਂ ਦਾ ਵੀ ਉੱਥੇ ਉਹ ਉਹਨਾਂ ਦਾ ਵੀ ਸਾਰਾ ਨੁਕਸਾਨ ਹੋ ਗਿਆ ਜੀ। ਨੁਕਸਾਨ ਹੋ ਗਿਆ ਜੀ, ਮੇਰਾ ਬ੍ਰਦਰ ਹੈ ਜੀ, ਮੇਰੇ ਚਾਚਾ ਜੀ ਦਾ ਲੜਕਾ ਉਹ। ਹਾਂ ਬਿਲਕੁਲ, ਢਿੱਲੋਈ ਆ ਉਹਨਾਂ ਦਾ ਲਾਸਟ ਨੇਮ। ਯੈਸ ਯੈਸ ਬਿਲਕੁਲ, ਹਾਂਜੀ ਹਾਂਜੀ। ਉਹਦਾ ਹੁਣ ਇਹਨਾਂ ਚੀਜ਼ਾਂ, ਗਿੱਲ ਸਾਹਿਬ ਤੁਸੀਂ ਦੇਖੋ, ਕਈ ਹੁੰਦੇ ਆ ਧਰਨੇ ਹੁੰਦੇ ਆ ਜੀ, ਜਿਵੇਂ ਹੁਣ ਆਪਾਂ ਮਿਲ ਚ ਹੜਤਾਲ ਕਰਤੀ ਜਾਂ ਕੁਛ ਹੋਰ ਕਰਤਾ ਜਾਂ ਗਵਰਨਮੈਂਟ ਦੇ ਅਗੇਂਸਟ ਆਪਾਂ ਕੋਈ ਲਾ ਪਾਸ ਕਰਾਉਣਾ, ਉੱਥੇ ਗਵਰਨਮੈਂਟ ਆਪਦੀ ਸਫਾਈ ਰੱਖ ਸਕਦੀ ਹੈ, ਨਹੀਂ ਜੀ ਸਾਨੂੰ ਅਸੀਂ ਇਹ ਅਲਾਊਡ ਨਹੀਂ ਕਰਦੇ, ਤੁਸੀਂ ਇਹ ਨਹੀਂ ਕਰ ਸਕਦੇ। ਅਸੀਂ 1 ਸੈਂਟ ਵੱਧ ਨੀ ਮੰਗਦੇ ਜੀ, ਨਾ ਅਸੀਂ ਇਹਨਾਂ ਨਾਲ ਕੋਈ ਆਰਗੂਮੈਂਟ ਕਰਦੇ ਹਾਂ। ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ ਜੀ। ਜੇ ਸਾਡਾ ਬੂਟਾ ਅੱਜ $6 ਦਾ, ਤਾਂ ਇਹਨਾਂ ਨੂੰ $6 ਪੇ ਕਰਨੇ ਚਾਹੀਦੇ, ਜੇ ਸਾਡਾ 3 ਦਾ ਤਾਂ ਸਾਨੂੰ 3। ਅਸੀਂ ਤਾਂ ਇਹਨਾਂ ਨੂੰ ਇਹ ਵੀ ਕਿਹਾ ਸੀਗਾ, ਇੱਥੇ ਜਿਹੜਾ ਇੰਸ਼ੋਰੈਂਸ ਏਜੰਟ ਜਿਹਦੇ ਕੋਲ ਅਸੀਂ ਜਾਂਦੇ ਹੋਏ ਕਲੇਮ ਕਰਨ, ਅਸੀਂ ਕਿਹਾ ਸੀਗਾ, ਉਹ ਸਾਡੇ ਤੇ ਡਾਊਟ ਕਰਦੇ ਸੀ, ਅਸੀਂ ਕਿਹਾ ਸੀ ਕੁਛ ਨੀ ਮੰਗਦੇ, ਬੂਟੇ ਲਿਆ ਦੇ, ਸਾਨੂੰ ਚਾਬੀ ਫੜਾ ਦੇ, ਸਾਨੂੰ ਸਾਡੇ ਸਾਡਾ ਫਾਰਮ ਰੈਡੀ ਕਰਕੇ ਪਲਾਂਟ ਲਾ ਕੇ ਸਾਨੂੰ ਚਾਬੀ ਫੜਾ ਦਿਓ, ਚਾਹੇ ਤੁਸੀਂ $1 ਚਲਵਾ ਦਿਓ, ਚਾਹੇ 100 ਚਲਵਾ ਦਿਓ। ਫਿਰ ਇਸ ਨੂੰ ਕੰਟੀਨਿਊ ਰੱਖਣਾ ਪੈਣਾ ਜੀ, ਇਸ ਗੱਲ ਨੂੰ ਹੁਣ ਇਹਦੇ ਤੇ ਰੱਖਾਂਗੇ ਜੀ। ਬਿਲਕੁਲ, ਹੁਣ ਬੰਦੇ ਜੀ ਜਿਹੜੇ ਬੰਦੇ ਹੁਣ ਘਰੋਂ ਬੇਘਰ ਹੈਗੇ ਆ ਜੀ, ਹੁਣ ਉਹ ਬੰਦੇ ਤਾਂ ਇਹ ਵੀ ਕਹਿੰਦੇ ਆ, ਹੁਣ ਉਹਨਾਂ ਨੂੰ ਗੁੱਸਾ ਵੀ ਆਉਂਦਾ, ਉਹਨਾਂ ਦਾ ਗੁੱਸਾ ਵੀ ਜਾਇਜ਼ ਆ ਜੀ। ਹੁਣ ਜਿਵੇਂ ਮੈਂ ਬੋਲਦਾ ਕਰਕੇ ਮੈਨੂੰ ਹੀ ਫੋਨ ਕਰਨੇ, ਮੈਨੂੰ ਸਾਰਾ ਕੁਛ, ਉਹਨਾਂ ਨੂੰ ਆਏ ਆ ਵੀ ਹੁਣ ਤੁਸੀਂ ਸਾਡੀ ਗੱਲ ਨੀ ਕਰਦੇ ਹਨਾ, ਜਾਂ ਕੁਛ ਆਏ ਨੀ ਕਰਦੇ, ਹੁਣ ਦੁੱਖ ਤਾਂ ਲੱਗਦਾ ਜੀ, ਇੱਕ ਬੰਦਾ ਉੱਦਾਂ ਹੀ ਤੁਰਿਆ ਫਿਰਦਾ ਹਨਾ ਜੀ। ਹੁਣ ਬੰਦੇ ਆਏ ਕਹਿੰਦੇ ਆ ਜੀ, ਫਿਰ ਜੇ ਕੋਈ ਨਾ ਹੀ ਗੱਲ ਬਣੀ ਵੀ ਫਿਰ ਅਸੀਂ ਪ੍ਰੋਟੈਸਟ ਕਰਾਂਗੇ, ਜੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਤਾਂ। ਬਿਲਕੁਲ ਠੀਕ ਹੈ, ਅਸੀਂ ਹਾਂਜੀ ਇਹ ਚੀਜ਼ਾਂ ਤੋਂ ਪਹਿਲਾਂ ਜੀ ਤੁਸੀਂ ਦੇਖੋ ਜੀ, ਕਿੰਨੇ ਵਾਰੀ ਆਪਣੇ ਲੜਾਈਆਂ ਹੋਈਆਂ, ਗਵਰਨਮੈਂਟ ਤੋਂ ਚੀਜ਼ਾਂ ਲੈਣ ਲਈ ਸਟ੍ਰਾਈਕਾਂ ਹੁੰਦੀਆਂ, ਕੀ ਕੁਛ ਹੁੰਦਾ ਜੀ। ਤੁਸੀਂ ਪਹਿਲੀ ਵੀ ਇਹ ਦੇਖਿਆ ਹੋਣਾ ਸੀ, ਫਾਰਮਰ ਕੋਈ ਹਾਈਪਰ ਨਹੀਂ ਹੋਈ, ਕੋਈ ਕਿਸੇ ਨੂੰ ਚੰਗੀ ਮਾੜੀ ਗੱਲ ਨਹੀਂ ਕਹੀ, ਅਸੀਂ ਆਪਦਾ ਇਹਨਾਂ ਨਾਲ ਕਾਨੂੰਨੀ ਤੌਰ ਤੇ ਪੇਪਰ ਵਰਕ ਇਹਨਾਂ ਨੂੰ ਦੇ ਕੇ ਨਾਈਸਲੀ ਤੁਹਾਡੇ ਨਾਲ ਮੀਡੀਆ ਰਾਹੀਂ ਅਸੀਂ ਇਹਨਾਂ ਨੂੰ ਸਨੇਹ ਦਿੰਦੇ ਰਹੇ, ਅਸੀਂ ਕੋਈ ਇਹੋ ਜਿਹਾ ਸਟੈਪ ਨੀ ਲਿਆ। ਮੈਨੂੰ ਕਹਿੰਦੇ ਸਾਹਿਬ ਨੇ ਇੱਕ ਵਾਰੀ ਪੁੱਛਿਆ ਸੀਗਾ ਵੀ ਉੱਥੇ ਕੇਸ ਹੋਇਆ ਤੁਸੀਂ ਕਿਵੇਂ ਕਰੋਗੇ, ਮੈਂ ਕਿਹਾ ਵੀ ਅਸੀਂ ਨੀ ਕਰਨਾ, ਮੈਨੂੰ ਕਹਿੰਦੇ ਕਾਹਤੋਂ, ਮੈਂ ਕਿਹਾ ਵੀ ਹਜੇ ਗਵਰਨਮੈਂਟ ਨੇ ਕੋਈ ਫੈਸਲਾ ਨੀ ਲਿਆ ਸਾਡੇ ਪ੍ਰਤੀ, ਅਸੀਂ ਉਦੋਂ ਪਹਿਲਾਂ ਕਿਵੇਂ ਕੇਸ ਕਰੀਏ, ਅਸੀਂ ਆਪਦੇ ਲਈ ਕੋਈ ਇਹੋ ਜਿਹਾ ਸਟੈਪ ਨੀ ਲੈਣਾ ਚਾਹੁੰਦੇ, ਨਾ ਅਸੀਂ ਲੋਕਾਂ ਦੇ ਵਿੱਚ ਤਮਾਸ਼ਾ ਬਣਨਾ ਚਾਹੁੰਦੇ ਹਾਂ। ਪਰ ਜਦੋਂ ਬੰਦੇ ਦਾ ਕੋਈ ਹੀਲਾ ਹੀ ਨਾ ਚੱਲੇ ਜੀ, ਫਿਰ ਤਾਂ ਕੁਛ ਕਰਨਾ ਪਊਗਾ ਨਾ। ਮੈਂ ਤਾਂ ਜਾਰੀ ਨੀ ਨਾ ਸਕਦਾ ਜੀ ਇਹ ਚੀਜ਼, ਜਦੋਂ ਮੇਰਾ ਨੁਕਸਾਨ ਨੀ, ਮੈਂ ਮੇਰੀ ਗਲਤੀ ਨਾਲ ਹੋਇਆ, ਕੋਈ ਤੀਜਾ ਬੰਦਾ ਆ ਕੇ ਮੇਰੇ ਘਰੇ ਨੁਕਸਾਨ ਕਰਦਾ, ਤੁਸੀਂ ਕਿਵੇਂ ਜਰ ਲਓ?
ਬਿਲਕੁਲ ਠੀਕ ਆ ਜੀ, ਧੰਨਵਾਦ ਜਸਵੰਤ ਸਿੰਘ ਜੀ, ਤੇ ਇਸ ਨੂੰ ਕੰਟੀਨਿਊ ਰੱਖਾਂਗੇ, ਜਦ ਵੀ ਕੋਈ ਸੁਨੇਹਾ ਆਪਾਂ ਦੇਣਾ ਅੱਗੇ ਗੱਲ ਤੋਰਨੀ ਆ ਜ਼ਰੂਰ ਜੀ। ਤੁਸੀਂ ਜਿਵੇਂ ਬੰਦੇ ਸਾਡੇ ਸੁਨੇਹ ਗਾਂ ਪਹੁੰਚਾ ਸਕਦੇ ਆ, ਸਾਡੀ ਜਿੰਨੀ ਅੱਗੇ ਹੈਲਪ ਕੀਤੀ ਆ, ਪਲੀਜ਼ ਜ਼ਰੂਰ ਸਾਡਾ ਬਿਲਕੁਲ ਜ਼ਰੂਰ ਭੇਜਾਂਗੇ, ਇਹਨਾਂ ਨੂੰ ਸਮਝਾਓ ਜੀ, ਹੈਨਾ ਬਿਲਕੁਲ, ਤੇ ਇਹ ਅੱਜ ਸਾਡੇ ਤੇ ਆ, ਕੱਲ ਨੂੰ ਕਿਸੇ ਹੋਰ ਭੈਣ ਭਰਾ ਤੇ ਵੀ ਆ ਸਕਦੀ ਆ ਇਹ ਚੀਜ਼। ਇਹ ਆਪਾਂ ਨੂੰ ਤਕੜੇ ਹੋ ਕੇ ਸਾਰਿਆਂ ਨੂੰ ਰਲ ਕੇ ਆਪਣੇ ਰਾਈਟਸ ਹੈਗੇ ਜਿਹੜੇ ਉਹਨਾਂ ਲਈ ਆਪਾਂ ਨੂੰ ਖੜਨਾ ਚਾਹੀਦਾ ਤੇ ਗੱਲਬਾਤ ਬਿਲਕੁਲ ਖੜਨਾ ਚਾਹੀਦਾ ਬਿਲਕੁਲ। ਧੰਨਵਾਦ ਬਹੁਤ ਬਹੁਤ। ਹਾਂਜੀ ਥੈਂਕ ਯੂ ਵੀਰ ਜੀ ਤੁਹਾਡਾ ਬਹੁਤ ਧੰਨਵਾਦ। ਓਕੇ ਥੈਂਕ ਯੂ। ਸਰ ਜਸਵੰਤ ਸਿੰਘ ਢਿੱਲੋਂ ਗੱਲਬਾਤ ਕਰ ਰਹੇ ਸੀ। ਇਹੀ ਮੈਂ ਟਰੱਸਟ ਦੀ ਗੱਲ ਅਗਲੇ ਘੰਟੇ 'ਚ ਕਰਨੀ ਹੈ ਕਿ ਇਹੀ ਬਸ ਭਰੋਸਾ ਵੀ ਕੈਨੇਡਾ ਬੈਠੇ ਹਾਂ, ਇੱਥੇ ਸਾਡੀ ਜਾਨ ਮਾਲ ਦੀ ਜਿਹੜੀ ਹੈ ਉਹ ਸਰਕਾਰਾਂ ਜ਼ਿੰਮੇਵਾਰ ਨੇ, ਸੂਬੇ ਅਤੇ ਸ਼ਹਿਰ ਅਤੇ ਦੇਸ਼ ਦੀਆਂ। ਜਿੱਥੇ ਉਹ ਬ੍ਰੀਚ ਆਫ ਟਰੱਸਟ, ਜਿੱਥੇ ਭਰੋਸਾ ਟੁੱਟ ਗਿਆ, ਬੰਦੇ ਰਹਿਣਗੇ ਕਿਉਂ? ਅਮਰੀਕਾ ਦਾ ਡਾਲਰ ਕਿਉਂ ਨਹੀਂ ਹਿੱਲਦਾ? ਕਾਰਨ ਹੈ ਵੀ ਅਮਰੀਕਾ ਸਟਰੋਂਗ ਹੈ। ਜੇ ਅਮਰੀਕਾ ਸਟਰੋਂਗ ਦਾ ਭਰਮ ਟੁੱਟ ਜਾਵੇ, ਬ੍ਰੀਚ ਆਫ ਟਰੱਸਟ ਹੋ ਜਾਵੇ, ਡਾਲਰ ਕੱਲ੍ਹ ਨੂੰ ਉੱਡ ਜੂ। ਇਹ ਬ੍ਰੀਚ ਆਫ ਟਰੱਸਟ ਹੈ ਜਿਹੜਾ, ਇਹ ਕਦੇ ਵੀ ਭਰੋਸਾ ਨਹੀਂ ਟੁੱਟਣਾ ਚਾਹੀਦਾ, ਨਾ ਸਰਕਾਰਾਂ ਦਾ, ਨਾ ਇਨਸਾਨਾਂ ਦਾ, ਨਾ ਘਰ ਦਾ, ਨਾ ਦੋਸਤੀ 'ਚ, ਨਾ ਕਿਤੇ ਕੰਮ 'ਤੇ। ਹਰ ਜਗ੍ਹਾ ਟਰੱਸਟ ਹੀ ਹੈ ਜਿਹਦੇ 'ਤੇ ਤੁਸੀਂ ਤੁਰੇ ਫਿਰਦੇ ਹੋ। ਇਹਦੇ 'ਤੇ ਅਗਲੇ ਹਿੱਸੇ 'ਚ ਗੱਲ ਕਰਾਂਗੇ, ਅਗਲੇ ਘੰਟੇ 'ਚ, ਆਖਰੀ ਘੰਟੇ 'ਚ ਤੁਸੀਂ ਵੀ ਸ਼ਾਮਿਲ ਹੋਣਾ ਨਾਲ ਮੇਅਰ ਦੀ ਇਸ ਖਬਰ ਦੇ ਬਾਰੇ, ਜਿਨ੍ਹਾਂ ਨੂੰ ਬਾਇਜ਼ਤ ਬਰੀ ਕੀਤਾ, ਪਬਲਿਕ ਮਿਸਚਿਫ ਦਾ ਉਹਦੇ 'ਤੇ ਉਹਨਾਂ ਨੂੰ ਚਾਰਜ ਕੀਤਾ ਸੀ। ਅਤੇ ਵਪਾਰਕ ਸੰਦੇਸ਼ਾਂ ਤੋਂ ਬਾਅਦ ਵਾਪਸ ਆ ਕੇ ਤੁਹਾਡੇ ਨਾਲ ਮੈਂ ਗੱਲਬਾਤ ਡੇਵਿਡ ਈਬੀ ਦੇ ਸਹੁੰ ਚੁੱਕ ਸਮਾਗਮ ਦੀ, ਨੌਜਵਾਨ ਵਿਦਿਆਰਥੀਆਂ ਦੇ ਮਰਨ ਦੀ ਜਿਹੜੀ ਗੱਲ ਹੈ ਉਹ ਕਰਨੀ ਹੈ। ਹੁਣੇ ਹੀ ਡਾਇਕ ਦੇ ਬਾਰੇ, ਫਲੱਡਿੰਗ ਦੇ ਬਾਰੇ ਫਿਰ ਕਿਸੇ ਨੇ, ਸਿਆਣੇ ਨੇ ਲਿਖ ਕੇ ਭੇਜਿਆ ਕਿ ਇਹ ਹੜ੍ਹਾਂ ਦਾ ਖਤਰਾ ਦੂਰ ਨਹੀਂ ਗਿਆ, ਅਤੇ ਕਾਨੂੰਨ ਆ ਜਿਹੜਾ ਉਹ ਫਰੇਜ਼ਰ ਰਿਵਰ ਨੂੰ ਡੂੰਘਾ ਕਰਨੋਂ ਰੋਕਦਾ, ਰੇਤਾ ਇਕੱਠਾ ਹੋ ਰਿਹਾ, ਡਾਇਕਸ ਨੇ ਜਿਹੜੇ, ਧੁੱਸੀ ਬੰਨ ਨੇ ਜਿਹੜੇ ਉੱਪਰੋਂ ਦਿਖਦੇ ਨੇ ਵਧੀਆ, ਪਰ ਥੱਲੇ ਉਹ ਜਿਹੜੇ ਨੇ ਬਿਲਕੁਲ ਖੁਰੇ ਪਏ ਨੇ। ਜਿੱਦਣ ਅਮਰੀਕਾ ਵਾਲੇ ਪਾਸਿਓਂ ਪਾਣੀ ਫੇਰ ਆ ਗਿਆ, ਇਹ ਧੁੱਸੀ ਬੰਨ ਫੇਰ ਟੁੱਟ ਜਾਣਾ। ਸੋ ਉਸ ਜਗ੍ਹਾ 'ਤੇ ਜਾ ਕੇ ਫਰੇਜ਼ਰ ਰਿਵਰ ਜਿਹੜਾ ਡੂੰਘਾ ਕਰਨਾ ਪੈਣਾ, ਰੇਤਾ ਇਕੱਠੀ ਹੋਈ ਹੈ, ਚੱਕਣੀ ਪੈਣੀ ਹੈ। ਸੋ ਇਹ ਕਿਸੇ ਐਕਸਪਰਟ ਨੇ ਜਿਹੜਾ ਇਹ ਲਿਖ ਕੇ ਭੇਜਿਆ। ਵਿਦਿਆਰਥੀਆਂ ਬਾਰੇ ਮੈਂ ਗੱਲਬਾਤ ਕਰਨੀ ਚਾਹੁੰਦਾ ਹਾਂ। ਪਿਛਲੇ 3 ਦਿਨਾਂ 'ਚ 2 ਸਾਡੇ ਨੌਜਵਾਨ ਬੱਚਿਆਂ ਦੀਆਂ ਮੌਤਾਂ ਹੋਈਆਂ ਨੇ। ਕੋਈ ਐਕਸੀਡੈਂਟ ਕੰਮ 'ਤੇ ਹੋ ਗਿਆ, ਉਹਦੇ ਮਾਪੇ ਬਿਲਕਦੇ ਨੇ, ਅੰਬਾਲੇ ਵਾਲੇ ਮੁੰਡੇ ਦੇ, ਇੱਥੇ ਆਏ ਇੱਕ ਗੱਤੇ ਵਾਲੀ ਫੈਕਟਰੀ ਜਿਹੜੀ ਬਾਕਸ ਬਣਾਉਂਦੀ ਹੈ ਉਹਦੇ ਵਿੱਚ ਉਹ ਕੰਮ ਕਰ ਰਿਹਾ ਸੀ, ਅਤੇ ਕਿਹਾ ਇਹ ਜਾ ਰਿਹਾ ਵੀ 5 ਫੁੱਟ ਦੀ ਮਸ਼ੀਨ ਤੋਂ ਇਹ ਡਿੱਗ ਪਿਆ। ਆਪਟੋਪਸੀ ਉਹਦਾ ਜਿਹੜਾ ਪੋਸਟਮਾਰਟਮ ਹੈ, ਅਤੇ ਉਸ ਤੋਂ ਬਾਅਦ ਵਰਕਸੇ BC ਨੇ ਕਿੰਨਾ ਕੁ ਇਹਦੇ 'ਤੇ ਸਮਾਂ ਲਾਉਣਾ ਹਲੇ ਕਦੋਂ ਦੱਸਣਗੇ। ਮਾਪੇ ਇੱਥੇ ਬੈਠੇ ਆ, ਇਹ ਜਿਹੜਿਆਂ ਦੇ ਪੁੱਤ ਮਰੇ ਆ ਉਹ ਮਾਪੇ ਇੱਥੇ ਨਹੀਂ, ਉਹ ਪੰਜਾਬ 'ਚ ਬੈਠੇ ਆ, ਇੱਕ ਤਾਂ ਇਕੱਲੀ ਮਾਤਾ ਹੀ ਆ। ਹੁਣ ਇਹਦੇ ਪਿੱਛੇ ਕਾਰਨ ਲਾਈਫ ਸਟਾਈਲ ਅਤੇ ਸਟਰੈਸ, ਵਧੀਆ ਖਾਣਾ ਪੀਣਾ ਨਾ ਹੋਇਆ, ਕਦੇ ਕੁਛ ਉਬਾਲ ਕੇ ਖਾ ਲਿਆ, ਕੋਈ ਫਾਸਟ ਫੂਡ ਖਾ ਲਿਆ, ਮੈਗੀ ਬਹੁਤ ਖਾਂਦੇ ਨੇ, ਮੈਗੀ ਉਬਾਲ ਕੇ ਖਾ ਲਈ, 4 ਆਂਡੇ ਖਾ ਲਏ, ਕਾਲਜਾਂ ਧਾਫੜਦੇ ਨੇ, ਹੁਣ 4 ਖੂੰਜੇ ਪਰੌਂਠੇ ਕਿੱਥੋਂ ਬਣਾ ਲੈਣੇ ਜਵਾਕ, ਤੁਰੇ ਆਉਂਦੇ ਖਾ ਗਏ। ਸਭ ਤੋਂ ਵੱਡੀ ਮਾਨਸਿਕ ਜਿਹੜੀ ਸਥਿਤੀ ਹੈ ਇਹਨਾਂ ਦੀ, ਬਹੁਤ ਪ੍ਰੈਸ਼ਰ 'ਚ ਨੇ, ਖਰਚੇ, ਵਰਕ ਪਰਮਿਟ ਖਰੀਦਣ ਦੇ ਖਰਚੇ, ਉਸ ਤੋਂ ਬਾਅਦ ਇੰਪਲੋਇਰ ਲੈਟਰ ਲੈਣ ਦਾ ਕੋਈ 5,000, ਕੋਈ 7,000, LMIA 40,000, 50,000, ਇਹ ਕਿੱਥੋਂ ਜਵਾਕ ਕਿਵੇਂ ਬਚਣਗੇ? ਵੀਰਵਾਰ ਦੇ ਟਾਕ ਸ਼ੋਅ ਦੇ ਵਿੱਚ ਅਮਿਤ ਅਰੋੜਾ ਦੀ ਗੱਲ ਜਦ ਮੈਂ ਕੀਤੀ, ਉਹਦੇ ਬਾਅਦ ਜਿਹੜੇ ਵੀਕਐਂਡ 'ਤੇ ਸੁਨੇਹੇ ਤੁਹਾਡੇ ਆਏ ਨੇ, ਮੈਂ ਹੈਰਾਨ ਹਾਂ ਵੀ ਸਾਡਾ ਯਾਰ ਭਾਈਚਾਰਾ ਕਿੱਥੇ ਰਹਿ ਰਿਹਾ। ਅਸੀਂ ਤਾਂ ਗੁਲਾਮੀ ਦੇ ਵਿੱਚ ਇੰਨੇ ਬੈਠੇ ਹਾਂ, ਲੱਖ ਲੱਖ ਡਾਲਰ ਖਰਚ ਕੇ। ਉਹ ਬੰਦੇ ਕਹਿੰਦੇ, ਇੱਕ ਪਰਿਵਾਰ ਨੇ ਗੱਲ ਕੀਤੀ ਮੇਰੇ ਨਾਲ, ਵਿਜ਼ਿਟ 'ਤੇ ਆਏ, ਪਹਿਲਾ ਪਰਮਿਟ ਜਿਹੜਾ
ਉਹ 12-15 ਹਜ਼ਾਰ ਦਾ, ਦੂਜਾ ਪਰਮਿਟ 25 ਹਜ਼ਾਰ ਦਾ, ਉਹ ਜਿਹੜੇ ਫੀਸੇ ਦਾ ਲਿਆ ਉਹ ਫੀਸਾਂ ਕਾਗਜ਼ਾਂ ਦੇ ਵਿੱਚ ਹੀ ਆ, ਕਹਿੰਦੇ ਕੰਮ ਜਿੱਥੇ ਮਰਜ਼ੀ ਕਰੀ ਜਾਓ। ਇਹ ਤੀਜਾ ਫਾਰਮਾਂ 'ਚ ਨੂੰ ਲੈ ਗਿਆ $25,000, ਚੌਥਾ ਹੁਣ ਅਲਬਰਟਾ 'ਚ ਲਿਆ $30,000-32,000, $25,000। ਕਾਲਜਾਂ ਦੀਆਂ ਫੀਸਾਂ $10,000-10,000 ਦੀਆਂ, ਬਈ ਤੁਸੀਂ ਇੱਥੇ 10,000 ਜਵਾਕ 3-3 ਮਹੀਨੇ ਦੇ ਕੁੱਛੜ ਚੱਕ ਕੇ, ਉਹ ਕਹਿੰਦੇ ਤੁਸੀਂ ਇੱਥੇ ਆਇਓ ਨਾ, ਤੁਹਾਨੂੰ ਇਹਦੇ 'ਤੇ ਇਹਦੇ ਇੱਥੇ ਕਰਾ ਲਓ ਤੁਸੀਂ ਦਾਖਲਾ, ਦਾਖਲਾ ਕਰਾਉਣ ਤੋਂ ਬਾਅਦ ਤੁਹਾਨੂੰ ਆਉਣ ਦੀ ਲੋੜ, ਤੁਹਾਨੂੰ ਸਰਟੀਫਿਕੇਟ ਦੇ ਦੇਣਗੇ। ਜਦ 10,000 ਭਰਤਾ, ਉਹ ਕਹਿੰਦੇ ਨਾ ਨਾ ਕਾਲਜ ਆਉਣਾ ਪੈਣਾ, ਕਿਉਂਕਿ ਫੀਸ ਆ ਗਈ, ਫੀਸ ਦੇ ਵਿੱਚੋਂ ਹਿੱਸਾ ਪੱਤੀ ਹੋ ਗਈ। ਹੁਣ ਇੱਕੋ ਹੀ ਬੇਨਤੀ ਹੈ ਜਿੰਨੇ ਸੁਣਨ ਵਾਲੇ ਨੇ, ਜਿਨ੍ਹਾਂ ਦੇ ਨਾਲ ਜਿਹੜਾ ਕੁਛ ਹੋਇਆ ਕਾਗਜ਼ ਪੱਤਰ ਲੈ ਕੇ, ਸੁਨੇਹਾ ਮੈਂ ਗੱਲ ਤੁਹਾਡੀ ਕਰਾਂਗਾ, ਪਰ ਮੇਰੇ ਕੋਲ ਸਬੂਤ ਹੱਥ 'ਚ ਚਾਹੀਦੇ ਆ। ਬਿਨਾਂ ਸਬੂਤਾਂ ਤੋਂ ਗੱਲਾਂ ਬਾਤਾਂ ਨਾਲ ਕੋਰਟਾਂ ਦੇ ਵਿੱਚ ਅਦਾਲਤਾਂ 'ਚ ਕੇਸ ਨਹੀਂ ਲੜ ਸਕਦੇ, ਕਿਉਂਕਿ ਤੁਸੀਂ ਹੱਕ ਹਲਾਲ ਦੀ ਕਮਾਈ ਦਿਨ ਰਾਤ ਕੰਮ ਕਰਨ ਵਾਲੇ, ਅਤੇ ਜਿਹਨੂੰ 20-50 ਹਜ਼ਾਰ ਇਕੱਠਾ ਮਿਲ ਗਿਆ, ਉਹਨੂੰ ਤਾਂ ਵਕੀਲ ਨੂੰ $500-700 ਦੇਣ ਘੰਟੇ ਦਾ, ਚੱਕਰੇ ਕੋਈ ਨਹੀਂ, ਉਹਦਾ ਤੁਹਾਡੇ ਹੀ ਨੇ। ਚਾਹੇ ਉਹ 50-40 ਹਜ਼ਾਰ ਦੀ ਕਾਰ ਲੈਣ, ਚਾਹੇ ਕੁਛ ਲੈਣ, ਚਾਹੇ 5 ਲੱਖ ਦੀ 'ਚ ਫਿਰਨ, ਚਾਹੇ 7 ਦੀ 'ਚ ਫਿਰਨ, ਕੋਈ 10 ਮਿਲੀਅਨ ਦਾ ਘਰ ਲਵੇ, ਕੋਈ 12 ਦਾ ਲਵੇ, ਕਿਉਂਕਿ ਤੁਸੀਂ ਦਿੱਤੇ ਹੋਏ ਨੇ ਉਹ। ਇਹ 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 ਇੱਥੇ ਵਾਲਾ ਕੰਮ ਹੈ, ਇੱਕ ਤੱਕੜੀ ਉੱਪਰ ਹੈ ਜਿਹਦਾ ਜਿਹਦੇ 'ਤੇ ਮੈਂ ਸਾਰਾ ਕੁਝ, ਆ ਕੁਛ ਨਹੀਂ ਹੈ, ਮੈਂ ਉਹਦੇ ਵੱਲ ਨੂੰ ਡੋਰੀਆਂ ਮੇਰੀਆਂ, ਉਹਦੀ ਤੱਕੜੀ ਫਿਰ ਉਹ 5 ਕੁ ਤੋਂ ਬਿਨਾਂ ਤੋਲਦੀ ਹੈ, ਉਹ ਐਂ ਬਰਾਬਰ ਤੋਲਦੀ ਹੈ ਠੋਕ ਕੇ। ਅਤੇ ਉਸਦੇ ਲਈ ਉਹ ਵੀ ਸਮਾਂ ਆ ਜਾਣਾ, ਇੱਥੇ ਹੀ ਆ ਜਾਣਾ। ਇੱਕ ਨੇ ਲਿਖਿਆ, ਉਹ ਕਹਿੰਦਾ 2007-08 'ਚ ਇੱਕ ਕੰਸਲਟੈਂਟ ਗੋਰੀ ਲੈ ਗਿਆ ਇੱਥੋਂ, ਕੋਈ ਉਹਦੀ ਦੋਸਤ ਹੋਣੀ ਆ ਜਾਂ ਊਂ ਲੈ ਗਿਆ, ਉਹ ਕਹਿੰਦਾ ਜਾ ਕੇ ਲੁਧਿਆਣੇ ਹੋਟਲ 'ਚ ਲੈ ਲਿਆ ਕਮਰਾ, ਉਹ ਕਹਿੰਦਾ $3,000 ਪਰ ਇੰਟਰਵਿਊ, ਜਿਹੜੀ ਇਸ ਗੋਰੀ ਦੀ ਇੰਟਰਵਿਊ 'ਚ ਸਿਲੈਕਟ ਹੋ ਗਿਆ ਉਹਨੂੰ ਇਮੀਗ੍ਰੇਸ਼ਨ, ਪੈਸਿਆਂ 'ਚ ਨਹੀਂ ਲੈਣਾ, $3,000 ਉੱਥੇ ਕੈਨੇਡਾ 'ਚ ਦਵਾਓ ਕੈਸ਼। ਉਹਨਾਂ ਨੇ ਗਾਹਾਂ ਮਾਮੇ ਭੂਆ ਦੇ ਚਾਚੇ ਤਾਏ ਦੇ ਦੋਸਤਾਂ ਨੂੰ ਵੀ $3,000 ਫੜਾ ਗਿਆ, ਯਾਰ ਮੇਰੀ ਇਮੀਗ੍ਰੇਸ਼ਨ ਹੁੰਦੀ ਹੈ, ਅਤੇ ਉਹ ਸੌਖ ਬੰਦਾ ਤਾਂ ਆ ਗਿਆ ਉਹ। ਚੱਲ ਗੱਲ $3,00,000 ਵਕੇਸ਼ਨ ਦੀ ਵਕੇਸ਼ਨ, ਨਾਲੇ ਗੇੜੇ ਦਾ ਗੇੜਾ, ਖਤਮ ਕਹਾਣੀ। ਲਿਖ ਕੇ ਭੇਜਿਆ ਮੈਨੂੰ, ਚੋਰੀ ਅਤੇ ਨਾਲੇ ਸੀਨਾ ਚੋਰੀ ਦੋ ਗੱਲਾਂ ਨਹੀਂ ਹੋਣੀਆਂ, ਕਦੇ ਵੀ ਨਹੀਂ ਹੋਣੀਆਂ। ਗਲਤ ਗਲਤ ਹੈ, ਠੀਕ ਠੀਕ ਹੈ। ਸੋ ਇੱਕ ਗੱਲ ਦਾ ਖਿਆਲ ਰੱਖਿਓ, ਇਹ ਜਿਹੜੀ ਉਸ ਦਿਨ ਵੀ ਮੈਂ ਗੱਲ ਕੀਤੀ ਸੀ, ਤੁਸੀਂ ਵੀ ਕੀਤੀ ਸੀ, ਇਹ ਗੱਲਾਂ ਤੁਹਾਡੀਆਂ ਕਰਨੀਆਂ ਸਾਡੇ ਲਈ ਔਖੀਆਂ ਨਹੀਂ ਹੈ, ਅਸੀਂ ਕਰਾਂਗੇ। ਚਾਹੇ ਕੋਈ CRTC ਨੂੰ ਕੰਪਲੇਂਟ ਕਰੇ, ਕੁਛ ਕਰੇ, ਬਹੁਤ ਕੁਛ ਹੋਇਆ ਪਿਛਲੇ 3-4 ਦਿਨਾਂ 'ਚ, ਪਰ ਜਿਹਨੇ ਵੀ ਗੱਲ ਕਰਨੀ ਆ, ਮੈਨੂੰ ਸਬੂਤ ਚਾਹੀਦੇ ਨੇ ਨਾਲ ਪੇਪਰ, ਅਤੇ ਗੱਲ ਤੁਹਾਡੀ ਮੈਂ ਕਰਾਂਗਾ, ਅਤੇ ਮੇਰੇ ਕੋਲ ਪੇਪਰ ਪਹਿਲਾਂ ਚਾਹੀਦੇ ਨੇ, ਅਤੇ ਉਸ ਤੋਂ ਬਾਅਦ ਤੁਹਾਡੀ ਗੱਲ ਹੋਊ। ਇਹ ਨਾ ਹੋਵੇ ਗੱਲ ਤੁਸੀਂ ਕਰ ਦਿਓ ਪੇਪਰਾਂ ਨੂੰ, ਵੀ ਸਾਡਾ ਕੇਸ ਖਰਾਬ ਹੁੰਦਾ। ਜੇ ਕੇਸ ਖਰਾਬ ਨਹੀਂ ਕਰਨਾ, ਫਿਰ ਦੇਈ ਚੱਲੋ, ਕੋਈ 25 ਦੇ ਦਿਓ, 30 ਦੇ ਦਿਓ, ਮੈਂ ਨਹੀਂ ਜੇਬ 'ਚੋਂ ਦਿੰਦਾ, ਤੁਸੀਂ ਦਿੰਦੇ ਹੋ, ਦੇਈ ਚੱਲੋ। ਜਿੱਦਣ ਕੜ ਟੁੱਟ ਗਿਆ, ਆਪੇ ਹੀ ਸੜਕਾਂ 'ਤੇ ਬੈਠੋਗੇ, ਲਾਓਗੇ ਧਰਨੇ, ਅਤੇ ਪੁਲਿਸ ਆ ਕੇ ਦੇਖੂ, ਅਤੇ ਸਰਕਾਰਾਂ ਦੇਖਣਗੀਆਂ। ਹਲੇ ਵੀ ਇਕੱਠੇ ਹੋ ਜਾਓ, ਜਿੰਨੇ ਵਿਕਟਮ ਹੋ ਇਕੱਠੇ ਹੋ ਜਾਓ। 604-729-1224 ਵਟਸਐਪ 'ਤੇ ਟੈਕਸਟ ਲਈ ਤੁਹਾਨੂੰ ਇਹ ਨੰਬਰ ਦਿੱਤਾ ਹੈ, ਇੱਥੇ ਇਨਫੋਰਮੇਸ਼ਨ ਭੇਜੋ 9 ਦੇ ਨਾਲ, ਆਪਣੇ ਐਡਰੈਸ ਦੇ ਨਾਲ ਅਤੇ ਆਪਣੇ ਕੇਸ ਦੇ ਨਾਲ, ਵੀ ਹੋਇਆ ਕੀ, ਅਤੇ ਉਹਦਾ ਬੈਕ ਚਾਹੀਦੀ ਆ, ਉਹਦੇ ਕਾਗਜ਼ ਪੱਤਰ ਚਾਹੀਦੇ ਨੇ। ਜਿਵੇਂ ਅਮਿਤ ਅਰੋੜਾ ਵਾਲਾ ਦੀ ਗੱਲ ਕੀਤੀ, ਸਾਰਾ ਕਾਗਜ਼ ਪੱਤਰ ਮੇਰੇ ਕੋਲ ਹੈ, ਤਾਂ ਗੱਲ ਮੈਂ ਕੀਤੀ ਹੈ, ਦੋਨੇ ਧਿਰਾਂ ਨੂੰ ਜਗ੍ਹਾ ਦੇ ਤੀ, ਵੀ ਦੋਨੇ ਬੋਲ ਲਓ ਆ ਕੇ, ਲੱਖਣ ਤੁਸੀਂ ਲਾਉਣਾ, ਕਿਉਂਕਿ ਸੱਚ ਨੂੰ ਮਾਰ ਹੈ ਇੱਥੇ। ਕੇਸ ਜੀ ਤੁਹਾਨੂੰ, ਜੀ ਇਹ ਹੋਜੂ, ਤੁਹਾਨੂੰ ਉਹ ਹੋਜੂ, ਮਤਲਬ ਇਹ ਇਹ ਇੱਕ ਦੀ ਕਹਾਣੀ ਨਹੀਂ ਹੋਣੀ ਇਹਦੇ 'ਚ, ਉਹ ਗੱਲ ਸਾਰਾ ਤਾਣਾ ਬਾਣਾ ਹਿਲਦਾ। ਅਲੀ ਬਾਬਾ ਫਿਰ ਐਕਟਿਵ ਹੋ ਜਾਂਦਾ, ਅਲੀ ਬਾਬੇ ਨੂੰ ਇਹ ਆ ਵੀ ਇਹ ਸੇਕ ਜਿਹੜਾ ਮੇਰੇ ਵੱਲ ਨੂੰ ਆਉਣਾ, ਕਿਉਂਕਿ ਸਾਰੇ ਦਿਨ ਦੀ LMI ਚੱਲੀ ਅਲੀ ਬਾਬੇ ਕੋਲ ਪਹੁੰਚਦੀ ਹੈ। ਅਲੀ ਬਾਬਾ ਫਿਰ ਇਸ ਗੱਲ ਨੂੰ ਘੁਮਾਉਂਦਾ ਆਪਣੇ ਗਰੁੱਪ ਦੇ ਵਿੱਚ, ਇੱਥੇ ਫੋਨ ਕਰੋ, ਇੱਥੇ ਕੰਪਲੇਂਟ ਕਰੋ, ਫਲਾਣੇ ਨੂੰ ਐਂ ਕਰੋ, ਫਲਾਣੇ ਨੂੰ ਇਹ ਕਰੋ। ਜਿੱਦਣ ਗਿੱਟੇ ਨੂੰ ਰੱਸੀ ਅਲੀ ਬਾਬੇ ਦੀ ਪੈਣੀ ਆ ਨਾ, ਉੱਦਣ ਮੈਂ ਤੁਹਾਨੂੰ ਦੱਸੂ ਲੋਕਾਂ ਨੂੰ ਵੀ ਆਹ ਅਲੀ ਬਾਬਾ, ਦਾਤਾ ਪਾਊ, ਮਾਲਕ ਪਾਊ, ਜਿਹੜੀਆਂ ਲੋਕਾਂ ਦੀਆਂ ਦਰਸੀਸਾਂ ਨਾ, ਲਿਜਿਟ ਪਤਾ ਕਿਵੇਂ ਕਰ ਰਹੇ ਨੇ। ਉਹ ਕਹਿੰਦਾ $25,000-40,000 ਦੇ ਨਾਲ $25,00,000 ਹੋਇਆ, $25,00,000 ਡੌਂਕੀਆਂ ਲਾ ਕੇ ਤੁਰੇ ਫਿਰਦੇ, $25,00,000 ਤੁਹਾਡਾ ਟੱਬਰ ਆਜੂ। $25,00,000  'ਚ ਕਿਹਦਾ ਟੱਬਰ ਆਉਣਾ, ਇੱਥੇ ਕਿਸੇ ਦਾ ਨਹੀਂ ਆਉਣਾ, 25 4-4 ਵਾਰ ਗੁਣਾ ਹੋਣੇ ਨੇ, ਫਿਰ ਵੀ ਜ਼ੀਰੋ। 12 ਸਾਲ ਦਾ ਇੱਕ ਪਰਿਵਾਰ,
ਦੋ ਬੱਚੇ ਪੈਦਾ ਹੋ ਗਏ, ਇੱਕ ਜਵਾਕ ਪੰਜਾਬ 'ਚ ਆ, ਇੱਕ ਬੱਚਾ ਸਪੈਸ਼ਲ ਨੀਡ ਵਾਲਾ ਇੱਥੇ ਆ, ਚੌਥਾ ਵਰਕ ਪਰਮਿਟ ਦਾ $1,20,000। ਮੈਂ ਉਹਨਾਂ ਨੂੰ ਸਵਾਲ ਪੁੱਛਿਆ ਮੀਆਂ ਬੀਬੀ ਨੂੰ, ਮੈਂ ਕਿਹਾ ਤੁਸੀਂ ਇੰਨੇ ਚੱਕ ਚੱਕ ਕਿਵੇਂ ਦੇਤੇ? ਉਹ ਕਹਿੰਦੇ ਜਦ ਪਹਿਲਾਂ ਨਹੀਂ ਹੋਇਆ ਬਈ ਹੁਣ ਜਾਈਏ ਪਿੱਛੇ ਕਿੱਥੇ ਨੂੰ, ਰਿਸ਼ਤੇਦਾਰੀ ਦੀ ਮਾਰ, ਇਹਦੀ ਮਾਰ, ਉਹਦੀ ਮਾਰ, ਪਿੱਛੇ ਵੇਚ ਵੱਟ ਲਿਆ ਸਾਰਾ ਕੁਝ, ਚੁੱਲ੍ਹਾ ਟੈਕਸ ਮਾਫ਼ ਆ, ਜਾਣਾ ਕਿੱਥੇ ਆ? ਇਹ ਹੁਣ ਸਮਝ ਲਓ, ਇਹ ਸੋਚ ਲਓ ਕਿ ਕਮਿਊਨਿਟੀ ਚੱਲੀ ਕਿੱਥੇ ਨੂੰ। ਔਰ ਇਹਦੇ 'ਤੇ ਜਿਹੜਾ ਰਾਜਨੀਤਿਕ ਬੰਦਾ ਪੈਰ ਲਾਊਗਾ ਉਸ ਰਾਜਨੀਤਿਕ ਬੰਦੇ ਨੂੰ ਨਾਲ ਲੋਕ ਹੋਣਗੇ। ਹਾਲਾਂਕਿ ਇਹਨਾਂ ਦੀ ਤਾਂ ਵਿਚਾਰਿਆਂ ਦੀ ਕਿਸੇ ਦੀ ਵੋਟ ਨਹੀਂ ਹੈ, ਇਹ ਤਾਂ ਪੀ ਆਰ ਵੀ ਨਹੀਂ ਹੋਏ ਹਾਲੇ ਸਿਟੀਜ਼ਨ ਕਿੱਥੇ, ਪਰ ਜਿਨ੍ਹਾਂ ਦੀ ਸਿਟੀਜ਼ਨਸ਼ਿਪ ਹੈ ਉਹ ਇਸ ਨੂੰ ਸੋਚਣ ਕਿ ਤੁਹਾਡੇ ਇਸ ਦੇਸ਼ ਦੇ ਵਿੱਚ ਇੱਥੇ ਬ੍ਰੀਚ ਆਫ ਟਰੱਸਟ ਹੋ ਰਿਹਾ, ਤੁਹਾਡਾ ਟਰੱਸਟ ਟੁੱਟ ਰਿਹਾ, ਭਰੋਸਾ ਟੁੱਟ ਰਿਹਾ ਇਸ ਦੇਸ਼ 'ਚੋਂ, ਜਾਂ ਦੇਸ਼ 'ਚੋਂ, ਸੂਬੇ 'ਚੋਂ, ਸ਼ਹਿਰ 'ਚੋਂ ਭਰੋਸਾ ਟੁੱਟਦਾ, ਉਹਦੇ ਬਾਅਦ ਉਸ ਸ਼ਹਿਰ ਦੇ ਵਿੱਚੋਂ ਲੋਕ ਹਿਜਰਤ ਕਰ ਜਾਂਦੇ ਨੇ, ਉਸ ਦੇਸ਼ 'ਚੋਂ ਹਿਜਰਤ ਕਰ ਜਾਂਦੇ ਨੇ, ਉਸ ਸੂਬੇ 'ਚੋਂ ਹਿਜਰਤ ਕਰ ਜਾਂਦੇ। ਸਹੁੰ ਚੁੱਕ ਸਮਾਗਮ 'ਤੇ ਡੇਵਿਡ ਈਬੀ ਤੋਂ ਸਪੈਸ਼ਲ ਰਿਕੁਐਸਟ ਕਰਕੇ ਕਿਹਾ ਵੀ ਮੈਨੂੰ ਤੇਰਾ ਅੱਧਾ ਘੰਟਾ ਚਾਹੀਦਾ, ਜੇ ਦਮੇ, ਜੇ ਲੋਕਾਂ ਦਾ, ਗਰੀਬਾਂ ਦਾ ਮਸੀਹਾ ਤੂੰ ਬਣਿਆ, ਈਸਟ ਸਾਈਡ ਵਾਲਿਆਂ ਦਾ ਵਕੀਲ ਬਣਿਆ, ਅਤੇ ਅੱਜ ਵੀ ਤੂੰ ਉਹਨਾਂ ਦਾ ਐਡਵੋਕੇਟ ਬਣਨਾ ਚਾਹੁੰਦਾ ਤਾਂ ਸਾਡੀ ਫਰਿਆਦ ਸੁਣ ਲਈ, ਅੱਧਾ ਘੰਟਾ ਤੈਨੂੰ ਮੈਂ ਦੱਸਣਾ ਚਾਹੁੰਦਾ ਵੀ ਤੇਰੇ ਪ੍ਰੋਵਿੰਸ਼ਲ ਨੋਮੀਨੀ ਪ੍ਰੋਗਰਾਮ ਦੇ ਵਿੱਚ, ਤੇਰੇ LMIA 'ਚ ਕੀ ਹੋ ਰਿਹਾ, ਇਹੀ ਦੱਸਣਾ। ਕੌਣ ਜ਼ਿੰਮੇਵਾਰ ਹੈ ਇਹਦੇ, ਇਹ ਇਸ ਲੁੱਟ ਦਾ? ਜਿਹੜੇ MLA ਨੇ ਉਹ ਜ਼ਿੰਮੇਵਾਰ ਨਹੀਂ ਹੈ? ਕਿਉਂ ਨਹੀਂ ਦੱਸਦੇ ਉਹ, ਕਿਉਂ ਨਹੀਂ ਸੁਨੇਹਾ ਪਹੁੰਚਾਉਂਦੇ, ਕਿਉਂ ਨਹੀਂ ਬਹਿੰਦੇ ਆਪਣੇ ਪ੍ਰੀਮੀਅਰ ਨਾਲ ਵੀ ਕੀ ਹੋ ਰਿਹਾ? ਉਸਨੇ ਵਾਅਦਾ ਕੀਤਾ ਇਸ ਗੱਲ ਦਾ ਵੀ ਮੈਂ ਸਮਾਂ ਦੇਵਾਂਗਾ ਅਤੇ ਉਸਨੂੰ ਦੱਸਣਾ ਵੀ ਆਹ ਹੋ ਰਿਹਾ, ਪਰ ਅੱਗੇ ਆਓ ਉਹ ਜਿਨ੍ਹਾਂ ਨਾਲ ਧੋਖਾ ਹੋਇਆ ਅਤੇ ਜਿਨ੍ਹਾਂ ਕੋਲ ਸਬੂਤ ਨੇ, ਇਕੱਠੇ ਹੋਵੋ, ਨਹੀਂ ਤੁਸੀਂ ਇਕੱਲੇ ਇਕੱਲੇ ਇੱਕ ਦਿਨ ਇਸ ਦੇਸ਼ ਦੇ ਵਿੱਚੋਂ ਇਲੀਗਲ ਹੋ ਕੇ ਮੋੜ ਦਿੱਤੇ ਜਾਓਗੇ। ਅਮਿਤ ਅਰੋੜੇ ਦੇ ਕੇਸ 'ਚ ਇਹੀ ਹੋਇਆ ਵੀ ਉਸਨੂੰ ਟੌਪ 'ਤੇ ਲੈ ਜਾਓ, ਪੈਸਾ ਧੇਲਾ ਮੁੱਕ ਗਿਆ, ਅੱਗੇ ਉਹਦੇ ਕੋਲ ਕੁਛ ਨਹੀਂ, ਉਹਦੇ ਕੋਲ ਹੁਣ $200 ਫੀਸ ਦੇਣ ਨੂੰ ਨਹੀਂ ਹੈ। ਅਖੀਰ 'ਚ ਕੀ ਕਰੂ, ਮੂਵ ਹੋਊਗਾ, ਬਸ ਵਾਪਸ ਜਾਊਗਾ। ਜਿੱਦਣ ਇੱਥੋਂ ਬੰਦਾ ਜਹਾਜ਼ ਚੜ੍ਹ ਗਿਆ, ਜ਼ੀਰੋ, ਪਿਛਲੀਆਂ ਚੀਜ਼ਾਂ ਖਤਮ। ਸਾਹਿਬ ਪਰਮਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਗਿੱਲ ਸਾਹਿਬ, ਗੁਰੂ ਤੁਹਾਡੀ ਉਮਰ ਲੰਬੀ ਕਰੇ। ਤੁਸੀਂ ਦੇਖੋ ਵੀ ਨੇਰ ਗਰਦੀ ਹੋ, ਇਹ ਆਪਣੇ ਆਪਣਿਆਂ ਨੂੰ ਲੁੱਟੀ ਜਾਂਦੇ ਆ, ਬੰਦਾ ਜਾਊ ਕਿੱਧਰ? ਨਹੀਂ, ਇੱਥੇ ਆਈ ਸੀ ਵਧੀਆ ਜ਼ਿੰਦਗੀ ਬਣਾਉਣ, ਏਦਾਂ ਹੀ ਦੇਖੋ ਜਦੋਂ ਵੇਕ ਅਪ ਸਰੀ ਲਈ ਤੁਸੀਂ ਹਾਲਾ ਨਾਰਾ ਬੱਚਿਆਂ ਦਾ ਮਾਰਿਆ, ਬਹੁਤ ਬਚੇ, ਤੇ ਸਾਨੂੰ ਚੋਰਾਂ ਦੇ ਚੋਰ ਹੀ ਮਿਲੀ ਜਾਂਦੇ। ਅਸੀਂ ਇੱਥੇ ਜ਼ਿੰਦਗੀ ਵਧੀਆ ਬਣਾਉਣ ਆਏ ਸੀ, ਲੱਖ ਲਾਣ ਤੇ ਲੋਕਾਂ ਦਾ, ਤੁਹਾਡੇ ਨਾਲ ਆ ਗਿੱਲ ਸਾਹਿਬ, ਤੇ ਗੁਰੂ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੇ ਤੁਹਾਡੇ ਨਾਲ ਤੁਹਾਡੇ ਫਾਲੋਅਰ ਸਾਰੇ ਨੇ। ਇਹ ਦੇਸ਼ ਨੂੰ ਖਰਾਬ ਨਾ ਹੋਣ ਦਈਏ, ਨਹੀਂ ਇੱਕ ਚੀਜ਼ ਖਰਾਬ ਹੁੰਦੀ ਫੇਰ ਨਾ ਰੋਈਏ, ਜੋ ਕੁਛ ਪਿੱਛੇ ਹੋਇਆ ਇੱਥੇ ਵੀ ਹੋਣ ਲੱਗ ਗਿਆ, ਫਿਰ ਕਿੱਥੇ ਭੱਜਾਂਗੇ? ਥੈਂਕ ਯੂ ਸਰ, ਧੰਨਵਾਦ ਜੀ ਟਵਾਣਾ ਸਾਹਿਬ। ਸ਼ਾਹ ਹਰਜੀਤ ਸਿੰਘ ਕਾਲੇ ਜੀ, ਲਾਈਨ ਨੰਬਰ 2। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਹਰਜੀਤ ਸਿੰਘ, ਤੁਹਾਡੀਆਂ ਗੱਲਾਂ ਜਿਹੜੀਆਂ ਤੁਸੀਂ ਦੱਸੀਆਂ ਨੇ ਪਿਛਲੇ ਵੀਕਐਂਡ ਤੇ, ਤੇ ਉਸ ਤੋਂ ਪਹਿਲਾਂ ਵੀ ਦੱਸਿਆ, ਵੀ ਸੁਣ ਕੇ ਹੈਰਾਨੀ ਹੁੰਦੀ ਆ ਵੀ ਕਿਹੜੀ ਦੁਨੀਆ ਦੇ ਵਿੱਚ ਰਹਿੰਦੇ ਹਾਂ ਆਪਾਂ ਇੱਥੇ। ਆਪਾਂ ਇੱਕ ਪਾਸੇ ਤਾਂ ਕਹਿੰਦੇ ਹਾਂ ਕੈਨੇਡਾ, ਮਤਲਬ ਵਰਲਡ ਦੇ ਵਿੱਚ ਨੰਬਰ ਉੱਪਰ ਮੁਲਕ ਆ ਇਹ, ਤੇ ਜਿਹੋ ਜਿਹੀਆਂ ਗੱਲਾਂ ਸੁਣਦੇ ਹਾਂ ਤਾਂ ਹੈਰਾਨੀ ਹੁੰਦੀ ਆ ਇੱਥੇ। ਦੇਖੋ ਮੈਂ ਕਹਿੰਦਾ ਜੀ, ਦੇਖੋ ਇਹਨਾਂ ਦੀ ਤਾਂ ਗਲਤੀ ਹੈ। ਤੁਸੀਂ ਟੈਕਸ ਵਾਲੇ ਦੇਖ ਲਓ ਇੱਥੇ, ਮਤਲਬ ਤੁਸੀਂ ਦੱਸਿਆ ਵੀ ਕਿਵੇਂ ਲੈਂਬਰਗਿਨੀਆਂ ਜੀ, ਗੋਲਫ ਕੋਰਸ ਜੀ, ਇਹ ਜੀ ਵੋ ਜੀ, ਪਰ ਇੱਥੇ ਵੀ ਆਮ ਬੰਦਾ ਵੀ ਉਹਦਾ ਟੈਕਸ ਦਾ ਸਾਰਾ ਕੁਝ ਫੋਲ ਲੈਂਦੇ ਆ ਵੀ ਇਹਦਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿੱਥੇ ਕਿੱਥੇ ਹੈ, ਇਹ ਟੈਕਸ ਵਾਲਿਆਂ ਨੂੰ ਦੀਦਾ ਨੀ ਹੈਗਾ ਵੀ ਇਹ ਪ੍ਰੋਪਰਟੀਆਂ ਕਿੱਥੋਂ ਆਈਆਂ, ਕਿਵੇਂ ਪੈਸਾ ਆਇਆ, ਕਿਹੜਾ ਬਿਜ਼ਨਸ ਚੱਲਦਾ, ਮਤਲਬ ਇਹ ਮਤਲਬ ਟੈਕਸ ਵਾਲੇ ਸੁੱਤੇ ਹੀ ਪਏ ਆ। ਦੂਜੀ ਗੱਲ, ਇੱਕ ਸਾਰਿਆਂ ਨਾਲ ਵੱਡੀ ਗੱਲ ਇਹ ਆ, ਦੇਖੋ ਉੱਥੇ ਜਿਹੜਾ ਸਾਰਿਆਂ ਨਾਲ ਵੱਡਾ ਜਿਹੜੀ ਦਲਦਲ ਸ਼ੁਰੂ ਹੁੰਦੀ ਆ, ਸਰਕਾਰ ਦੀ ਸਾਰਿਆਂ ਨਾਲ ਵੱਡੀ ਗਲਤੀ ਆ। ਉੱਥੇ ਵੇਟ ਤੇ ਬੰਦਾ ਆਉਂਦਾ, ਉੱਥੇ ਤਾਂ ਤੁਸੀਂ ਕਹਿੰਦੇ ਹੋ ਸਾਨੂੰ ਤੇਰੇ ਤੇ ਯਕੀਨ ਨੀ, ਤੂੰ ਮੁੜਨਾ ਨੀ, ਅਸੀਂ ਨੀ ਤੈਨੂੰ ਵੀਜ਼ਾ ਦੇਣਾ, ਤੇ ਉਹੀ ਬੰਦਾ ਤੁਹਾਨੂੰ 6 ਮਹੀਨੇ ਬਾਅਦ, ਸਾਲ ਬਾਅਦ ਆ ਕੇ ਕਹਿੰਦਾ ਜੀ ਮੈਂ ਤਾਂ ਇੱਥੇ ਹੀ ਰਹਿਣਾ। ਮਤਲਬ ਤੁਹਾਡਾ ਕਾਨੂੰਨ ਹੈ ਕਿ ਇੱਕ ਉੱਥੇ ਤੁਸੀਂ ਕਹੀ ਜਾਂਦੇ ਸਾਨੂੰ ਸ਼ੱਕ ਆ, ਤੂੰ ਮੁੜਨਾ ਨੀ, ਤੈਨੂੰ ਵੀਜ਼ਾ ਨੀ ਦਿੰਦਾ, ਉਹੀ ਬੰਦਾ ਆ ਕੇ ਇੱਥੇ ਤੁਹਾਨੂੰ ਕਹਿ ਰਿਹਾ ਜੀ ਮੈਂ ਤਾਂ ਇੱਥੇ ਹੀ ਰਹਿਣਾ, ਮੈਨੂੰ ਵਰਕ ਪਰਮਿਟ ਦੇ ਆ ਦਿਓ। ਮਤਲਬ ਇਹ ਸਾਰੀ ਹੈ ਹੀ ਸਰਕਾਰ ਦੀ, ਜੇ ਉੱਥੇ ਮਤਲਬ ਕਲੀਅਰ ਹੋ ਗਈ ਵਿੱਚ ਵੀ, ਤੇ ਮਤਲਬ ਵਿੱਚ ਵੀ ਜਾ, ਉੱਥੇ ਤੁਸੀਂ ਉਹਨੂੰ ਚੇਂਜ ਨੀ ਕਰ ਸਕਦੇ। ਜੇ ਤੁਹਾਡੇ ਕੋਲ ਟੈਲੈਂਟ ਹੈ, ਜੇ ਕਿਸੇ ਕੰਮ 'ਚ ਤੁਹਾਡੇ ਕੋਲ ਹੈਗਾ ਤੁਹਾਡੇ ਕੋਲ ਟੈਲੈਂਟ, ਜੇ ਉੱਥੋਂ ਆਪਣਾ ਵੀਜ਼ਾ ਵਰਕ ਪਰਮਿਟ ਜਿਹੜੇ ਤੁਹਾਡੇ ਕੰਮ 'ਚ ਤੁਸੀਂ ਹੈਗੇ ਹੋ, ਅਪਲਾਈ ਕਰੋ ਉੱਥੇ, ਜਿਹੜਾ ਇੱਥੇ ਦੇਖੇ ਵੀ ਉਹ ਬੰਦਾ ਹੈ ਕਾਬਲ, ਉਹਨੂੰ ਵੀਜ਼ਾ ਮਿਲੇ ਇੱਥੇ, ਬੰਦਾ ਕੰਮ ਉਹਦੇ ਕੋਲ ਵਰਕ ਪਰਮਿਟ ਕਾਹਦਾ, ਉਹ ਕੰਮ ਕਰਦਾ 70% ਬੰਦੇ ਉਹ ਕੰਮ ਹੀ ਨਹੀਂ ਕਰ ਰਹੇ ਜਿਹੜੇ ਵਰਕ ਪਰਮਿਟ ਨੇ, ਉਹ ਕੰਮ ਕਿਤੇ ਹੋਰ ਕਰਦੇ ਆ, ਚਾਹੇ
$25 ਤੇ ਕਮਾਉਂਦੇ ਆ, ਉਹ ਟੈਕਸ ਦਿੰਦੇ ਆ, ਮਤਲਬ ਸਾਰੀ ਕਹਾਣੀ ਇੱਥੋਂ ਸ਼ੁਰੂ ਹੁੰਦੀ ਆ। ਜੇ ਸਰਕਾਰ ਦੇ ਮਤਲਬ ਕਾਨੂੰਨ ਸਹੀ ਹੋਣ, ਜੇ ਬੰਦੇ ਲਿਆਉਣੇ ਆ ਤੁਸੀਂ ਕੋਈ ਵਧੀਆ ਰਾਹ ਬਣਾਓ, ਪੈਸੇ ਜੇ ਲੈਣੇ ਆ ਸਿੱਧੇ ਕੋਈ ਪੈਸੇ ਕਹੋ ਵੀ ਇੰਨੀ ਫੀਸ ਲੈਣੀ ਆ, ਤੁਸੀਂ ਆਓ ਪੱਕੇ ਹੋਵੋ, ਇੱਥੇ ਬੰਦੇ ਤੁਹਾਨੂੰ ਚਾਹੀਦੇ। ਸਾਰੀ ਕਹਾਣੀ ਸਰਕਾਰ ਦੇ ਪੈਰੋਂ ਸ਼ੁਰੂ ਹੁੰਦੀ ਹੈ। ਇਹੋ ਜਿਹੇ ਲੂਪਹੋਲ ਹੋਣ ਨਾ ਤਾਂ ਨਾ ਇਹੋ ਜਿਹੇ ਬੰਦੇ ਲੁੱਟ ਸਕਣ, ਨਾ ਲੋਕਾਂ ਦੀ ਖੱਜਲ ਖੁਆਰੀ ਹੋਵੇ। ਥੈਂਕ ਯੂ ਜੀ। ਥੈਂਕ ਯੂ ਜੀ। ਸਰ ਕਮਲਜੀਤ ਸਿੰਘ ਗਿੱਲ। ਬਾਈ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਗਿੱਲ ਸਾਹਿਬ। ਬਾਈ ਜੀ ਗੱਲ ਇਹ ਆ ਵੀ ਇੱਥੇ ਨਾ ਕਰਪਸ਼ਨ ਦੀ ਚੇਨ ਸ਼ੁਰੂ ਹੁੰਦੀ ਆ। ਜਦੋਂ ਬੰਦੇ ਨਾ ਆਪ ਪੈਸਾ ਲੈਣ ਦੇਣ ਸ਼ੁਰੂ ਹੁੰਦਾ ਨਾ, ਜਦੋਂ ਨਵਾਂ ਬੰਦਾ ਇੰਡੀਆ ਤੋਂ ਆਉਂਦਾ, ਉਹ ਫਿਰ ਉਹਦੇ ਫਿਰ ਖੂਨ ਦੇ ਵਿੱਚ ਫਿਰ ਉਹ ਉੱਗ ਪੈਂਦਾ, ਫਿਰ ਦੁਬਾਰੇ ਉਹੀ ਇੰਡੀਆ ਵਾਲਾ ਕੀੜਾ, ਉਹ ਕਰਪਸ਼ਨ ਹੀ ਸ਼ੁਰੂ ਕਰਦਾ। ਗਾਂਧੀ ਗਾਂ ਕਰਪਸ਼ਨ ਦੀ ਚੇਨ ਸ਼ੁਰੂ ਹੋ ਰਹੀ ਆ ਬਾਈ। ਤੇ ਇਹ ਕੀ ਲੀਡਰਾਂ ਨੂੰ ਸਭ ਪਤਾ, ਪਰ ਹੁਣ ਐਂ ਦੇਖੋ, ਇਹ ਆਪਣੇ ਲੋਕਾਂ ਮੂਹਰੇ ਤੁਹਾਨੂੰ ਰੋਣ ਦੀ ਕੋਈ ਲੋੜ ਨੀ। ਇਹ ਅਜਿਹੇ ਲੋਕ ਹੈ, ਇੱਕ ਲਾਈਟ ਵੀ ਖਰਾਬ ਹੋਏ ਹੋਏ ਨਾ, ਇਹ ਕਿਤੇ ਸਿਟੀ ਵਾਲਿਆਂ ਨੂੰ ਈਮੇਲ ਨਹੀਂ ਕਰਦੇ ਲੋਕ, ਜਿਹੜੇ ਹੁਣ ਰੇਡੀਓ ਤੇ ਬੋਲਣਗੇ ਸਾਰੇ ਐ ਕਰਨਾ ਗੱਲ ਸਾਹਿਬ, ਚਲੋ ਅੱਗੇ ਅਸੀਂ ਮਗਰ ਤੁਹਾਡੇ ਆ। ਪਰ ਇਹਨਾਂ ਨੂੰ ਪੁੱਛਿਓ ਕਦੇ ਸੜਕ ਟੁੱਟੀ ਹੈ, ਕਦੇ ਈਮੇਲ ਕੀਤੀ ਇਹਨਾਂ ਨੇ, ਕੁਛ ਨੀ ਕਰਦੇ ਬਾਈ ਇਹ। ਇੱਕ ਗੱਲ ਮੈਂ ਕਹਾਂ ਅਖੀਰ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ, ਬਈ ਤੁਹਾਨੂੰ ਅੱਗੇ ਆਉਣਾ ਪੈਣਾ। ਮੈਂ ਉਹ ਪਰਿਵਾਰ ਨੂੰ ਜਿਨ੍ਹਾਂ ਨੇ 125,000 ਦੀ ਮੈਨੂੰ ਗੱਲ ਦੱਸੀ, ਮੈਂ ਕਿਹਾ ਵੀ ਤੁਸੀਂ ਇਸ ਤਰ੍ਹਾਂ ਕਿਵੇਂ, ਵੀ ਤੁਸੀਂ ਅੱਗੇ ਨਹੀਂ ਆਉਂਦੇ। ਉਹ ਕਹਿੰਦੀ ਦਿਹਾੜੀ ਉਹੀ ਕਮਾਉਂਦੇ ਹਾਂ, ਉਹੀ ਰਾਤ ਨੂੰ ਖਾਂਦੇ ਹਾਂ, ਇੱਕ ਦਿਹਾੜੀ ਤੋੜ ਨਹੀਂ ਸਕਦੇ ਅਸੀਂ। ਮੈਂ ਕਿਹਾ ਜਿੱਦਣ ਇੱਥੋਂ ਤੁਰੇ ਵਾਪਸ, ਉੱਦਣ ਸਾਰਾ ਕੁਝ ਝਾੜ ਕੇ ਪੱਲੇ, ਫਿਰ ਇਲੀਗਲ ਹੋਏ, ਫਿਰ ਲੀਗਲ ਬੰਦੇ ਦੀ ਰੋਟੀ ਨਹੀਂ ਪੱਕ ਰਹੀ, ਇਲੀਗਲ ਰਹੂ ਕਿਵੇਂ, ਕਿਹੜਾ ਤੁਹਾਨੂੰ ਨੌਕਰੀਆਂ ਦਊ, ਨੌਕਰੀ ਦੇ ਕੇ ਕਿਹੜਾ ਤੁਹਾਨੂੰ ਪੈਸੇ ਦਊ। ਪਰ ਕਮਿਊਨਿਟੀ ਜਿਹੜੇ ਵਿਕਟਮ ਨੇ ਅੱਗੇ ਆਓ ਅਤੇ ਸਬੂਤਾਂ ਨਾਲ ਅੱਗੇ ਆਓ। ਹੁਣ ਤੁਹਾਨੂੰ ਜਿਹਨੇ ਤੁਹਾਡੇ 50,000,00,000 ਖਾ ਲਿਆ, ਉਹਨੇ ਤੁਹਾਨੂੰ ਕੁਛ ਨਹੀਂ ਦੇਣਾ, ਭੁੱਲ ਜਾਓ ਤੁਸੀਂ, ਤੁਹਾਨੂੰ ਕੁਝ ਮਿਲੂਗਾ, ਕੁਛ ਨਹੀਂ ਮਿਲਣਾ। ਪਰ ਡੇਟਾ ਦਿਓ ਅਤੇ ਪੇਪਰ ਵਰਕ ਦਿਓ, ਫਿਰ ਤੁਸੀਂ, ਤੁਹਾਡੇ ਨਾਲ ਅਸੀਂ ਖੜਾਂਗੇ ਜਿਵੇਂ ਹੁਣ ਤੱਕ ਖੜ੍ਹੇ ਹਾਂ, ਇਹ ਤੁਹਾਡੇ ਨਾਲ ਵਾਅਦਾ ਕਰਦਾ ਮੈਂ। ਪਰ ਬਿਨਾਂ ਡਾਕੂਮੈਂਟ ਤੋਂ ਗੱਲ ਨਹੀਂ ਹੋ ਸਕਦੀ, ਗੱਲਾਂ ਨਾਲ ਨਹੀਂ। ਗੱਲਾਂ ਦਾ ਤੁਸੀਂ ਮੈਨੂੰ 100 ਬੰਦਾ ਦੱਸ ਗਿਆ ਪਿਛਲੇ 3 ਦਿਨਾਂ 'ਚ, ਮੈਂ ਉਹਨੂੰ 100 ਨੂੰ ਕੀ ਕਰਾਂ, ਤੁਸੀਂ ਅੱਗੇ ਆਉਂਦੇ ਨਹੀਂ। ਅਖੀਰ ਬੰਦਾ ਜਿਹੜਾ ਬੋਲਦਾ ਉਹ ਹਟ ਜੂ ਇੱਕ ਦਿਨ ਤੁਹਾਡੇ ਤੋਂ। ਐਡੀ ਗੁਲਾਮੀ ਤੁਸੀਂ ਡਰਦੇ ਹੋ, ਨਾਲੇ ਤੁਸੀਂ ਸਾਰਾ ਕੁਛ ਵੇਚ ਵੱਟ ਲਿਆ ਉੱਥੇ ਦਾ ਇੱਥੇ ਦਾ, ਨਾਲੇ ਤੁਸੀਂ ਅੱਗੇ ਨਹੀਂ ਆਉਂਦੇ। ਇਹ ਜਵਾਕ ਜਿਹੜੇ 19-19, 18-18 ਸਾਲਾਂ ਦੇ, ਜਿਨ੍ਹਾਂ ਦੀ ਇਹ ਮੌਤ ਹੋ ਰਹੀ ਹੈ, ਬਲੱਡ ਪ੍ਰੈਸ਼ਰ, ਹਾਰਟ ਅਟੈਕ ਨਾਲ ਪਏ ਰਹਿ ਰਹੇ ਨੇ, ਇਹਨਾਂ ਕਾਰਨ ਹੈ ਕੋਈ, ਇਹ ਸਟ੍ਰੈਸ, ਮਾੜਾ ਖਾਣਾ, ਪੈਸਾ ਦੇਣਾ, ਕਰਜ਼ਾ, ਕੰਮ ਕਾਰ, ਇਹ ਚੀਜ਼ਾਂ ਮਾਰ ਰਹੀਆਂ ਨੇ। ਇੱਕ ਵਕੀਲ ਸਾਹਿਬ ਨੇ ਲਿਖ ਕੇ ਭੇਜਿਆ, ਵਕੀਲ ਦੀ ਇੱਕ ਲਾਅ ਦੀ ਕਾਤਰ, ਉਹ ਕਹਿੰਦੇ ਇਟ ਇਜ਼ ਜਸਟ ਐਜ਼ ਗਿਲਟੀ ਟੂ ਆਫਰ ਮਨੀ ਐਂਡ ਆਫਰ ਫੇਕ ਇਨਫੋਰਮੇਸ਼ਨ ਐਜ਼ ਇਟ ਇਜ਼ ਟੂ ਰਿਸੀਵ ਮਨੀ ਐਂਡ ਨੋਇੰਗਲੀ ਐਕਸੈਪਟ ਇਲੀਗਲ ਇਨਫੋਰਮੇਸ਼ਨ। ਇੱਕ ਬਹੁਤ ਵੱਡਾ ਇਸ਼ੂ ਹੈ ਜਿਹੜਾ ਕੰਸਰਵੇਟਿਵ ਸਰਕਾਰ ਵੇਲੇ ਹੋਇਆ, ਗਲਤ ਇਨਫੋਰਮੇਸ਼ਨ 'ਚ ਜਾਂ ਤੁਹਾਡਾ ਕੇਸ ਫੇਲ ਹੋ ਗਿਆ, 5 ਸਾਲ ਦਾ ਬੈਨ ਹੈ ਜੇ ਤੁਸੀਂ ਗਲਤ ਇਨਫੋਰਮੇਸ਼ਨ ਦਿੰਦੇ ਹੋ। ਨੈਕਸਟ ਟਾਈਮ ਲੀਡਰ ਜਦ ਪੋਲੀਐਬ ਆਉਣਗੇ, ਮੈਂ ਉਹਨਾਂ ਨੂੰ ਇਸ ਗੱਲ ਬਾਰੇ ਸਵਾਲ ਵੀ ਪੁੱਛਾਂਗਾ ਅਤੇ ਇਸ ਨੂੰ ਦਰੁਸਤ ਕੀਤਾ ਜਾਵੇ, ਕਿਉਂਕਿ ਇਨਫੋਰਮੇਸ਼ਨ ਦੇ ਕੇ ਦਸਤਖਤ ਜਦ ਬੰਦਾ ਕਰ ਦਿੰਦਾ ਥੱਲੇ, ਤਾਂ ਤੁਸੀਂ ਉਹ ਇਨਫੋਰਮੇਸ਼ਨ ਦਿੱਤੀ ਹੋ ਸਕਦੀ ਹੈ, ਕੰਸਲਟੈਂਟ ਉਹਦੇ 'ਚੋਂ ਬਾਹਰ ਹੋ ਜਾਂਦਾ। ਇਹ ਇਲੀਗਲ ਹੈ ਅਤੇ ਗਿਲਟੀ ਹੈ ਜੇ ਪੈਸੇ ਦੇਣੇ ਅਤੇ ਗਲਤ ਇਨਫੋਰਮੇਸ਼ਨ ਲੈਣਾ, ਸੇਮ ਟੋਕਨ 'ਤੇ ਮਨੀ ਲੈਣੀ ਅਤੇ ਗਲਤ ਇਨਫੋਰਮੇਸ਼ਨ ਭਰਨੀ, ਉਹਦੇ 'ਤੇ ਵੀ ਉੱਡੇ ਚਾਰਜਿਸ ਨੇ। ਹੁਣ ਇਸ ਨੂੰ ਕਿਵੇਂ ਸਹੀ ਕੀਤਾ ਜਾਵੇ, ਜਾਂ ਤਾਂ ਜਿਹੜੀ ਐਪਲੀਕੇਸ਼ਨ ਭਰਦੇ ਹੋ ਉਹਦੀ ਕੋਈ ਕਾਪੀ ਰੱਖ ਕੇ, ਜਾਂ ਕੋਈ ਰਿਕਾਰਡਿੰਗ ਜਿਹਦੇ ਵਿੱਚ ਕੰਸਲਟੈਂਟ ਤੁਹਾਨੂੰ ਕਹਿ ਰਿਹਾ ਆਹ ਨਹੀਂ ਤੇਰੀ, ਆਹ ਭਰ ਸਕਦੇ, ਤੁਸੀਂ ਉਹ ਨਹੀਂ ਭਰ ਰਹੇ। ਹੁਣ ਇਹਦੇ 'ਤੇ ਐਕਟਿਵਲੀ ਤੁਹਾਨੂੰ ਕੰਮ ਕਰਨਾ ਪੈਣਾ ਹੈ, ਜੇ ਇਹਦੇ ਤੋਂ ਬੰਦ ਖਲਾਸੀ ਕਰਾਉਣੀ ਹੈ। ਜੇ ਇਸ ਤਰ੍ਹਾਂ ਹੀ ਲੁੱਟ ਪੁੱਟ ਹੋਣਾ ਤਾਂ ਕੋਈ ਨਹੀਂ ਬਚਾ ਸਕਦਾ। ਮੈਨੂੰ ਤਾਂ ਯਾਦ ਹੈ ਸਿੱਖ ਇਤਿਹਾਸ ਦੇ ਵਿੱਚੋਂ ਕਿ ਅਨੰਦਪੁਰ ਸਾਹਿਬ 10ਵੇਂ ਪਾਤਸ਼ਾਹ ਬੈਠੇ ਨੇ, ਮੁੱਢਲੇ ਦਿਨ ਨੇ, ਕਿਲ੍ਹਾ ਛੱਡਣ ਤੋਂ ਪਹਿਲੀ ਗੱਲ, ਸਾਹਿਬਜ਼ਾਦੇ ਵੱਡੇ ਹੋ ਰਹੇ ਨੇ, ਜੰਗੀ ਮਸ਼ਕਾਂ ਹੁੰਦੀਆਂ ਨੇ, ਚੜ੍ਹਦੀ ਕਲਾ ਦੇ ਵਿੱਚ ਅਨੰਦ ਦੀ ਪੁਰੀ ਦਾ ਸਾਹਿਬ ਜਿਹੜਾ ਉਹ ਚਰਨ ਪਾ ਕੇ ਲੋਕਾਂ ਦੇ ਘਰਾਂ ਦੇ ਅਤੇ ਇਲਾਕੇ ਦੇ ਵਿੱਚ ਸਰਸ਼ਾਰ ਕਰ ਰਹੇ ਨੇ, ਅਤੇ ਦੂਰੋਂ ਆਉਣ ਵਾਲੀਆਂ ਸੰਗਤਾਂ ਸਾਹਿਬ ਨੂੰ ਆ ਕੇ ਦੱਸਦੀਆਂ ਨੇ ਵੀ ਫਲਾਣੀ ਜਗ੍ਹਾ ਰੰਗੜਾਂ ਨੇ ਲੁੱਟ ਲਏ, ਫਲਾਣੀ ਜਗ੍ਹਾ ਮਸੰਦਾਂ ਨੇ ਲੁੱਟ ਲਏ, ਫਲਾਣੀ ਜਗ੍ਹਾ ਚੌਧਰੀਆਂ ਨੇ ਲੁੱਟ ਲਏ। ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ, ਚੌਥੀ ਵਾਰ ਸਾਹਿਬ ਨੇ ਬਜ਼ਟ ਦੇ ਵਿੱਚ ਆ ਕੇ ਕਿਹਾ ਵੀ ਮੇਰਾ ਸਿੱਖ ਨਹੀਂ ਹੋ ਸਕਦਾ ਜਿਹੜਾ ਲੁੱਟਿਆ ਜਾ ਰਿਹਾ, ਮੇਰੇ ਕੋਲ ਨਹੀਂ ਆਉਣਾ, ਮਾਰ ਮਰਾਉਣਾ ਆਪਣਾ ਕਰਕੇ ਆਇਆ ਕਰੋ, ਜਿਹੜਾ ਲੁੱਟਦਾ ਉਹਨੂੰ ਸੋਧ ਕੇ ਆਓ ਮੇਰੇ ਕੋਲ।
ਮੇਰੇ ਕੋਲ ਆ ਕੇ ਕਾਹਦੇ ਲਈ ਪਿੱਟ ਦਿਓ, ਇੱਥੋਂ ਮੈਂ 300 ਮੀਲ ਜਾ ਕੇ ਕੀ ਕਰਾਂ ਤੁਹਾਡੇ ਲਈ, ਲੁੱਟੇ ਹੀ ਕਿਉਂ ਜਾਂਦੇ ਹੋ? ਜੇ ਇਲੀਗਲ ਫੇਕ ਇਨਫੋਰਮੇਸ਼ਨ ਅਤੇ ਪੈਸੇ ਦੇਣੇ ਨੇ ਤਾਂ ਫੇਕ ਇਨਫੋਰਮੇਸ਼ਨ ਲੈਣੀ ਅਤੇ ਫੇਕ ਅਤੇ ਮਨੀ ਲੈਣੀ ਵੀ ਇਲੀਗਲ ਹੈ। ਤੁਸੀਂ ਤਾਂ ਯਾਰ ਗੁਲਾਮ ਬਣ ਕੇ ਭੇਡਾਂ ਬੱਕਰੀਆਂ ਅਰਗਾ ਤੁਹਾਡੇ ਨਾਲ ਸਬੂ ਜਿਹੜਾ ਵਿਹਾਰ ਹੋ ਰਿਹਾ ਕਰ ਕੀ ਰਹੇ ਹੋ ਤੁਸੀਂ? ਸਬੂਤਾਂ ਸਮੇਤ ਅੱਗੇ ਆਓ ਅਤੇ ਜਾਣਕਾਰੀ ਭੇਜੋ। 604-729-1224 ਮੇਰਾ ਵਟਸਐਪ ਅਤੇ ਟੈਕਸ ਦਾ ਨੰਬਰ ਆ, ਇਹਦੇ 'ਤੇ ਭੇਜੋ। ਤੁਹਾਡੇ ਕਾਗਜ਼ ਪੱਤਰ ਤਿਆਰ ਕਰਾਂਗੇ, ਵਕੀਲ ਨਾਲ ਰੱਖਾਂਗੇ ਅਤੇ ਤੁਹਾਨੂੰ ਏਅਰ 'ਤੇ ਲੈ ਕੇ ਆਵਾਂਗੇ। ਕੋਈ ਹੋਵੇ ਮੂਹਰੇ, ਜਿੱਡਾ ਮਰਜ਼ੀ ਵੱਡਾ ਹੋਵੇ, ਕੋਈ ਪਰਵਾਹ ਨਹੀਂ, ਪਰ ਕਾਗਜ਼ ਪੱਤਰ ਚਾਹੀਦੇ ਨੇ। ਕੋਰਟਾਂ ਕਚਹਿਰੀਆਂ 'ਚ, ਕੈਨੇਡੀਅਨ ਰੇਡੀਓ ਟੈਲੀਵਿਜ਼ਨ ਕਾਰਪੋਰੇਸ਼ਨ ਦੇ ਦਫ਼ਤਰਾਂ ਦੇ ਵਿੱਚ ਫਿਰ ਗੱਲਾਂ ਨਹੀਂ ਚੱਲਦੀਆਂ। ਮੈਂ ਹਰਜੀਤ ਸਿੰਘ ਨੂੰ ਕਿਹਾ ਸੀ ਜੀ, ਹਰਜੀਤ ਨੇ ਮੈਨੂੰ ਇਸ ਤਰ੍ਹਾਂ ਨਹੀਂ ਗੱਲ ਹੁੰਦੀ, ਮੈਨੂੰ ਪੇਪਰ ਦਿਓ ਹੱਥ 'ਤੇ ਰੱਖੋ ਅਤੇ ਰਿਕਾਰਡਿੰਗ ਕਰਕੇ ਲਿਆਓ ਠੱਗਾਂ ਦੀ, ਬਈ ਇਹ ਮੈਨੂੰ ਫਲਾਣੇ ਨੇ ਠੱਗਿਆ। ਜਿਹੜੇ ਚੰਗੇ ਨੇ, ਕਮਿਊਨਿਟੀ ਨੂੰ ਸਰਵ ਕਰ ਰਹੇ ਨੇ, ਲੀਗਲ ਫੀਸਾਂ ਲੈਂਦੇ ਨੇ, ਥੋੜ੍ਹੀਆਂ ਲੈਂਦੇ ਨੇ, ਸੱਜਾ ਹੱਥ ਘੁਮਾ ਕੇ ਆਪਣਾ ਮੋਢਾ ਜਿਹੜਾ ਥਪਥਪਾਓ, ਤੁਹਾਡਾ ਸਮਾਂ ਆਊਗਾ ਸੱਚੇ ਬੰਦਿਆਂ ਦਾ। ਕੋਈ ਅਲੀ ਉਲੀ ਬਾਬਾ ਬੜਾ ਨਹੀਂ, ਤੁਸੀਂ ਛੱਡ ਦਿਓ ਗੱਲ ਦਿਮਾਗ ਦੇ ਵਿੱਚੋਂ, ਕਾਨੂੰਨ 'ਚੋਂ ਵੱਡਾ ਕੋਈ ਨਹੀਂ ਹੈ। ਇੱਕ ਦਿਨ ਰੇਤੇ ਦੀਆਂ ਕੰਧਾਂ ਭੁਰ ਜਾਣੀਆਂ ਨੇ, ਤੁਹਾਡੇ ਸਾਹਮਣੇ ਮੈਂ ਭੁਰੀਆਂ ਹੋਈਆਂ ਦਿਖਾਊਂਗਾ, ਦਾਤਾ ਮਿਹਰ ਕਰੇ। ਮੈਂ ਅਗਲੇ ਹਿੱਸੇ ਦੇ ਵਿੱਚ ਗੱਲ ਕਰਨੀ ਆ ਬ੍ਰੀਚ ਆਫ ਟਰੱਸਟ ਦੀ, ਪਰ ਹੁਣ ਤੁਸੀਂ ਬਹੁਤ ਜਣੇ ਉਡੀਕ ਰਹੇ ਹੋ, ਮੈਂ ਤੁਹਾਡੇ ਨਾਲ ਗੱਲ ਕਰ ਲਵਾਂ ਅਤੇ ਅੱਧਾ ਅੱਧਾ ਮਿੰਟੇ ਲਾਇਓ। ਪ੍ਰਦੀਪ ਜੀ, ਲਾਈਨ ਨੰਬਰ 1। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਵੀ ਸਾਹਮਣੇ ਆਉਣ, ਸਾਹਮਣੇ ਕੌਣ ਆਵੇ? ਇਹ ਸਾਹਮਣੇ ਤਾਂ ਆਵੇ ਨਾ ਬੰਦਾ, ਜੇ ਉਹਦੇ ਕੋਲ ਕੋਈ ਪ੍ਰੂਫ ਹੋਵੇ, ਪ੍ਰੂਫ ਤਾਂ ਛੱਡਦੇ ਹੀ ਨਹੀਂ। ਇਹ ਇੰਨੀ ਕੁ ਜ਼ਿਆਦਾ ਹੁਸ਼ਿਆਰ ਹੋ ਬਣ ਗਿਆ ਨਾ, ਬੰਦੇ ਨੂੰ ਪਹਿਲਾਂ ਹੀ ਕਹਿ ਦਿੰਦਾ ਵੀ ਕੈਸ਼ ਲੈਣੇ ਆ, ਕੈਸ਼ ਪੈਸੇ ਤੁਹਾਡੇ ਕੋਲ ਪ੍ਰੂਫ ਹੈ ਨੀ, ਤੁਸੀਂ ਕਰੋਗੇ ਕੀ? ਦੂਜੀ ਗੱਲ, ਇੱਕ ਕੁੜੀ ਨਾਲ ਨਾ, ਮੈਂ ਤੁਹਾਨੂੰ ਦੱਸਦਾ ਹੈਗਾ, ਰਘਵੀਰ ਸਿੰਘ ਭੋਰੇਵਾਲ ਨੇ ਨਾ ਕੁੜੀ ਗਈ ਉਹਦੇ ਕੋਲ। ਬਾਈ ਜੀ, ਫਿਰ ਮੈਂ ਬੇਨਤੀ ਕਰਾਂ ਪ੍ਰਦੀਪ ਜੀ, ਮੈਨੂੰ ਵਰਬਲੀ ਇਹ ਗੱਲਾਂ ਦਾ ਨਹੀਂ ਫਾਇਦਾ, ਨਾਂ ਲਿਆਂ ਦਾ ਫਾਇਦਾ ਨਹੀਂ, ਮੇਰੇ ਕੋਲ ਸਬੂਤ ਭੇਜੋ, ਫਿਰ ਨਾਂ ਲਿਓ ਆ ਕੇ। ਇਸ ਤਰ੍ਹਾਂ ਨਾਂ ਨਹੀਂ ਲੈਣ ਦਾ ਕੋਈ ਫਾਇਦਾ, ਤੁਸੀਂ ਨਾਂ ਲੈ ਕੇ ਇੱਕ ਹੋਰ CRTC ਦੀ ਕੰਪਲੇਂਟ 'ਚ ਮੇਰੇ ਲਈ ਵਾਧਾ ਕਰੋਗੇ, ਮੈਨੂੰ ਨਿੱਜੀ ਤੌਰ 'ਤੇ ਇਸ ਗੱਲ ਦੀ ਅਤੇ ਮੈਨੇਜਮੈਂਟ ਨੂੰ ਮੁਸ਼ਕਲ ਹੈ। ਕਾਗਜ਼ ਪੱਤਰ ਦਿਓ ਅਤੇ ਗੱਲ ਜਿੰਨੀ ਕਰ ਦਿਓ, ਇਸ ਤਰ੍ਹਾਂ ਨਾਂ ਲਏ ਤਾਂ ਕੁਛ ਨਹੀਂ ਹੋਣਾ, ਇਹ ਕੰਨਾਂ ਦੇ ਸਵਾਦ ਨੇ, ਆਪਾਂ ਨੂੰ ਕੁਛ ਨਹੀਂ ਦੇਣਾ। ਸਾਹਮਣੇ ਆ ਕੇ ਕਾਗਜ਼ ਭੇਜਿਓ, ਕੁਛ ਨਾ ਕੁਛ ਦਿਓ ਜਿਹਦੇ ਵਿੱਚ ਸਿੱਧ ਹੋਵੇ ਕਿ ਫਲਾਣੇ ਨੇ ਇੰਨੇ ਪੈਸੇ ਖਾਧੇ ਨੇ, ਇੱਥੇ ਡੁਬੋਇਆ ਸਾਨੂੰ, ਫਿਰ ਮੈਂ ਗੱਲ ਕਰਾਂ, ਫਿਰ ਨਾ ਕਰਾਂ ਫਿਰ ਤੁਹਾਡਾ ਦੇਣਦਾਰ। ਸੁਰਜੀਤ ਸੰਧੂ ਜੀ, ਲਾਈਨ ਨੰਬਰ 2। ਹਾਂਜੀ ਭਾਅ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਅ ਜੀ, ਇੱਕ ਤਾਂ ਗੱਲ ਦੱਸਣੀ ਹੈਗੀ ਆ, ਉਹ ਪਿਛਲੀ ਵਾਰੀ ਮੈਂ ਕੀਤੀ ਸੀਗੀ ਵੀ ਉਹ ਮੈਡੀਕਲ ਦਾ ਨੰਬਰ ਨਹੀਂ ਦਿੰਦੇ ਜੇ PR ਕਾਰਡ ਨਹੀਂ ਆਉਂਦਾ, ਤੇ ਉਹ ਹੁਣ ਲਾਇਸੈਂਸ ਵਾਲਿਆਂ ਨੇ, BC ਡਰਾਈਵਰ ਲਾਇਸੈਂਸ ਵਾਲਿਆਂ ਨੇ ਜਿੱਦਾਂ ਹੁਣ ਨਵਾਂ ਕਰ ਦਿੱਤਾ ਹੈਗਾ ਵੀ ਉਹ ਇੱਕ ਪ੍ਰਿੰਟ ਆਊਟ ਕਰ ਦਿੰਦੇ ਹੈਗੇ ਆ ਵੀ ਜੇ ਤੁਹਾਡੇ ਕੋਲ ਇੰਡੀਆ ਦੀ ਵੀ ਕਨਫਰਮੇਸ਼ਨ ਹੈਗੀ PR ਦੀ, ਤੇ ਉਹ ਮੈਡੀਕਲ ਨੰਬਰ ਦੇ ਦਿੰਦੇ ਹੈਗੇ ਆ, ਤੇ 2-3 ਕਵੀਕਾਂ ਹੋਈਆਂ, ਉਹਨੇ ਸ਼ੁਰੂ ਕੀਤਾ ਨਵਾਂ, ਤੇ ਉਹ ਲਿਆ ਸਕਦੇ ਆ। ਤੇ ਦੂਸਰਾ ਭਾਜੀ, ਆਹ ਇਹ ਕਾਹਲੀ ਗੱਲ ਕਰਨੀ ਹੈਗੀ ਆ, ਮੈਂ ਇੱਥੇ ਦਾ ਸਿਟੀਜ਼ਨ ਹੈਗਾ ਆ ਤੇ ਤੁਸੀਂ ਵੀ ਸਿਟੀਜ਼ਨ ਆ ਨਾ, ਤੇ ਮੈਂ ਕਹਿੰਦਾ ਵੀ ਤੁਸੀਂ ਮੈਨੂੰ, ਵੈਸੇ ਤਾਂ 2 ਸਾਲ ਹੀ ਹੋ ਗਏ ਮੈਨੂੰ ਤੁਹਾਨੂੰ ਕਹਿੰਦੇ ਨੂੰ ਵੀ ਆਪਾਂ ਬੈਠ ਕੇ ਗੱਲ ਕਰ ਲੈਂਦੇ ਹਾਂ ਨਾ, ਤੇ ਕੋਈ ਵੀ ਜਿਹੜਾ ਗੱਲ ਸੁਜੈਸ਼ਨ ਕਰਨਾ ਹੈ ਜੇ ਤਾਂ ਕੁਛ ਕਰਨਾ ਹੀ ਆ ਬਾਕੀ ਹੈ ਨਾ ਭਾਜੀ, ਪਰ ਜਿਹੜਾ ਬੰਦਾ ਸੁਜੈਸਟ ਕਰਦੇ ਹੋ ਮੈਨੂੰ ਦੱਸੋ ਕੀ ਕਰਨਾ ਚਾਹੁੰਦੇ ਸੁਜੈਸਟ? ਆਹੀ ਜਿਹੜਾ ਆਪਾਂ ਵਿਚਾਰੇ ਫਸੇ ਪਏ ਆ LMI ਲੈ, ਦੱਸੋ ਕਰੋ ਆ ਕੇ ਗੱਲ, ਗੱਲਾਂ ਨਾਲ ਤਾਂ ਕੁਛ ਨਹੀਂ ਹੋਣਾ ਸੰਧੂ ਸਾਹਿਬ। ਹਾਂਜੀ, ਕੁਛ ਨਹੀਂ ਹੋਣਾ, ਜਾਨ ਕੀ ਜੇ ਤਾਂ MP ਨੂੰ, ਮਿਨਿਸਟਰਾਂ ਨੂੰ ਨਹੀਂ ਪਤਾ ਹੈਗਾ ਵੀ ਇਲੀਗਲ ਹੈ, ਉਹਨਾਂ ਨੂੰ ਪਤਾ ਜੀ, ਸਭ ਨੂੰ ਪਤਾ, ਤੇ ਫਿਰ ਆਪਾਂ ਬੰਦੇ ਕਿਉਂ ਖੜੇ ਕਰਨੇ ਸਾਈਡ ਤੇ? ਆਪਾਂ ਕਰਾਂਗੇ ਇਹਨਾਂ ਨੂੰ ਵਿਚਾਰਿਆਂ ਨੂੰ, ਜਿੱਦਾਂ ਹੁਣ ਕਿੱਦਾਂ ਮੋਹਰੇ ਆ ਜਾਣਗੇ ਜਿਹੜੇ ਉਹ ਪਹਿਲਾਂ ਦੁਖੀ ਆ ਨਾ ਭਾਜੀ, ਫਿਰ ਆਪਾਂ ਕਿਵੇਂ ਕਰੀਏ ਸੰਧੂ ਸਾਹਿਬ ਇਸ ਨੂੰ? ਇਹ ਇੱਦਾਂ ਹੈਗਾ ਆ ਵੀ MP ਨੂੰ ਜ਼ਿਆਦਾ ਜ਼ੋਰ ਪਾਇਆ ਜਾਵੇ, ਵੀ ਜਦ ਉਹਨਾਂ ਨੂੰ ਪਤਾ ਹੀ ਆ, ਉਹ ਤਾਂ ਮੰਨਦੇ ਆ ਵੀ ਹੈਗਾ ਇਹ ਸਾਰਾ ਇਹ ਜਾਅਲੀ ਕੰਮ ਚੱਲ ਰਿਹਾ ਹੈਗਾ, ਹੈ ਕਿ ਨਹੀਂ? ਰਣਦੀਪ ਸਰਾਏ ਨੂੰ ਮੈਂ 4-5 ਵਾਰੀ, 2 ਮਹੀਨੇ ਹੋ ਗਏ, ਮੈਂ ਕਿਹਾ ਮੈਂ ਤੇਰੇ ਕੋਲ ਆ ਕੇ ਬੈਠਣਾ ਆ, ਮੈਂ ਤਾਂ ਇੱਥੇ, ਚਲੋ ਮੇਰਾ ਤਾਂ ਕੋਈ ਆਹ ਹੈ ਨੀ, ਹੁਣ ਵੀ ਮੈਨੂੰ 20 ਮਿੰਟ ਹੋ ਗਏ, ਮੈਂ 3-4 ਈਮੇਲਾਂ ਕੀਤੀਆਂ ਹੈਗੀਆਂ ਵੀ ਇੰਨਾ ਡਿਲੇ ਕਾਹਤੇ ਆ, ਹਜੇ ਤਾਂ ਇਹ ਨੀ ਪੱਕੇ ਹੋਣੇ ਆ ਭਾਜੀ, ਸਾਡੇ ਤਾਂ ਜਿਹੜੇ ਪੱਕੇ ਆ 6 ਮਹੀਨੇ ਵੇਟਿੰਗ ਆ, ਜਿਹੜੀ ਉਹ PR ਤੇ ਫੋਟੋ ਹੀ ਭੇਜ ਕੇ ਤਾਂ ਲੱਗ ਕੇ ਆਉਣੀ ਮੁੜ ਕੇ,
चलो जी, ये तो गल्लां इहदा कुछ नहीं है, इहदा इलाज हो सकता है, पर कम्यूनिटी इहनां दे नाल होवे, लोक नाल होण, वोटां जिन्हां दीआं पैंदीआं ने, इहनां दा वोटां है नहीं, इहनां नूं की टुक ते डेला नहीं समझदे, नाले वह तो दस दस हज़ार डॉलर का फंड रेजिंग चिट्टे मेजपोशां ते फोटोआं तां देखो ट्रूडो नाल कीदीआं ने, उहनां दे एमपी किवें कहणगे, उहनां नूं किवें दसणगे, उहनां नूं पता नहीं लगता किहड़े बंदे नूं इकट्ठा कर रहे ने, क्यों आके वह उन्हूं जस्टिफाई किवें करदे हो तुसीं 10,000 डॉलर फंड रेजिंग जी, 10,000 डॉलर ए टेबल, आह बंदे लियाओ 10,000, जिहदी तनखाह 4,000 आ उहदा 10,000 दा, उह किवें लोग ने जवाक पालने ने, जिहड़े दिंदे ने उहनां दे खिलाफ किवें बोलूं एम पी बई, जिन्हें इकट्ठा करके $1,00,000 दिता, किन्हां तों लैके करके दिता। मनवीर गरेवाल, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਜਿਹੜੇ ਤਾਂ ਪਹਿਲਾਂ ਠੱਗੇ ਗਏ ਨੇ ਉਹਨਾਂ ਨੂੰ ਮੇਰੇ ਹਿਸਾਬ ਨਾਲ ਹੁਣ ਬਾਪਾ ਨੂੰ ਐਮ ਪੀ ਬਾਈਪਾਸ ਕਰਨੇ ਪੈਣੇ ਨੇ ਜੀ, ਇਹਨਾਂ ਕੋਲ ਜਾਵਾਂਗੇ ਇਹਨਾਂ ਨੇ ਮੋੜ ਦੇਣਾ, ਉੱਥੇ ਕੁਛ ਨਹੀਂ ਹੋਣਾ, ਤੇ ਜਿਹੜੇ ਗਾਹਾਂ ਜਿਹੜੇ ਫਸਣ ਵਾਲੇ ਨੇ ਉਹਨਾਂ ਦਾ ਬਚਾਅ ਹੋ ਸਕਦਾ। ਇੱਕ ਫਾਰਮ ਹੈਗਾ IMM 5701, ਜਾਂ ਤੁਸੀਂ LMI ਲਾਉਣੀ ਹੈ, ਸਿਰਫ ਇੱਕ ਫਾਰਮ ਭਰਨਾ ਪੈਂਦਾ, ਤੁਸੀਂ ਆਪ ਐਪਲੀਕੇਸ਼ਨ ਲਾਓ, ਕਿਸੇ ਤੋਂ ਸਲਾਹ ਲੈ ਲਓ ਵੀ ਜਿੱਥੇ ਨਾਮ ਨੇਮ ਦੀ ਜਗ੍ਹਾ ਤੇ ਨਾਮ ਭਰਿਆ ਜਾਣਾ, ਸਿੰਪਲ ਤੁਹਾਡੀ ਇਨਫੋਰਮੇਸ਼ਨ ਆ ਸਾਰੀ, ਕੁਛ ਨਹੀਂ ਉਹਦੇ 'ਚ, ਕੋਈ ਲੁਕੋਤਮ ਨਹੀਂ ਕਰਨ ਵਾਲੀ ਚੀਜ਼ ਹੈਗੀ, ਸਿੱਧੀ ਸਿੱਧੀ ਇਨਫੋਰਮੇਸ਼ਨ ਆ। ਦੂਜੀ ਚੀਜ਼ ਜਿਹੜਾ ਆਪਾਂ ਕਹਿ ਦਿੰਦੇ ਵੀ ਫਰਡੋਲੈਂਟ ਐਕਟੀਵਿਟੀ ਹੋਈ ਆ, ਤਾਂ ਉਹਨੇ ਹੱਥ ਚੱਕ ਕੇ, ਹੱਥ ਨਹੀਂ ਚੱਕ ਸਕਦਾ, ਉਹ ਯੂਜ਼ ਆਫ ਰੈਪ੍ਰਜੈਂਟੇਟਿਵ ਫਾਰਮ ਨਾਲ ਭਰਦਾ ਉਹ, ਤਾਂ ਉਹ ਲੈ ਰਿਹਾ। ਨਾਲੇ ਪਹਿਲੀ ਗੱਲ, ਜਿਹੜਾ ਬੰਦਾ $2,500 ਤੋਂ ਉੱਤੇ ਲੈਂਦਾ ਉਹ ਵੈਸੇ ਹੀ ਜੈਨੂਨ ਨਹੀਂ ਹੈਗਾ, ਉਹ ਕਹਿੰਦਾ ਮੇਰੇ ਨਾਲ ਰਿਲੇਸ਼ਨ ਵਧੀਆ ਰੱਖਣ, ਤੁਸੀਂ ਰੱਖਣ ਨਹੀਂ ਦਿੰਦੇ, ਰਿਲੇਸ਼ਨ 10,000 ਜਾਂ ਤੁਸੀਂ ਡੁੱਕ ਲਿਆ ਬੰਦੇ ਨੂੰ ਇੱਕ ਫਾਰਮ ਭਰਨ ਦਾ, ਰਿਲੇਸ਼ਨ ਕਿਹਦੇ ਨਾਲ, ਸਾਡੇ ਰਿਲੇਸ਼ਨ ਬਹੁਤ ਵਧੀਆ ਨੇ ਬੰਦਿਆਂ ਨਾਲ, ਅਸੀਂ ਕੋਈ ਕਹਿੰਦੇ ਪ੍ਰੋਫੈਸ਼ਨਲ ਹੀ ਨਹੀਂ ਕਰਦੇ, ਪਰ ਹੈਲਪ ਲੋਕਾਂ ਦੀ ਕਰਦੇ ਹਾਂ, ਲੋਕ ਅੱਜ ਤੱਕ ਪੁੱਛਦੇ ਨੇ ਹਰ ਵੇਲੇ ਜੇ ਜੀ ਬਾਈ ਜੀ ਕਹਿ ਕੇ ਬੁਲਾਉਂਦੇ ਨੇ ਜਿਹਨਾਂ ਦੀ ਹੈਲਪ ਕੀਤੀ ਆ, ਤੁਸੀਂ ਹੈਲਪ ਕਰੋ, ਤੁਸੀਂ ਤੁਹਾਡਾ ਪ੍ਰੋਫੈਸ਼ਨਲ, ਤੁਸੀਂ $2,500 ਲਓ ਜੈਨੂਅਨ ਫੀਸ ਆ, $10,000 ਲੈ ਕੇ ਇੱਕ ਫਾਰਮ ਭਰਨ ਦਾ, ਨਾਲ ਤੁਹਾਨੂੰ ਯੂਜ਼ ਆਫ ਰੈਪ੍ਰਜੈਂਟੇਸ਼ਨ ਭਰਨਾ ਪੈਂਦਾ, ਦੋ ਫਾਰਮ ਭਰਨੇ ਨੇ, $10,000 ਕੋ ਵਰਤ ਕਰਦਾ, ਤੁਸੀਂ ਦੇਖੋ ਸਹੀ ਜੈਨੂਅਨ ਫੀਸ ਚਾਰਜ ਕਰੋ। ਇੱਕੋ ਸੇਮ ਮੈਂ ਫਿਰ ਦੱਸ ਦਿੰਦਾ, IMM 5701, ਕਿਸੇ ਨੇ LMI ਕਿਸੇ ਕੋਲ ਪਈ ਆ, ਆਪ ਫਾਰਮ ਲਾ ਲਓ, ਨਹੀਂ ਲੋੜ ਹੈਗੀ ਜੇ ਨਹੀਂ ਲੱਗ ਹੁੰਦਾ ਫੋਨ ਕਰ ਲਿਓ, ਤੁਹਾਨੂੰ ਸਲਾਹ ਦੇ ਦਾਂਗੇ, ਆਪ ਸਾਈਨ ਕਰਕੇ ਆਪ ਫਾਈਲ ਲਾਓ, ਕੁਛ ਨਹੀਂ ਉਹਦੇ 'ਚ ਹੈਗਾ। ਮੈਂ ਪਿਛਲੇ ਵੀਕ ਮੈਂ ਤੁਹਾਨੂੰ ਫੋਟੋ ਭੇਜੀ ਵੀ ਸੀ ਹੈ ਨਾ, ਲਾਸਟ ਕਰਦੇ ਸੀ, ਦੋ ਵਰਕ ਪਰਮਿਟ ਲਵਾਏ ਨੇ, ਇੱਕ ਜਿੱਦਣ ਆਪਣਾ ਪ੍ਰੋਗਰਾਮ ਚੱਲਦਾ ਸੀ ਉਸ ਦਿਨ, ਇੱਕ ਲਗਾਇਆ ਸ਼ਨੀਵਾਰ ਨੂੰ ਵੀ ਖੁੱਲੇ ਹੁੰਦੇ ਨੇ ਬਾਰਡਰ ਵਾਲੇ, ਦੋ ਅਸੀਂ ਸਿਰਫ ਕੌਫੀ ਪੀ ਕੇ ਗਏ ਹਾਂ, ਸਿਰਫ ਬੰਦੇ ਦਾ ਹੋਰ ਕੋਈ ਖਰਚਾ ਨਹੀਂ ਆਇਆ LMA ਕਰਾਉਣ ਦਾ। ਤੁਸੀਂ ਇੰਪਲੋਇਰ ਲਵੋ Indeed.ca ਦੇ ਉੱਤੇ, ਜੋਬਾਂ ਪਈਆਂ ਨੇ, ਬੰਦਿਆਂ ਨੂੰ ਫੋਨ ਕਰੋ, ਬੰਦਿਆਂ ਨੂੰ ਦੱਸੋ ਆਪਣੀ ਕੁਆਲੀਫਿਕੇਸ਼ਨ, ਆਪਣੀ ਕੁਆਲੀਫਿਕੇਸ਼ਨ ਦੇ ਅਕੋਰਡਿੰਗਲੀ ਜੋਬ ਲੱਭੋ ਤੇ ਜਾ ਕੇ ਆਪ ਫਾਈਲ ਲਵੋ, ਰੁਪਈਆ ਨਹੀਂ ਲੱਗਦਾ ਤੁਹਾਡਾ, ਸਿਰਫ $155 ਉੱਥੇ ਬਾਰਡਰ ਦੇ ਉੱਤੇ ਲੈਂਦੇ ਨੇ ਵਰਕ ਪਰਮਿਟ ਦੇ, ਕੱਢ ਦਿਓ ਇਹਨਾਂ ਨੂੰ, ਇਹ ਨਾ ਰਿਲੇਸ਼ਨ ਬਣਾਉਣ ਦੀ ਆਪਾਂ ਨੂੰ ਲੋੜ ਹੀ ਨਹੀਂ ਇਹੋ ਜਿਹੇ ਬੰਦਿਆਂ ਦੀ ਜਿਹਨਾਂ ਨੇ ਲੈਕਸਾਂ ਕਢਾਉਣੀਆਂ ਨੇ ਆਪਣੇ ਸਿਰ ਤੇ। ਥੈਂਕ ਯੂ ਜੀ। ਜ਼ੁਲਮ ਕਹਾਣੀ, ਤੁਸੀਂ ਇਲੀਗਲ ਕੀ ਕੁਛ ਹੋ ਰਿਹਾ ਉੱਥੇ, ਜ਼ਮੀਨਾਂ ਜਾਇਦਾਦਾਂ ਵਿਕ ਰਹੀਆਂ ਨੇ, ਇਲੀਗਲ ਮਨੀ ਆ ਰਹੀ ਹੈ ਦੇਸ਼ 'ਚ, ਨਾਨ ਟੈਕਸੇਬਲ ਮਨੀ, ਇੱਕ ਨੇ 40,000 ਸਾਲ ਦੀ ਕਮਾਉਣਾ, ਇੱਕ ਨੇ 50,000 ਸਾਲ ਦਾ ਕਮਾਉਣਾ, ਇੱਕ 50,000 ਹੱਥ 'ਤੇ ਹੱਥ ਮਾਰ ਕੇ ਕੈਸ਼ ਦਾ ਥੱਬਾ ਲੈ ਗਿਆ, ਉਹ ਤੁਹਾਨੂੰ ਨੇੜੇ ਕਿਵੇਂ ਲੱਗਣ ਦੇ ਦਿਉ। ਮੈਂ ਉਸ ਦਿਨ ਵੀ ਕਿਹਾ ਸੀ, ਕਿਸੇ ਨੂੰ ਹਾਇਰ ਕਰਨ ਤੋਂ ਪਹਿਲਾਂ ਇੱਥੇ ਕੋਰਟ ਦਾ ਜਿਹੜਾ ਸਿਸਟਮ ਹੈ, ਕੋਰਟ ਔਨਲਾਈਨ ਸਿਸਟਮ COS ਹੈ, ਉਹਦੇ 'ਤੇ ਬੰਦੇ ਦਾ, ਜਿਹੜੇ ਬੰਦੇ ਬਾਰੇ ਚੈੱਕ ਕਰਨਾ, ਨਾਂ ਪਾ ਦਿਓ, ਦੇਖਿਓ ਉਹਦੇ ਅਗੇਂਸਟ ਕਿੰਨੇ ਕੇਸ ਚੱਲਦੇ ਨੇ, ਫਿਰ ਉਹਨੂੰ ਹਾਇਰ ਕਰ ਲਓ, ਨਾ ਕਰੋ, ਪਤਾ ਤਾਂ ਕਰ ਲਓ ਕਿਹਨੂੰ ਪੈਸੇ ਦੇਣ ਲੱਗੇ ਹੋ। ਅਤੇ ਸਭ ਤੋਂ ਵੱਡੀ ਗੱਲ ਇਹ ਹੋਣੀ ਚਾਹੀਦੀ ਹੈ, ਇਮੀਗ੍ਰੇਸ਼ਨ ਸਿਸਟਮ 'ਚ ਵਿਜ਼ਿਟ ਮੀਨਸ ਵਿਜ਼ਿਟ, ਨਹੀਂ ਵਰਕ ਪਰਮਿਟ 'ਤੇ ਬੰਦਾ ਜਾਵੇਗਾ ਵਿਜ਼ਿਟ ਤੋਂ, ਹਾਂ ਵਿਜ਼ਿਟ 'ਤੇ ਆ ਕੇ ਉਹ ਆਪਣੀ LMI ਅਰੇਂਜ ਕਰ ਜਾਵੇ, ਜਾਵੇ ਦੇਸ਼ ਨੂੰ ਵਾਪਸ ਆ ਜਾਵੇ ਵਰਕ ਪਰਮਿਟ 'ਤੇ ਸਿੱਧਾ ਚੜ ਕੇ, ਤੁਸੀਂ ਦੇਖ ਲਿਓ ਕਿੰਨੇ ਕਹਾਉਣਗੇ ਫਿਰ। ਪਰਮਿੰਦਰ ਸਿੰਘ ਢਿੱਲੋਂ ਜੀ, ਲਾਈਨ ਨੰਬਰ 4। ਜੀ ਖਾਲਸਾ ਵਿੱਚ ਜੀ ਫਤਿਹ ਗਿੱਲ ਸਾਹਿਬ। ਗੁਰਫਤਿਹ ਜੀ ਢਿੱਲੋਂ ਸਾਹਿਬ। ਗਿੱਲ ਸਾਹਿਬ ਜਿੰਨੇ ਚੋਗੇ ਹੈ ਹਰ ਵਾਰ ਤੁਹਾਡੇ ਨਾਲ ਆ, ਜਿੱਥੇ ਖੜਾਉਂਗੇ ਖੜਾਂਗੇ, ਤੇ ਇਹਨਾਂ ਦਾ ਕੁਛ ਨਾ ਕੁਛ ਕਰਨਾ ਪੈਣਾ ਹੈ, ਕਿਉਂਕਿ ਬਹੁਤ ਜ਼ਿਆਦਾ ਪ੍ਰੋਬਲਮ ਆ। ਮੇਨ ਗੱਲ ਇਹ ਆ, ਹੁਣ ਕੁਛ ਸੋਚਦਾ ਨਾ ਵੀ ਨੈਸ਼ਨਲਟੀ ਲੈ ਲਈ ਵੀ ਅਸੀਂ ਨਾਲ ਨੀ ਹੋਣਾ, ਜੇ ਏਦਾਂ ਹੀ ਸਰਕਲ ਚੱਲਦਾ ਰਿਹਾ ਕੱਲ ਉਹਨਾਂ ਦਾ ਵੀ ਰਹਿਣਾ ਔਖਾ ਹੋ ਜਾਣਾ, ਤੁਹਾਨੂੰ ਦੱਸਾਂ ਜੀ। ਬਿਲਕੁਲ ਬਿਲਕੁਲ। ਤੇ ਗੱਲ ਇਹ ਆ ਵੀ ਜੋ ਵੀ ਹੈ ਸਿਸਟਮ, ਬਹੁਤ ਜ਼ਿਆਦਾ ਲੋਕੀ ਦੁਖੀ ਆ ਜੀ, ਤੇ
ਸਿਰਫ ਇਹੀ ਦਾਬਾ ਹੁੰਦਾ ਵੀ ਚਲੋ ਤੁਹਾਨੂੰ ਡਿਪੋਰਟ ਕਰ ਦਾਂਗੇ। ਹੁਣ ਆਹ ਪਿੱਛੇ ਜੇ ਮੇਰੇ ਨਾਲ ਗੱਲ ਹੋਈ, ਮੈਂ ਪੁਲਿਸ ਵਾਲੇ ਨੂੰ ਖੁਦ ਫੋਨ ਕਰਿਆ ਬੰਦੇ ਕੋਲ ਖੜ ਕੇ, ਮੈਂ ਹਾਲ ਮੈਨੂੰ ਕੋਲ ਰਿਪੋਰਟ, ਆਹ ਲਓ ਬੱਚਿਆਂ ਦੇ ਪਾਸਪੋਰਟ, ਮੈਂ ਨੀ ਰਹਿਣਾ ਤੁਹਾਡੀ ਕੰਟਰੀ ਚ, ਦੋ ਮੇਰੇ ਪੈਸੇ ਵਾਪਸ ਹੈ ਜੀ। ਤੇ ਕਹਿੰਦੇ ਵੀ ਏਦਾਂ ਨੀ ਹੁੰਦਾ, ਮੈਂ ਕਿਹਾ ਏਦਾਂ ਕਿੱਦਾਂ ਨੀ ਹੁੰਦਾ, ਉੱਦਾਂ ਰਹਿਣ ਦਾ ਤਾਂ ਮਨ ਮੇਰਾ ਬਿਲਕੁਲ ਫਿਰ ਵੀ ਹੈ ਨੀ, ਪਰ ਮਨ ਦੇ ਵਿੱਚ ਆਉਂਦਾ ਵੀ ਕੁਛ ਨਾ ਕੁਛ ਕਰਕੇ ਜਾਈਏ ਜੀ ਇੱਥੋਂ, ਕਿਉਂਕਿ ਦੁਨੀਆ ਬਹੁਤ ਦੁਖੀ ਹੈ ਭਾਜੀ, ਬਹੁਤ ਜ਼ਿਆਦਾ। ਬਿਲਕੁਲ ਜੀ, ਜਿਸ ਦਿਨ ਮੈਂ ਤੁਹਾਨੂੰ ਦੱਸਿਆ ਸ਼ੁੱਕਰਵਾਰ ਮੈਨੂੰ ਫੋਨ ਆਇਆ, $250,000, ਦੋ ਜਵਾਕ, ਇੱਕ ਜਵਾਕ ਪਿੱਛਿਆ, ਇੱਕ ਜਵਾਕ ਇੱਥੇ ਸਪੈਸ਼ਲ ਨੀਡ ਵਾਲਾ ਜੰਮਿਆ, ਜਿਹੜਾ ਪ੍ਰੈਸ਼ਰ 'ਚ ਬੌਡੀ ਗਈ ਤਾਂ ਉਦੋਂ ਬੱਚੇ ਨੂੰ ਮੁਸ਼ਕਲ ਆ, ਸਪੀਚ ਉਹਨੂੰ ਬੋਲ ਨਹੀਂ ਹੁੰਦਾ। ਜਿਸ ਤਰ੍ਹਾਂ ਉਹਨੇ ਦੱਸਿਆ ਭੈਣ ਜੀ ਨੇ, ਮੈਂ ਹੈਰਾਨ ਬਈ ਯਾਰ ਕਿਵੇਂ ਚੱਕ ਚੱਕ ਤੁਸੀਂ ਫੜਾਈ ਜਾਂਦੇ ਹੋ, ਨੌ ਬਿਜ਼ਨਸ ਦਾ ਪੇਪਰ ਆ ਜਾ, ਬਿਜ਼ਨਸ ਹੈ ਹੀ ਨਹੀਂ ਉੱਥੇ, ਬਿਜ਼ਨਸ LMI ਕਿਤੇ ਦੀ ਕੰਮ ਕਿਤੇ, 30,000 ਵਰਕ ਪਰਮਿਟ ਉਸ ਜਗ੍ਹਾ ਦਾ ਜਿੱਥੇ ਦਾ ਵਰਕ ਪਰਮਿਟ ਮਿਲ ਹੀ ਨਹੀਂ ਸਕਦਾ, ਜਿੱਥੇ PNP ਹੋ ਹੀ ਨਹੀਂ ਸਕਦੀ। ਰਾਜ ਲਾਈਨ ਨੰਬਰ 5। ਹੈਲੋ ਜੀ, ਹਾਂਜੀ ਗੱਲ ਸਾਹਿਬ, ਸਤਿ ਸ੍ਰੀ ਅਕਾਲ ਜੀ। ਸਰ ਤੁਹਾਡਾ ਪ੍ਰੋਗਰਾਮ ਨੌਲੇਜ ਨਾਲ ਹੁੰਦਾ, ਤੁਹਾਡਾ ਵਰਕਆਊਟ ਪ੍ਰੋਪਰ ਕਰਿਆ ਹੁੰਦਾ ਹੋਮਵਰਕ, ਅਸੀਂ ਕਾਲ ਕਰਕੇ ਤਾਂ ਵੈਸੇ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੋ ਜਾਂਦੀ ਆ, ਪਰ ਹੁੰਦਾ ਵੀ ਚੱਲ ਕੋਈ ਗੱਲ ਸ਼ੇਅਰ ਕਰ ਲਈਏ। ਗੱਲ ਸਾਹਿਬ, ਜਦੋਂ ਆਪਾਂ ਇਹਨਾਂ ਕੋਲੇ ਜਾਂਦੇ ਹਾਂ ਜੀ, ਸਾਡੇ ਵੀ ਕੋਈ ਬੰਦੇ ਜਾਣ ਪਛਾਣ ਦੇ ਸੀ, ਆਪਾਂ ਜਾਣ ਸਰ ਜਦੋਂ ਆਪਾਂ ਪਹਿਲਾਂ ਹੀ ਕਹਿੰਦੇ ਸਾਡਾ ਬੰਦਾ ਕਿਸੇ ਲੋਟ ਪੱਕਾ ਹੋਣਾ ਚਾਹੀਦਾ, ਸਰ ਜੀ ਆਪਾਂ ਅੱਧਾ ਮੈਚ ਉੱਥੇ ਹੀ ਹਾਰ ਜਾਂਦੇ, ਬਿਲਕੁਲ ਠੀਕ ਆ, ਜਦੋਂ ਆਪਣੇ ਦਿਮਾਗ 'ਚ ਇਹ ਗੱਲ, ਆਪਾਂ ਉਹ ਬੰਦੇ ਦੀ ਕੁਛ ਨਹੀਂ ਦੇਖਦੇ ਵੀ ਇਹ ਕੌਣ ਆ, ਸਾਰੇ ਉਹੀ ਥੋੜੇ ਥੋੜੇ ਵਾਲੇ, ਕੋਈ ਐਡਾ ਐਕਸਪੀਰੀਅੰਸ ਨਹੀਂ ਬੰਦੇ ਦਾ, ਅੱਧਾ ਮੈਚ ਆਪਾਂ ਉੱਥੇ ਹਾਰ ਜਾਂਦੇ ਹਾਂ, ਅੱਧਾ ਆਪਣੇ ਕੋਲੇ ਪੇਪਰ ਵਰਕ ਨਹੀਂ ਹੁੰਦਾ, ਸਾਡੇ ਰਿਸ਼ਤੇਦਾਰ ਮੈਨੂੰ, ਮੈਂ ਜਦੋਂ ਇੰਡੀਆ ਫੋਨ ਕਰਦਾ ਬਾਬਾ ਚਿਰ ਬਾਅਦ 2 ਮਿੰਟ ਚਾਹੀਦਾ, ਉਹਨਾਂ ਨੇ ਮੈਨੂੰ ਕਹਿਣਾ ਤੂੰ ਤਾਂ ਭੁੱਲ ਗਿਆ, ਤੂੰ ਤਾਂ ਕਾਲ ਨਹੀਂ ਕਰਦਾ, ਚਲੋ ਵੀਜ਼ਾ ਲਵਾ ਤਾਂ ਆ ਗਏ, ਮੈਨੂੰ ਪਤਾ ਕਹਿੰਦੇ ਤੁਸੀਂ 6 ਮਹੀਨਿਆਂ 'ਚ ਸਾਡੇ ਫਲਾਨਾ ਰਿਸ਼ਤੇਦਾਰ ਪੱਕਾ ਹੋ ਗਿਆ ਕੈਨੇਡਾ 'ਚ, ਇੱਥੇ ਆ ਕੇ ਜਦੋਂ ਉਹਨਾਂ ਨੇ ਦੇਖਿਆ ਸਾਰੇ ਟੱਬਰ ਨੂੰ ਕੰਮ ਕਰਦੇ ਨੂੰ, ਆਪ ਕੰਮ ਦੇਖਿਆ ਵੀ ਕੀ ਸਿਸਟਮ ਆ, ਚਲੇ ਗਏ, ਮੈਂ ਹੁਣ 6 ਮਹੀਨਿਆਂ ਬਾਅਦ ਵੀ ਕਾਲ ਕਰਦਾ, ਮੇਰੇ ਨਾਲ ਵਧੀਆ ਗੱਲਾਂ ਕਰਦੇ ਆ, ਉਹਨਾਂ ਦੇ ਮਨ 'ਚ ਪਹਿਲਾਂ ਭੁਲੇਖਾ ਸੀ ਕਿਤੇ ਇਹ ਉੱਥੇ ਬਹੁਤ ਨਜ਼ਾਰੇ ਲੈਂਦੇ ਆ ਤੇ ਬਹੁਤ ਪਤਾ ਨਹੀਂ ਕੀ ਕਿੱਦਾਂ ਦੀ ਲਾਈਫ ਆ, ਵੀ ਬਹੁਤ ਫਨ ਕਰਦੇ, ਉਹਨਾਂ ਨੂੰ ਪਤਾ ਲੱਗ ਗਿਆ ਸਾਰੇ ਟੱਬਰ ਨੂੰ ਦੇ ਲਿਆ, ਸਵੇਰੇ ਸ਼ਾਮ ਕੰਮਾਂ ਦੇ ਨੇ, ਜਵਾਕ ਕਿਵੇਂ ਚੱਕ ਦੇ ਛੱਡਦੇ ਆ, ਸਰਦਾਰ ਨਹੀਂ ਕੰਮ ਤੇ ਜਾਂਦੀ ਆ, ਉਹ ਜੀ ਹੁਣ ਚਾਹੇ 6 ਮਹੀਨੇ ਬਾਅਦ ਕਾਲ ਕਰੋ, ਉਹ ਕਹਿੰਦੇ ਤੁਹਾਡੇ ਨਾਲੋਂ ਅਸੀਂ ਇੱਥੇ ਹੀ ਬਹੁਤ ਵਧੀਆ ਵਾ, ਜਿੱਦਾਂ ਦੀ ਤੁਹਾਡੀ ਇੱਥੇ ਲਾਈਫ ਆ, ਸਿਸਟਮ ਆ, ਹਾਂਜੀ ਬਿਲਕੁਲ ਰਾਜ ਠੀਕ ਆ। ਟਾਂਡੀ ਜੀ ਲਾਈਨ ਨੰਬਰ 6। ਹਾਂਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਗੱਲ ਇਹ ਆ ਬਈ ਜਿਹੜਾ ਨਾ ਗੌਰਮੈਂਟ ਨੇ ਕੰਮ ਕਰਨਾ ਆ ਉਹ ਏਜੰਟ ਕਰ ਰਹੇ ਆ, ਇਹ ਚੋਰਾਂ ਨੂੰ ਮੋੜ ਪੈ ਗਿਆ ਆ, ਇਹ ਤਾਂ ਹੁਣ ਬੇਸਟਰ ਵੀਜ਼ੇ ਤੇ ਆਇਆ, ਸਟੂਡੈਂਟ ਵੀਜ਼ੇ ਤੇ ਆਇਆ ਤੇ ਉਹ ਆਈਲੈਟਸ ਹੋਈ ਨੀ ਤਾਂ ਫੇਰ ਉਹ ਵਰਕ ਪਰਮਿਟ ਤੇ ਚੱਲ ਜਾਣੇ ਨੂੰ LMI ਮੰਗਦਾ, ਤੇ ਮੈਂ ਤਾਂ ਕਹਿੰਦਾ ਵੀ ਏਜੰਟ ਇੱਕ ਵਧੀਆ ਕੰਮ ਕਰ ਰਹੇ ਆ ਜਿਹੜੇ ਮਤਲਬ ਉਹ ਕੰਮ ਕਰਨ, ਇੱਥੇ ਮੈਂ ਅੱਜ ਹੀ ਮੈਨੂੰ ਖਿੱਚ ਬੜੀ ਚੜੀ, ਇੱਕ ਬੈਨ ਦੇ ਪਿਛਲੇ ਪਾਸੇ ਪੁਲਿਸੀਏ ਦੀ DSP ਦੀ ਫੋਟੋ ਤੇ ਲਾਈਓ, ਜਿਹੜੇ ਜ਼ੁਲਮ ਉੱਥੇ ਕਰਦੇ ਮੁੰਡਿਆਂ ਦੇ ਮੁਕਾਬਲੇ ਬਣਾਏ ਆ, ਜੇ ਏਜੰਟ ਉਹ ਕੰਮ ਕਰ ਜਾਣ ਨਾ ਉਹਨਾਂ ਨੂੰ ਰਿਪੋਰਟ ਕਰਨ, ਤੇ ਮੈਂ ਕਹਿੰਦਾ ਵੀ ਮੈਂ ਉਹ ਵਧਾਈ ਦੇ ਪਾਤਰ ਆ, ਇਹ ਜਿੱਦਾਂ ਕਹਿ ਲਓ ਜਿਹੜੇ ਅਨਲੀਗਲ ਆਇਓ ਆ, ਜੇ ਏਜੰਟ ਗੌਰਮੈਂਟ ਦਾ ਕੰਮ ਕੰਡ ਆਇਓ ਆ, ਮੈਂ ਤਾਂ ਉਹਨਾਂ ਦੇ ਨਾਲ ਖੜਾ ਆ, ਵੀ ਜਿੱਦਾਂ ਕਹਿ ਲਓ ਵੀ ਤੁਹਾਡੇ ਨਾਲ ਇਹ ਖੜੇ ਆ, ਮੈਂ ਉਹਨਾਂ ਦੇ ਨਾਲ ਖੜਾ ਜਿਹੜੇ ਜਿਹੜੇ ਅਨਲੀਗਲ, ਜਿਹਨਾਂ ਤੋਂ ਕੋਈ ਪੜ੍ਹਾਈ ਨੀ ਹੁੰਦੀ, ਕੁਛ ਨੀ ਹੁੰਦਾ, ਬੇਸਟਰ ਵੀਜ਼ੇ ਤੇ ਆ ਕੇ ਫਿਰ ਮਨ ਇਹਨਾਂ ਦਾ ਬਣ ਜਾਂਦਾ ਇੱਥੇ ਰਹਿਣ ਦਾ, ਉਹਨਾਂ ਦੀ ਜੇ ਲੁੱਟ ਕਸੁੱਟ ਹੁੰਦੀ ਆ, ਪੁਲਿਸ ਵਾਲੇ ਜਿੰਨੇ ਵੀ ਆਇਓ ਆ ਇੱਥੇ, ਉਹਨਾਂ ਦੇ ਮੁੰਡੀਆਂ ਲਾਦਾਂ ਲੀਡਰਾਂ ਦੇ ਲੀਡਰ ਆਇਓ ਆ, ਜੇ ਉਹਨਾਂ ਨੂੰ ਇਹ ਡਿਪੋਰਟ ਕਰਦੇ ਆ, ਇਹ ਉਹਨਾਂ ਨੂੰ ਲੁੱਟ ਕਸੁੱਟ ਕਰਦੇ ਆ, ਤੇ ਉਹ ਸਹੀ ਕੰਮ ਕਰ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਆ। ਮੈਂ ਆਪਣੀ ਆਪਾਂ ਜਗ੍ਹਾ ਵੰਡ ਲਈ ਅੱਜ, ਫਿਰ ਤੁਸੀਂ ਉਧਰ ਹੋ ਮੈਂ ਇੱਧਰ ਆ, ਹਾਂਜੀ ਮੈਂ ਉਧਰ ਉਹਨਾਂ ਦੇ ਨਾਲ ਖੜਾ ਆ, ਉਹ ਵਧੀਆ ਕੰਮ ਕਰ ਰਹੇ ਆ, ਉਹ ਲੁੱਟਦੇ ਇਹਨਾਂ ਨੂੰ ਵਧੀਆ ਆ, ਉਹ ਆਪਣਾ ਜੀਵਨ ਵਧੀਆ ਬਣਾਉਣ, ਆਪਣਾ ਜਿਹੜੇ ਨਾਲ ਆਮ ਗਰੀਬ ਮਾਰੇ ਜਾਂਦੇ ਨੇ ਉਹ, ਹਾਂਜੀ ਜਿਹੜੇ ਆਮ ਨੇ, ਇੱਕ ਤਾਂ ਚਲੋ ਅਮੀਰ ਚੋਰ ਆ ਜੀ, ਉਹ ਜਿਹੜੇ ਕੋਈ ਵੀ ਆ ਬੰਦਾ ਜਿਹੜਾ ਅਨਲੀਗਲ ਆ, ਤੁਸੀਂ ਅਨਲੀਗਲ ਨੂੰ ਮੀਡੀਆ ਇੱਕ ਪਾਸੇ ਖੜਾ ਹੋ ਗਿਆ, ਅਨਲੀਗਲ ਤੋਂ ਚੋਰ ਆ, ਉਹ ਆਇਆ ਪੜ੍ਹਾਈ ਵੇਖ ਕੇ ਮੁੜ ਜਾਵੇ, ਕੀ ਲੋੜ ਆ ਇੱਥੇ ਰਹਿਣ ਦੀ, ਕੀ ਕਰਨ ਦੀ। ਆ ਭਾਈ ਸਾਹਿਬ ਕਹਿ ਰਹੇ ਸੀ ਜੀ ਕੈਨੇਡਾ ਨਾਲੋਂ ਉਹ ਚੰਗਾ, ਤਾਂ ਫਿਰ ਪੁਲਿਸ ਤੋਂ ਡਰਦੇ ਇੱਥੇ ਆਉਂਦੇ ਆ, ਪੁਲਿਸ ਦਾ ਉੱਥੇ ਡੰਡਾ ਚੱਲਦਾ, ਉਹ ਠੀਕ ਸਿਸਟਮ ਨਹੀਂ ਉੱਥੇ, ਉਹ ਪੁਲਿਸੀਆਂ ਨੂੰ ਮੈਂ ਚਾਹੁੰਦਾ ਕਿ ਪੁਲਿਸੀਆਂ ਦੇ ਨਿਆਣੇ ਜਿਹੜੇ ਇੱਥੇ ਆਏ ਆ ਉਹ ਮੈਂ ਜ਼ਿਆਦਾ ਚਾਹੁੰਦਾ ਆ, 75% ਵੀ ਉਹ ਮੁੱਲ ਕਿਸੇ ਤਰ੍ਹਾਂ, ਕਿਉਂਕਿ ਕੈਨੇਡਾ ਨੂੰ ਵੀ ਹਿਊਮਨ ਰਾਈਟ ਦਾ ਇਹ ਦੇਸ਼ ਆ, ਉਹਨਾਂ ਦੀ ਇਨਕੁਆਇਰੀ ਹੋ ਕੇ ਸਾਰੇ ਤੇ ਕਿੰਨੇ ਮਾਰੇ ਆ, ਕਿੰਨੇ ਹਿਸਾਬ ਕਿਤਾਬ ਥਾਣਿਆਂ 'ਚ ਕਿੱਦਾਂ ਘੋਟਣੇ ਫਿਰਦੇ, ਅਜੇ ਵੀ ਫਿਰੀ ਜਾਂਦੇ, ਅਜੇ ਵੀ ਮੁਕਾਬਲੇ ਬਣਾਈ ਜਾਂਦੇ ਆ, ਉਹਨਾਂ ਨੂੰ ਕੁਛ ਨਹੀਂ ਹੁੰਦਾ।
उन्होंने तो डी आई जी दोटो दख दिखा के अली बाबे अर्गे लुटते हैं भी आ फलाना आई जी मेरा यार फलाना मेरा डी आई जी यार उन्होंने नहीं होंगे कुछ। व्यापारक संदेशों तो बाद वापस आना जी इस विषय पर होर मैं कॉल नहीं लैनी एक होर विशा साझा कर एक शब्द है भरोसे का टुटना भरोसे को तोड़ना ब्रीच ऑफ ट्रस्ट शहर सूबे देश इस ब्रीच ऑफ ट्रस्ट इस ट्रस्ट पर खड़े ने कॉप्स पता की नू कहिंदे ने कम्यूनिटी ओरिएंटेड पुलिसिंग सर्विसिज जिन्हां दे सहारे लोग रात नू सौंदे आ वे पुलिस साडे लई जागदी है। सरी पुलिस नू बनाउण दे लई जां दो जवाक मारे गए तां सरी पुलिस दे हक च लोकां ने इकट्ठे हो के नारा दित्ता ओ नारे दे थल्ले मेयर ने चोणां लड़ियां पहले ने जित प्राप्त की हुण नवें मेयर ने आर सी एम पी के नौ ते चोणां लड़ियां ते हुण उह सरी पुलिस का भोग पाउणा चाहुंदी है क्योंकि उहने चोणां उस ते लड़ियां साडा की बणू उस शहर च रहण वाले दा जे इह सुनेहा चल गया भी शहर दे विच तां गवर्नमेंट ही स्थिरता नहीं है बिजनेस वाले तुर जाणगे तुहाडे शहर चों पबलिक सर्वेंट ने जिहड़े उह उहनां दा मोरल डिग जाएगा हौसले पस्त हो जाएंगे ते आम लोग अनसेफ होंगे। यूएस डॉलर क्यों ताकतवर है क्योंकि लोगों को अमरीका ते माण है अमरीका ते भरोसा ता ही नहीं ना हिलदा किते दुनिया च एक बंब धमाका हो जाए दूजे दिन यूएस डॉलर छाला मार जाता है कारण अगला कहिंदा उत्थे नूं चलीए नैशनल इंटरनेशनल करंसी है सेफ होवांगे। हुण इहदी ये जिम्मेवारियां किहदियां ने सूबे की सरकार की भी उन्नी जिम्मेवारी है कि जिम्मेवारी है सूबे के थले शहर आउंदा ब्रीच ऑफ ट्रस्ट क्यों होवे क्यों लोग इस चीज़ के चार साल हुण फिर तुरे फिरन कि पुलिस एक इहनू इहदे बारे किवें जिहड़ी गलबात होवे सरी पुलिस जां आर सी एम पी ये गल्लां जिहड़ियां फिर चार साल बाद फिर चलणगियां साडे नाल आ मेयर छुट गया हो गया फ्री कोई चार्जेस नहीं लगे बाइज्जत करता बरी वो गड्डी चढ़ गई जी इन्हें गल्लां बना लिया जी ये तो गड्डी चढ़ी होनी है तो ठुक जूगा जी ये जेल चो जेल च जाऊगा देखो की बनया हुण इलैक्शन भी हार गया हज़ार वोटां ते फलाने नूं कढ़ना शहर चो फलाने नूं कढ़ना फलाने नूं नहीं कढ़ना गल ये है शहर दे चलदे कम्मां दी मुश्किल पै गई फलाने नूं जे कढ़ना तो फलाना आजू नवा आजू नौ बदल जाना किसी नूं कढ़न नाल शहर का कुछ नहीं होना दूजा आ जाना उत्थे एक एक भंडा भंडारिया किन्ना भार वाली गल है एक मुठ्ठी चक ला दूजा तैयार खड़ा कहिंदा परां हट बैठीए चकीए खुशकी पर जद भरोसा टुट जाए किसी शहर च किसी बंदे च किसी ऑर्गेनाइजेशन किसी देश च किसी सूबे च उहदे बाद कख नहीं हुंदा इह क्लीयर है गल। हुण दुध लैण जाने ਜਾਣਿਆ ਨਾ ਦੁੱਧ ਲੈਣ ਦੁੱਧ ਦੀ ਗੈਲਣ ਨੂੰ ਸੁੰਘ ਕੇ ਦੇਖਦੇ ਹਾਂ ਉੱਥੇ ਖੋਲ੍ਹ ਕੇ ਵੀ ਇਹਦੇ ਵਿੱਚ ਪਾਣੀ ਪਾਇਆ ਇਹਦੇ ਵਿੱਚ ਗੰਧਲਾ ਤਾਂ ਨਹੀਂ ਇਹ ਖੱਟਾ ਤਾਂ ਨਹੀਂ ਤਰੀਕ ਲਿਖੀ ਹੋਈ ਹੈ ਫਰਿੱਜ 'ਚ ਪਿਆ ਚੱਕ ਲਿਆ ਉਹਨੇ ਬੈਂਕ 'ਚ ਪੈਸੇ ਰੱਖਣ ਜਾਂਦੇ ਹਾਂ ਲੈ ਵੀ ਚੱਕ ਕੈਸ਼ ਚੱਕ ਪੈਸੇ ਮੇਰਾ 20,000 ਦਾ ਕੈਸ਼ ਕਿਹਦੇ 'ਚ 20,000 'ਚ ਜਮ੍ਹਾਂ ਕਰਾ ਕੇ ਆਉਂਦੇ ਹਾਂ ਅੰਦਰ ਸੇਫ ਪਈ ਆ ਤੁਹਾਡੀ ਕੋਈ ਉੱਥੇ ਨਹੀਂ ਬੈਂਕ ਹੈ ਟਰੱਸਟ ਹੈ ਰੈਗੂਲੇਟਰ ਰੈਗੂਲੇਸ਼ਨ ਦੇ ਥੱਲੇ ਹੈ ਸਰਕਾਰਾਂ ਦੇ ਕੋਲ ਉਹਨਾਂ ਬੈਂਕਾਂ ਦੇ ਅਗੇਂਸਟ ਇੰਸ਼ੋਰੈਂਸ ਆ ਤੁਹਾਡੇ ਪੈਸੇ ਨਹੀਂ ਡੁੱਬ ਸਕਦੇ 911 ਕਾਲ ਕਰਦੇ ਆ ਐਂਬੂਲੈਂਸ ਆਊਗੀ ਮੇਰੇ ਜਵਾਕ ਨੂੰ ਲੈ ਕੇ ਜਾਊ ਮੇਰਾ ਜਵਾਕ ਬਣਾ 911 ਕਾਲ ਪਲੀਜ਼ ਸਦਰ ਮਤਲਬ 911 ਮੈਂ ਕਾਲ ਕਰੂੰ ਫਸਟ ਰਿਸਪੋਂਡਰ ਆਉਣਗੇ ਬੇਬੀ ਸਿਟਰ ਕੋਲ ਜਵਾਕ ਛੱਡ ਕੇ ਜਾਂਦਾ ਜਿਹੜਾ ਲੱਖ ਤੇ ਜ਼ਿਕਰ ਆ ਜਿਹੜਾ ਸਰੀਰ ਦੇ ਵੱਢ ਕੇ ਸਰੀਰ 'ਚੋਂ ਕੱਢਿਆ ਮੀਆਂ ਬੀਬੀ ਨੇ ਕੰਮ 'ਤੇ ਜਾਂਦੇ ਆ ਨਾ ਛੱਡ ਕੇ क्योंकि बेबी सिटर ते ट्रस्ट आ भी मेरे जवाक नू सांभ के रखू ये फायर फाइटर नू आ गया 911 घर नू अग लग्या कहिंदा बाहर निकल जाओ बाहर निकलो गैट आउट कुछ नहीं लैना परां हो वो तोलियां मार मार अंदर नू जांदा कहिंदा फट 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 अंदर नहीं जा सकता तू तू परां खड़ा हो तेरा घर बचाई है परां हट खड़ जाने ना बाल्टी भी पानी दी नहीं पाउंदे क्योंकि ट्रस्ट है भी फायर फाइटर मेरे घर की अग बुझाओ पर जिद्दण थोड़ा इस सिस्टम ते ट्रस्ट ब्रीच हो गया उदे बाद कख नहीं है रह की जाऊगा मैनू दसो की बिल्ड कीती हुई एक फोर्स उदे तो दूजी फोर्स हुण बनाई जा रही है ब्रीच ऑफ ट्रस्ट नहीं है भरोसा नहीं टुटेगा शहर दे विचों
कि यह पोलिटिकल जड़ा ये नोशन चाहिए सी भी कि पुलिस आवे शहर च कि सानू वर्दी का रंग है मेरे गोली लगन तो पहला पुलिस का क्रूजर मूहे खड़े केड़ी वर्दी च आवे मैनू मैटर करता वो कि ये कोल सरी सिटी दे कोल सरी दे लोकां कोल ए प्रबंध नहीं हो सकता भी उस अपने देश सूबे दे अपने शहर दे जिथे 7 लाख 8 लाख बंदा बसदा है उहदे डिसीजन वो आप रख सके कि ऑटवा वाले फ्री देंदे आर सी एम पी पैसे नहीं लेंदे साढ़े तो सूबे दे नाल उहनां दा जिहड़ा एग्रीमेंट नहीं होया होया नैशनल पुलिस है कि 7 लाख दे शहर च किते आर सी एम पी है ये तर्क ने आर सी एम पी रखण वालिआं दे भी तर्क ने सरी पुलिस वालिआं दे भी तर्क ने पर आम बंदा इस दे विच भरोसा उहदा टुट रहा है सूबे दे विचों शहर दे विचों जे हुण सानू डेबडी भी ते ट्रस्ट ना होवे वी साडा सूबा एक बहुत वधिया हत्थां च है एक उहो जिहे प्रीमियर दे हत्थां च है जिन्हें आम परिवार च उठ के वकील बन के ईस्ट वाले पासे जिहड़े बेचारे मर रहे सी रींग रहे सी उहनां दा वकील बनिया जिहड़े भारी पीसां रिटेनर लैके वकील बंदे उहदा उहनां लई उह कम करन लग गया अज सूबे दा मुख्यमंत्री है उहदे टक्सीडो वाले शाइनिंग शू पाए कहिंदा मेरे पिता दे इह शू ने जिहड़े पिता ने मेरे बारे सोचिया सी वी कोर्ट रूम च मेरा वर्डिक्ट वाले दिन मेरा पुत पा के जाया करू मेरा माई फादर इज़ विद मी ट्रस्ट उह कहिंदा मेरा कद एड्डा वड्डा नहीं है मेरा कद वड्डा इउं लगदा मैं जॉन हॉर्गन दे मोढ़िआं ते चढ़िया होया इहनूं कहिंदे ट्रस्ट वी मोढ़िआं तों जॉन हॉर्गन मेनूं पुट्ठा भुआ के धरती ते नहीं सिटू ने मैनूं मोढ़िआं ते चक्किआ इहनूं कहिंदे ने ट्रस्ट इहनूं कहिंदे ने भरोसा तां इह देश च आया घर बार छड्ड के परदेसी हो के 30-30 सालां दे दरख्त 60-60 सालां दे दरख्त पट के दूजी जगह लाए ने सूबे दे कर देश करके कि साडा भरोसा इस देश च चलीए कनेडा चलीए अमरीका पर आज जिहड़े लुट्टे फिरदे ने ना ये ट्रस्ट ब्रीच हो रहा ब्रीच ऑफ ट्रस्ट दे लई जिम्मेवार कौन आ शहर सूबा देश इसे तरह ही साडी पुलिसिंग च हो रहा कि एक चीज़ बनी हुई नू फिर तो मेयर मुकलम दियां बनाईयां चीज़ां ढा दिओ सारियां ही फिर कली पुलिसिंग नहीं बाकी भी टकंदा ढाओ जिहड़ा कोई इन्हें बनाया इहनूं ढाओ मैं पार्टी की नहीं गल करदा किसी की इको एक साडा रेडियो स्टेशन आ जिन्हें सारे बंदियां नू सारे मेयरल कैंडीडेट नू बराबर का समां दिता पर मैं हुण उत्थे खड़ा कि यह ब्रीच ऑफ ट्रस्ट ते भरोसा टुटण दे थल्ले लोग ज्यों लैणगे की जान माल दी साडी रख्या है की नॉन एमरजेंसी नंबर ते फोन किते 2 मिंट दे विच डेल्टा पुलिस बंदे फड़ लैंदी आ टवासन मिल चो बाहर आए की नॉन एमरजेंसी नंबर ते सरी दी आर सी एम पी साडी कॉल अटेंड कर लूँ उन्हां दा वर्दी दा जिहड़ा पुलिस ऑफिसर घरों तैयार होकर बच्चों जफ्फी पा के जिहड़े पुलिस ऑफिसर दे बच्चे उस शहर च ने उहदी गली च भी गोली चल सकदी आ जदों अपने क्रूजर च बहिंदा उहदी वर्दी दा रंग दा मतलब नहीं है उह लोकां नूं बचाउण आउंदा पर जे 900 दी जगह 550 अफसर होवे उह नहीं आ सकदे हर जगह है 900 गश्त किन्नी करदे ने गल इहदी है इकट्ठे हो जाने रल जाण साडू मैटर नहीं है सरी दे लोकां नूं मैटर यह है भी जिहड़े साडे नाल वादे कीते जिहदे करके चीज़ां बिल्ड हुईआं उहनां दा भरोसा ना टुटे लोग हिजरत करनगे वोटां पै गईआं वोटां जित्तीआं एक ने सरी पुलिस दे हक च पा लईआं दूजी ने आर सी एम पी दे हक च पा लईआं हुण एक चीज़ बनी हुई आ पैरलल खड़ी उहदा ब्रीच ऑफ ट्रस्ट जिहड़ा होएगा उहदा जिम्मेवार कौन होएगा कि ब्रिंडा लॉक मेयर ने सारी जिंदगी आ जिहड़ा ਉਹ ਮੇਅਰ ਰਹਿਣਾ ਸਰੀ ਦਾ ਕੀ 26 ਵਾਲੀ ਉਹ ਚੋਣ ਲੜੇਗੀ ਹੂ ਨੋਸ ਸੋ ਇਹਦੇ 'ਤੇ ਇਹ ਗੱਲ ਹੋਣੀ ਚਾਹੀਦੀ ਆ ਵੀ ਸਾਡਾ ਭਰੋਸਾ ਨਾ ਟੁੱਟੇ ਬ੍ਰੀਚ ਆਫ ਟਰੱਸਟ ਨਾ ਹੋਵੇ ਸਾਡਾ ਇਹ 'ਚ ਸੂਬੇ ਨੂੰ ਵੀ ਵੇਖਣਾ ਪੈਣਾ ਜੇ ਆਮ ਲੋਕਾਂ ਨੂੰ ਲੱਗਦਾ ਵੀ ਸਾਡੇ ਨਾਲ ਧੱਕਾ ਹੋਏਗਾ ਫਿਰ ਕੋਈ ਮੁਹਿੰਮ ਲੋਕਾਂ ਨੂੰ ਸ਼ੁਰੂ ਕਰਨੀ ਪੈਣੀ ਹੈ ਫਿਰ ਲੋਕਾਂ ਨੂੰ 5-10 ਹਜ਼ਾਰ ਨੂੰ ਦਿਖਾਉਣਾ ਪੈਣਾ ਕੋਈ ਲੋਗੋ ਲਾ ਕੇ ਛਾਤੀ 'ਤੇ ਵੀ ਆਹ ਪੁਲਿਸ ਦੇ ਹੱਕ 'ਚ ਅਸੀਂ ਆਹ ਖੜ੍ਹੇ ਹਾਂ ਫਿਰ ਕਿਸੇ ਪਾਸੇ ਨੂੰ ਗੱਲ ਬਣੂ ਰਾਜਨੀਤਿਕ ਬੰਦਿਆਂ ਨੇ ਵੋਟਾਂ ਲੈਣ ਲਈ ਵੋਟਾਂ ਦੇਣ ਲਈ ਬਹੁਤ ਕੁਝ ਕਰਨਾ ਪਰ ਵੋਟਾਂ ਦੇ ਪੈਣ ਤੋਂ ਬਾਅਦ ਸੈਂਟਰ ਸਟੇਜ 'ਤੇ ਆਉਣਾ ਪੈਣਾ ਇਹ ਬ੍ਰੀਚ ਆਫ ਟਰੱਸਟ ਕਿਵੇਂ ਤੁਸੀਂ ਘਰ 'ਚ ਬੈਠੇ ਹੋ
ਤੁਹਾਨੂੰ ਪਤਾ ਮੇਰੇ ਘਰ ਨੂੰ ਕੋਈ ਨੌਕ ਨਹੀਂ ਕਰ ਸਕਦਾ, ਮੇਰੀ ਅਨਲੋਕ ਕਾਰ ਦੇ ਵਿੱਚੋਂ ਕੋਈ ਚੱਕ ਕੇ ਸਮਾਨ ਨਹੀਂ ਪਾ ਸਕਦਾ, ਮੇਰੀ ਜਵਾਖੜੀ 11 ਵਜੇ ਸ਼ਹਿਰ ਦੀਆਂ ਸੜਕਾਂ 'ਤੇ ਆਉਂਦੀ ਆ, ਕਿਸੇ ਦੀ ਜ਼ਰੂਰਤ ਨਹੀਂ ਝਾਕ ਲਵੇ ਮੇਰੀ ਧੀ ਵੱਲ, ਮੇਰੀ ਘਰ ਵਾਲੀ ਰਾਤ ਨੂੰ 12 ਵਜੇ ਕੰਮ ਤੋਂ ਆਉਂਦੀ ਆ, ਕੋਈ ਝਾਕ ਨਹੀਂ ਸਕਦਾ, ਮੈਂ ਅੱਧੀ ਰਾਤ ਟੈਕਸੀ ਚਲਾ ਕੇ ਤੁਰਿਆ ਹੁੰਦਾ, ਮੇਰੇ ਵੱਲ ਝਾਕ ਨਹੀਂ ਸਕਦਾ। ਇਹ ਟਰੱਸਟ ਹੈ ਕਿ ਅਸੀਂ ਦੁਨੀਆ ਦੇ ਸਭ ਤੋਂ ਬਿਹਤਰੀਨ ਸ਼ਹਿਰ ਦੇ, ਸਭ ਤੋਂ ਬਿਹਤਰੀਨ ਦੇਸ਼ ਦੇ, ਸਭ ਤੋਂ ਬਿਹਤਰੀਨ ਸੂਬੇ ਦੇ, ਸਭ ਤੋਂ ਵਧੀਆ ਸ਼ਹਿਰ 'ਚ ਰਹਿੰਦੇ ਹਾਂ। ਪਰ ਜੇ ਟਰੱਸਟ ਮੁੱਕ ਜਾਏ, ਫਿਰ ਅੱਧੀ ਰਾਤ ਘਰੋਂ ਅਗਲਾ ਜੇ ਤੁਰਦਾ, ਰਫਲ ਚੱਕ ਕੇ ਤੁਰਦਾ ਪੰਜਾਬ ਵਾਂਗੂ, 3 ਜਿੰਦੇ ਲਾ ਕੇ ਸੌਂਦਾ, ਕੁੱਤੇ ਖੋਲ੍ਹ ਕੇ ਸੌਂਦਾ, ਬਿੜਕ ਨਾਲ ਸੌਂਦਾ, ਚੌਂਕੀਦਾਰ ਜਾਗਦੇ ਰਹਿਣ ਦਾ ਠੋਹੋਕਾ ਲਾਉਂਦਾ ਫਿਰਦਾ ਸ਼ਹਿਰ 'ਚ, ਇੱਥੇ ਉਸ ਤਰ੍ਹਾਂ ਨਹੀਂ ਹੁੰਦਾ, ਕਿਉਂਕਿ ਟਰੱਸਟ ਹੈ। ਹੁਣ ਉਹ ਜਾਂ ਟਰੱਸਟ ਟੁੱਟ ਰਿਹਾ, ਉਹ ਲੋਕਾਂ ਦਾ ਕੀ ਬਣੇਗਾ, ਜਿਹੜੇ ਇੱਥੇ ਰਹਿੰਦੇ ਆ ਉਹਨਾਂ ਦਾ ਕੀ ਬਣੇਗਾ। ਰਾਜਨੀਤਿਕ ਤਾਂ ਸ਼ੌਫਰ ਨਾਲ ਹੈ ਅਤੇ ਇੱਕ ਪੁਲਿਸ ਅਫੀਸਰ ਨਾਲ ਹੈ, ਉਹਨਾਂ ਤੋਂ ਡਰੇ ਕੋਈ ਨਹੀਂ। ਇਹਦੇ 'ਤੇ ਸ਼ਹਿਰ ਦੇ ਲੋਕਾਂ ਨੂੰ ਕੰਮ ਕਰਨਾ ਪੈਣਾ। ਫਿਰ ਜੇ ਲੱਗਦਾ ਤੁਹਾਨੂੰ ਰਾਜਨੀਤਿਕ ਤੁਹਾਡੀ ਫੁੱਟਬਾਲ ਬਣ ਰਹੀ ਆ, ਬਾਹਰ ਨਿਕਲਣਾ ਪੈਣਾ। ਫਿਰ ਜਿਹੜੇ ਸਰੀ ਪੁਲਿਸ ਦੇ ਹੱਕ 'ਚ ਨੇ, ਉਹਨਾਂ ਨੂੰ ਲੋਗੋ ਲਾ ਕੇ ਛਾਤੀ 'ਤੇ ਪਿੰਨ ਬਣਾ ਕੇ ਜਾਂ ਨੀਲਾ ਰੀਬਨ ਬੰਨ੍ਹ ਕੇ ਸੜਕਾਂ 'ਤੇ ਤੁਰਨਾ ਪੈਣਾ, ਵੀ ਆਈ ਐਮ ਇਨ ਫੇਵਰ ਆਫ ਸਰੀ ਪੁਲਿਸ। ਇਹ ਤਾਂ ਗੱਲਾਂ ਸਹੀ ਆਉਣੀਆਂ ਨੇ, ਨਹੀਂ ਤੁਹਾਡੇ ਸ਼ਹਿਰ ਦਾ ਜੇ ਟਰੱਸਟ ਟੁੱਟ ਗਿਆ, ਇਟਸ ਗੋਨ। ਕਿਸੇ ਨੇ ਇਨਵੈਸਟਮੈਂਟ ਨਹੀਂ ਕਰਨੀ ਤੁਹਾਡੇ ਸ਼ਹਿਰ 'ਚ ਆ ਕੇ, ਬਾਹਰੋਂ ਕਿਸੇ ਨੇ ਨਹੀਂ ਆ ਕੇ ਇੱਥੇ ਕਹਿਣਾ ਵੀ ਇੱਥੇ ਪੈਸੇ ਲਾਈਏ। ਜਾਂ ਉਹਨਾਂ ਨੇ ਲੱਗਿਆ ਵੀ 4 ਸਾਲ ਇੱਕ ਪੁਲਿਸ ਲਈ ਲੜਦੇ ਨੇ, 4 ਸਾਲ ਦੂਜੀ ਲਈ, ਅਗਲੇ 4 ਸਾਲ ਫਿਰ ਪਹਿਲੀ ਲਈ ਲੜਨ ਲੱਗ ਜਾਓਗੇ। ਔਰ ਸੂਬੇ ਨੂੰ ਇਹਦੇ 'ਤੇ ਲੀਡਿੰਗ ਰੋਲ ਲੈਣਾ ਪੈਣਾ ਕਿ ਟਰੱਸਟ ਲੋਕਾਂ ਦਾ, ਬ੍ਰਿਟਿਸ਼ ਕੋਲੰਬੀਅਨ ਦਾ ਟੁੱਟੇ ਨਾ। ਓਟਵਾ ਵਾਲਿਆਂ ਨੂੰ ਲੈਣਾ ਪੈਣਾ ਕਿ ਕੈਨੇਡੀਅਨ ਲੋਕਾਂ ਦਾ ਜਿਹੜਾ ਸੁਪਨਾ ਕਿਤੇ ਟੁੱਟ ਨਾ ਜਾਵੇ। ਸਰੀ ਦੇ ਲੋਕਾਂ ਨੂੰ ਦੇਖਣਾ ਪੈਣਾ ਕਿ ਸਾਡਾ ਸੁਪਨਾ ਨਾ ਟੁੱਟੇ। ਪੋਲੀਟੀਕਲ ਤੁਸੀਂ ਜਿੱਥੇ ਮਰਜ਼ੀ ਵੋਟਾਂ ਪਾਤੀਆਂ, ਤੁਹਾਡਾ ਹੱਕ ਸੀ, ਪਰ ਬਹੁਤ ਕੁਝ ਕਰਨ ਵਾਲਾ ਹੁਣ ਜਿਹੜਾ ਹੋਣਾ ਚਾਹੀਦਾ। ਪੁਲੀਸਿੰਗ ਦਾ ਮੈਟਰ ਨਹੀਂ ਹੋਣਾ ਚਾਹੀਦਾ, ਸ਼ਹਿਰ ਨੂੰ ਅੱਗੇ ਨੂੰ ਕਿਵੇਂ ਲੈ ਕੇ ਜਾਣਾ ਹੈ ਇਹਦਾ ਮੈਟਰ ਚਾਹੀਦਾ। 11-11 ਘੰਟੇ ਦੀ ਐਮਰਜੈਂਸੀ ਦੀ ਵੇਟ ਹੈ ਹਸਪਤਾਲ 'ਚ ਸਰੀ ਦੇ 'ਚ, ਅਸੀਂ ਲੜ ਰਹੇ ਹਾਂ ਸਰੀ ਪੁਲਿਸ ਲਿਆਉਣੀ ਹੈ ਜਾਂ ਸਰੀ RCMP ਲਿਆਉਣੀ ਹੈ, ਕੌਣ ਘਾਪਾ ਪੂਰਾ ਕਰੇਗਾ। ਰਾਜਨੀਤਿਕ ਬੰਦੇ ਨਜ਼ਾਰੇ ਲੈਂਦੇ ਆ, ਉਹਨਾਂ ਨੂੰ ਕੋਈ ਫਿਕਰ ਨਹੀਂ, ਉਹਨਾਂ ਦੇ ਆਪਣੀਆਂ ਮਿਨਿਸਟਰੀਆਂ ਵਜ਼ੀਰੀਆਂ ਅਤੇ ਸਭ ਕੁਛ ਤੈਅ ਆ, ਤੁਰੇ ਫਿਰਦੇ ਆਪਣਾ ਠੀਕ ਹੈ। ਉਹ ਕਹਿੰਦਾ ਜਿਹੋ ਜਿਹਾ ਰਾਜਾ ਉਹੋ ਜਿਹੀ ਪਰਜਾ, ਜਿਹੋ ਜਿਹਾ ਉੱਪਰਲੇ ਨੇ ਉਹੋ ਜਿਹੇ ਅਸੀਂ। ਪਰ ਜਿੱਦਣ ਅਕਾਊਂਟੇਬਿਲਟੀ ਤੁਸੀਂ ਲੋਕੋ ਕਰੋਗੇ ਵੀ ਤੁਸੀਂ ਸਾਡਾ ਭਰੋਸਾ ਨਹੀਂ ਤੋੜ ਸਕਦੇ, ਅਗਲੇ ਦਿਨ ਦੇਖਿਓ ਕੀ ਬਣੂਗਾ। ਹੁਣ ਤਾਂ ਨਿੱਜੀ ਆ ਨਾ, ਉਹ ਕਹਿੰਦਾ ਕਿਵੇਂ ਆਪਣੀ ਸਹੀ ਆ ਬਾਈ, ਉਹ ਭੂਆ ਦੇ ਮੁੰਡੇ ਹੋਣਾ ਆ ਜਾਓ ਲੈ ਜਾਓ ਪੇਪਰ ਲੈ ਜਾਓ ਲੈ ਜਾਓ, ਇਉਂ ਨਹੀਂ ਉਹ ਚੱਲ ਗਰੰਟੀ ਦੇ ਦਾਂਗੇ ਤੇਰੇ ਲਈ, ਬਸ ਮੇਰੇ ਲਈ ਉਹ ਰੱਬ ਹੈ, ਫਿਰ ਉਹਦੀ ਪਾਰਟੀ ਦਾ ਨਹੀਂ ਮਤਲਬ ਮੈਨੂੰ, ਕਿਉਂਕਿ ਉੱਥੇ ਮੇਰਾ ਨਿੱਜ ਹੈ। ਪਰ ਇਨ ਹੋਲ ਜੇ ਤੁਹਾਡਾ ਆਲਣਾ ਟੁੱਟ ਗਿਆ, ਤੀਲਾ ਤੀਲਾ ਹੋ ਗਿਆ, ਮੁੜ ਕੇ ਜੁੜਨਾ ਨਹੀਂ। ਤਰਲੋਚਨ ਸਿੰਘ ਜੀ, ਜੀ ਸਤਿ ਸ਼੍ਰੀ ਅਕਾਲ ਜੀ। ਮੈਂ ਸਰੀ ਪੁਲਿਸ 'ਤੇ ਕਹਿਣਾ ਚਾਹੁੰਦਾ ਸੀਗਾ ਵੀ ਜਿਹੜੇ ਆਪਣੇ ਲੀਡਰ ਪੰਜਾਬੀ ਵੋਟਾਂ 'ਚ ਖੜੇ ਸੀ ਨਾ, ਉਹਨਾਂ ਨੂੰ ਕਿਸੇ ਨਾਲ ਕੋਈ ਹਮਦਰਦੀ ਨਹੀਂ ਸੀਗੀ ਪੰਜਾਬੀਆਂ ਨਾਲ ਵੀ ਅਸੀਂ ਤੁਹਾਡੀ ਸੇਵਾ ਕਰਾਂਗੇ। ਉਹ ਸਿਰਫ ਤੇ ਸਿਰਫ ਜਿਹੜੀਆਂ ਸੀਗੀਆਂ, ਜੌਨ ਹੋਰਗਨ ਆਇਆ ਸੀਗਾ ਸਰੀ ਪੁਲਿਸ ਲੈ ਕੇ, ਤਾਂ ਜਾਣੀ ਕਿ ਲੈ ਕੇ ਆਉਣੀ ਸੀ ਉਹਨੇ, ਤੇ ਬ੍ਰਿੰਡਾ ਲੋਕ ਸੀਗੀ ਵੀ ਮੈਂ ਸਰੀ ਪੁਲਿਸ ਨਹੀਂ ਆਉਣ ਦੇਣੀ। ਠੀਕ ਹੈ ਜੀ, ਉਹ ਬ੍ਰਿੰਡਾ ਲੋਕ ਦੇ ਹੱਕ ਵਿੱਚ ਖੜੇ ਸੀਗੇ ਕਿਉਂਕਿ ਉਹ ਸਰੀ ਪੁਲਿਸ ਨਹੀਂ ਸੀ ਚਾਹੁੰਦੇ ਗੀ। ਉਹ ਲੋਕਾਂ ਨੂੰ ਪਤਾ, ਤੁਸੀਂ ਵੀ ਜ਼ਿਆਦਾ ਸਮਝਦਾਰ ਹੋ ਵੀ ਉਹ ਸਰੀ ਪੁਲਿਸ ਕਾਹਤੋਂ ਨਹੀਂ ਸੀ ਚਾਹੁੰਦੇ, ਕਿ ਉਹਨਾਂ ਦਾ ਜ਼ੋਰ ਇਸ ਚੀਜ਼ ਤੇ ਕਾਹਤੋਂ ਲੱਗਿਆ ਸੀਗਾ ਵੀ ਅਸੀਂ ਸਰੀ ਪੁਲਿਸ ਨਹੀਂ ਆਉਣ ਦੇਣੀ। ਇਹਨਾਂ ਨੇ ਪਹਿਲਾਂ ਵੀ ਇੱਕ ਵਾਰੀ ਜਦੋਂ ਤੁਸੀਂ ਇੰਡੀਆ ਤੋਂ ਬੰਦੇ ਮੰਗਾਉਣੇ ਸੀਗੇ ਆਪਣੇ ਕੈਨੇਡੀਅਨ, ਉਦੋਂ ਉਹਨਾਂ ਨੇ ਉਦੋਂ ਵੀ ਜ਼ੋਰ ਲਾਇਆ ਸੀਗਾ, ਤੇ ਹੁਣ ਵੀ ਉਹਨਾਂ ਦਾ ਮੇਨ ਮਕਸਦ ਇਹੀ ਸੀਗਾ ਵੀ ਅਸੀਂ ਸਰੀ ਪੁਲਿਸ ਨਹੀਂ ਆਉਣ ਦੇਣੀ। ਉਹਨਾਂ ਨੂੰ ਹੋਰ ਕੋਈ ਇਸ ਤਰ੍ਹਾਂ ਕੋਈ ਲੋਕਾਂ ਤੋਂ ਕੋਈ ਹੈ ਨਹੀਂ ਸੀਗਾ ਵੀ ਅਸੀਂ ਤੁਹਾਡੀ ਸੇਵਾ ਕਰਾਂਗੇ ਜਾਂ ਕੁਛ ਹੋਰ ਵੀ ਤੁਹਾਡੀ ਕਿਸੇ ਵੀ ਤਰ੍ਹਾਂ ਹੈਲਪ ਕਰਾਂਗੇ। ਥੈਂਕ ਯੂ ਜੀ। ਪਰਮਜੀਤ ਸਿੰਘ, ਮਤਲਬ ਮੁੰਡਿਆਂ ਦਾ ਇਹ
ਸਾਰੀ ਪੁਲਿਸ ਆਉਣੀ ਚਾਹੀਦੀ ਆ। ਦੇਖ ਲਓ ਜਿਹੜਾ ਸੀਐਮਪੀ ਨੇ ਗੰਦ ਘੋਲਿਆ ਇਹ ਤਾਂ ਪੰਜਾਬ ਪੁਲਿਸ ਨੂੰ ਵੀ ਪਿੱਛੇ ਛੱਡ ਗਏ ਆ। ਅੱਛਾ ਬਾਕੀ ਰਹਿ ਗਈ ਗੱਲ ਜਿਹੜੇ ਖੜੇ ਹੋਏ ਸੀ ਆ ਭੋਗ ਮੰਤਰੀ, ਇਹ ਭੋਗ ਮੰਤਰੀ ਦਾ ਵੀ ਸਫਾਇਆ ਹੋ ਗਿਆ, ਪਰ ਇਹ ਦੇਖਿਓ ਤੁਸੀਂ ਹਾਲੇ ਸਿਟੀ ਹਾਲ ਵਿੱਚ ਜਾਣਗੇ, ਸਾਰੀ ਫੈਮਿਲੀ ਨੂੰ ਇਹ ਤਿੰਨ ਚਾਰ ਸਾਲ ਦਾ ਜੋਬਾਂ ਦੇਣਗੇ, ਸਰਪ੍ਰਾਈਜ਼ ਨਾ ਹੋਇਓ ਜਿਹੜੀਆਂ ਜੋਬਾਂ ਇਹਨਾਂ ਨੂੰ ਮਿਲਣੀਆਂ। ਦੂਜੀ ਗੱਲ ਇਹ ਭੋਗਾਂ ਤੇ ਵੀ ਕਾਲੇ ਸ਼ੀਸ਼ਿਆਂ ਵਿੱਚ ਬਹਿ ਕੇ ਪਕੌੜੇ ਖਾਣਗੇ, ਇਹ ਮੂੰਹ ਨਹੀਂ ਦਿਖਾਲਣਗੇ ਆਪਣੇ ਬੰਦਿਆਂ ਦਾ, ਇਹ ਤੁਹਾਨੂੰ ਮੈਂ ਦੱਸ ਦਿੰਦਾ। ਇਹਦੀਆਂ ਵੋਟਾਂ ਕਿੱਥੇ ਗਈਆਂ ਜਿਹੜੀ ਬਣਿਆ ਸੀ ਉਦੋਂ ਇਹਦੀਆਂ ਵੋਟਾਂ ਆਈਆਂ ਕਿੱਥੇ ਗਈਆਂ, ਇਹਨੂੰ 2000 ਵੀ ਨਹੀਂ ਵੋਟ ਪਈ। ਥੈਂਕ ਯੂ ਵੀਰ ਜੀ। ਸ੍ਰੀ ਅਮਰੀਕ ਸਿੰਘ ਲਾਈਨ ਨੰਬਰ 3। ਹੈਲੋ, ਸਤਿ ਸ਼੍ਰੀ ਅਕਾਲ ਭਾਜੀ ਜੀ। ਸਤਿ ਸ਼੍ਰੀ ਅਕਾਲ ਭਾਜੀ। ਅਸੀਂ ਉਸ ਦਿਨ ਤੋਂ ਹੀ ਰੌਲਾ ਪਾ ਰਹੇ ਨਾ ਜਿਸ ਦਿਨ ਤੋਂ ਸਿਟੀ ਦੀ ਇਲੈਕਸ਼ਨ ਹੋ ਰਹੀ ਸੀਗੀ, ਬਟ ਸਾਡੇ ਲੋਕਾਂ ਵਿੱਚ ਲੈਕ ਆਫ ਨੌਲੇਜ, ਪੋਲੀਟਿਕਸ ਦੀ ਬਹੁਤ ਲੈਕ ਆਫ ਨੌਲੇਜ ਆ। ਇੱਕ ਤਾਂ ਵੋਟਿੰਗ ਬਹੁਤ ਘੱਟ ਹੋਈ ਜੀ ਆਪਣੇ ਭਾਈਚਾਰੇ ਵੱਲੋਂ, ਹਨਾ, ਕਿਉਂਕਿ ਵੋਟਿੰਗ ਤਾਂ ਘੱਟ ਹੋਈ ਹੈ ਇਸ ਲਈ ਆ ਅਸੀਂ, ਮਤਲਬ ਸਿਟੀ ਦੇ ਮੁੱਦਿਆਂ ਦਾ ਕੋਈ ਹੈ ਹੀ ਨੀਗਾ, ਆਪਣੇ ਜਿਹੜੇ ਭਾਈਚਾਰੇ ਦੇ ਮੁੱਦੇ ਆ ਕੋਈ ਹੈ ਹੀ ਨੀਗਾ। ਉਸ ਮਾਂ ਨੂੰ ਪੁੱਛੋ ਜਿਹਦੇ ਪੁੱਤ, ਦੋ ਜਵਾਨ ਪੁੱਤ ਚਲੇ ਗਏ, ਜਾਂ ਆਪਣੇ ਤੇ ਲਾ ਕੇ ਦੇਖੋ, ਅਸੀਂ ਹੱਡ ਤੋੜ ਕੇ ਮਿਹਨਤਾਂ ਕਰਦੇ ਇੱਥੇ, ਪ੍ਰੋਪਰਟੀ ਬਣਾਉਂਦੇ, ਕੁਛ ਵੀ ਕਰਦੇ ਹਾਂ, ਜੇ ਰੱਬ ਨਾ ਕਰੇ ਵੀ ਤੁਹਾਡਾ ਬੱਚਾ ਚੜ੍ਹਦੀ ਉਮਰੇ ਚੱਲ ਜਾਵੇ ਤਾਂ ਤੁਹਾਡੇ ਪਿੱਛੇ ਕੀ ਬਚਿਆ, ਕੁਛ ਬਚਿਆ ਜੀ? ਉਹ ਸਿੱਧੂ ਮੂਸੇਵਾਲੇ ਦੇ ਮਾਂ ਬਾਪ ਨੂੰ ਪੁੱਛ ਕੇ ਦੇਖ ਲਓ। ਬਾਕੀ ਇਹ ਜਿਹੜੇ ਭੋਗ ਮੰਤਰੀ ਤੇ MLA ਸਾਹਿਬਾਂ ਸੀਗੇ ਨਾ, ਪਲੀਜ਼ ਹੁਣ ਜੇ ਲੋਕ ਹਜੇ ਵੀ ਅਵੇਅਰ ਹੋ ਜਾਣਾ, ਇਹਨਾਂ ਨੂੰ ਰੀਕਾਲ ਕਰੋ। ਜੇ ਰੀਕਾਲ 'ਚ ਤੁਸੀਂ ਨਹੀਂ ਵੋਟਿੰਗ ਦਿਓ, ਮਤਲਬ ਸਿਗਨੇਚਰ ਨਹੀਂ ਕਰਵਾ ਸਕਦੇ। ਇੱਕ ਗੱਲ ਹੋਰ ਹੈ ਜੀ, ਇਹਨਾਂ ਦੀਆਂ ਜਿਹੜੀਆਂ ਪਾਰਟੀਜ਼ ਆ ਨਾ, ਲਿਬਰਲ ਦੇ NDP ਦੀ, ਉਹਨਾਂ ਨੂੰ ਦੇਖ ਕੇ ਭੇਜੋ ਵੀ ਤੁਹਾਡੇ MLA MP ਦਾ ਵਿਸ਼ਵਾਸ ਇੰਨਾ ਗਾ ਲੋਕਾਂ ਦੇ ਵਿੱਚ ਕਿ ਇੰਨੀਆਂ ਇੰਨੀਆਂ ਵੋਟਾਂ ਇਹ ਸਿਟੀ ਦੀਆਂ ਚੋਣਾਂ 'ਚ ਲੈ ਕੇ ਗਏ ਆ, ਪਲੀਜ਼ ਇਹਨਾਂ ਨੂੰ MLA ਜਾਂ MP ਦੀ ਸੀਟ ਤੋਂ ਹੁਣ ਇਲੈਕਸ਼ਨ ਨਾ ਲੜਾਇਓ, ਨਹੀਂ ਤਾਂ ਮੂੰਹ ਦੇ ਮੂੰਹ ਭਾਰ ਡਿੱਗੂੰਗੇ। ਇਹ ਇੰਨੀ ਕੁ ਜ਼ਰੂਰ ਕਰੋ ਜੀ ਰੀਕਾਲ ਦੀ, ਇਹਨਾਂ ਨੂੰ ਜ਼ਰੂਰ ਇੱਕ ਵਾਰ ਤਾਂ ਇਹਨਾਂ ਦੇ ਪੈਰ ਥਣਕਣ। ਮਤਲਬ ਤੁਸੀਂ ਲੋਕਾਂ ਦਾ ਮਜ਼ਾਕ ਹੀ ਬਣਾ ਕੇ ਰੱਖ ਦਿੱਤਾ, ਜੇ ਕੋਈ ਮਰਦਾ ਤਾਂ ਮਰ ਲੈਣ ਦਿਓ, ਸਾਨੂੰ ਆਪਣੀ ਬਸ ਪੋਲੀਟਿਕਸ ਚਾਹੀਦੀ ਆ ਜੀ। ਤੁਸੀਂ ਇੱਕ ਪਾਸੋਂ ਅਸਤੀਫਾ ਨਹੀਂ ਦੇ ਰਹੇ, ਦੂਜੇ ਪਾਸੋਂ ਸਿਟੀ ਦੀਆਂ ਚੋਣਾਂ ਲੜ ਰਹੇ, ਕਿੱਥੇ ਦਾ ਦੱਸੋ ਮੈਨੂੰ ਕਾਨੂੰਨ ਹੈ ਜੀ? ਥੈਂਕ ਯੂ ਵੀਰ ਜੀ। ਮੈਂ 2 ਮਹੀਨੇ ਹੀ ਪੇ ਛੱਡ ਦੂੰਗੇ, ਮੈਂ ਜੀ ਉਹ ਸਿਟੀ ਨਾਲ ਆਪਣੀ ਪਾਰਟੀ ਨਾਲ ਗੱਦਾਰੀ ਨਹੀਂ ਕਰ ਸਕਦਾ, ਇਹ ਕਿੱਥੋਂ ਦੀ ਹੈ ਦੱਸੋ ਮੈਨੂੰ। ਥੈਂਕ ਯੂ ਵੀਰ ਜੀ, ਥੈਂਕ ਯੂ। ਅਮਰਜੀਤ ਸੰਧੂ ਜੀ ਲਾਈਨ ਨੰਬਰ 4। ਹਾਂਜੀ ਸਰਦਾਰ ਹਰਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ। ਦੇਖੋ ਵੀ ਇਹਨਾਂ ਦਾ ਨੁਕਸਾਨ ਤਾਂ ਨਹੀਂ ਹੋਇਆ, ਪਰ ਇਹ ਵਿਚਾਰ ਕਰਨੀ ਚਾਹੀਦੀ ਆ ਵੀ ਜਿਹੜਾ ਸਿਟੀ ਦਾ ਨੁਕਸਾਨ ਹੋਇਆ, ਜੇ ਸਪੋਜ਼ ਕਰੋ ਕਿ ਜੇ ਇਹ ਹੁਣ ਉਹਨੂੰ ਹਟਾਉਂਦੇ ਨੇ ਪੁਲਿਸ ਨੂੰ, ਤੇ ਨੁਕਸਾਨ ਤੇ ਹੋ ਗਿਆ ਬਹੁਤ ਜ਼ਿਆਦਾ। ਅੱਛਾ, ਦੂਜੀ ਗੱਲ ਇਹ ਹੈਗੀ ਵੀ ਇਹ ਇਹਨਾਂ ਨੂੰ ਬੰਦਾ ਪੁੱਛੇ ਵੀ ਖੜਨ ਦੀ ਲੋੜ ਵੀ ਕੀ ਸੀ। ਦੂਜੀ ਗੱਲ ਆ, ਮੈਂ ਤਾਂ ਕਹਾਂਗਾ ਵੀ ਡੁੱਬ ਕੇ ਹੀ ਮਰ ਜਾਣਾ ਚਾਹੀਦਾ, ਵੀ ਜੇ ਸੋਚ ਲਿਆ ਵੀ ਸਾਡਾ ਕੀ ਨੁਕਸਾਨ ਹੋਇਆ, ਅਸੀਂ ਤਾਂ ਫਿਰ MP ਦਾ MP। ਸੋ ਨੁਕਸਾਨ ਕਰਤਾ ਸੀ ਜਿਹਦਾ, ਜਿਹੜੀ ਮੇਨ ਗੱਲ ਕਰਨੀ ਸੀ, ਮੁੜ ਕੇ ਕਹਿ ਦੇਣਾ ਵੀ ਅਸੀਂ ਤਾਂ ਜੀ ਉਹ ਮਾੜੇ ਬੰਦੇ ਕੱਢਣੇ ਸੀ, ਮਾੜੇ ਹੁਣ ਚੰਗੇ ਆ ਗਏ। ਸੋ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਬੇਕੂਫੀ ਵਾਲੀਆਂ ਗੱਲਾਂ ਨੇ। ਸੋ ਇਹਨਾਂ ਨੂੰ ਇਹ ਤਾਂ ਦੇਖੋ ਜੀ ਆਪਣੇ ਹੱਥ ਵਿੱਚ ਹੀ ਆ, ਪਰ ਲੋਕ ਸਮਝਦੇ ਨੀ, ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਗੱਲਾਂ ਦੀ, ਕਿਉਂ ਨੀ ਚੇਂਜ ਕਰਦੇ। ਸੋ ਥੈਂਕ ਯੂ ਜੀ, ਇੰਨਾ ਕਹਿਣਾ ਮੈਂ। ਥੈਂਕ ਯੂ ਜੀ। ਸਤਵੰਤ ਸਿੰਘ ਜੀ ਲਾਈਨ ਨੰਬਰ 5। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਾਕੀ ਤਾਂ ਜੀ ਸਰੋਤਿਆਂ ਨੇ ਸਾਰਾ ਦੱਸ ਹੀ ਦਿੱਤਾ, ਤਕਰੀਬਨ ਗੱਲਬਾਤ ਕਲੀਅਰ ਹੀ ਹੋ ਗਈ ਆ। ਮੈਂ ਇੱਕ ਹੋਰ ਤਰੀਕੇ ਨਾਲ ਸੋਚਦਾ ਵੀ ਰਾਜਨੀਤੀ ਨੂੰ ਆਪਾਂ ਪਾਸੇ ਛੱਡ ਦਈਏ। ਇਹ ਗੰਦੀ ਰਾਜਨੀਤੀ ਆਪਣੀ ਸਰੀ ਦੀ, ਪੰਜਾਬ ਨਾਲ ਵੀ ਗੰਦੀ ਹੋ ਗਈ ਆ। ਸਭ ਤੋਂ ਜਿਹੜਾ ਮਾੜਾ ਦਿਨ ਹੈ ਅੱਜ ਉਹ ਕੈਨੇਡਾ ਵਾਸਤੇ ਇਹ ਆ ਵੀ ਕੈਨੇਡਾ ਦੀ ਇੱਕ ਮਾਣਮਤੀ ਪੁਲਿਸ ਫੋਰਸ ਨੇ ਇਨਸਾਫ ਦਾ ਗਰਭਪਾਤ ਕੀਤਾ। ਇਹ ਇਹਦੇ ਲਈ ਕਾਲਾ ਦਿਨ ਆ, ਇਹ ਨਹੀਂ ਸੀ ਹੋਣਾ ਚਾਹੀਦਾ। ਜਿਹੜਾ ਪੁਲਿਸ ਨੇ ਕੰਮ ਕੀਤਾ, ਮਤਲਬ ਇੱਕ ਜਿਹੜਾ ਵਿਕਟਮ ਸੀ ਉਹਨੂੰ ਅਕਿਊਜ਼ਡ ਬਣਾ ਕੇ ਪੇਸ਼ ਕੀਤਾ, ਚਾਰ ਚਾਰ ਪੁਲਿਸ ਵਾਲੇ ਉਹ ਫਾਈਲ ਦੇ ਉੱਪਰ ਕੰਮ ਕਰਦੇ ਸੀਗੇ, ਐਵੀਡੈਂਸ ਅੱਧੀ ਅਧੂਰੀ ਇਕੱਠੀ ਕਰਕੇ ਉਹਨੂੰ ਕੋਰਟ 'ਚ ਲੈ ਕੇ ਗਏ ਉਹ, ਠੀਕ ਹੈ। ਇਹ RCMP ਦਾ ਕੰਮ ਨਹੀਂ ਸੀਗਾ, RCMP ਦਾ ਕੰਮ ਸੀਗਾ ਉਹਨੇ ਜੋ ਦੋਸ਼ ਲਾਏ ਸੀਗੇ ਉਹਨਾਂ ਦੀ ਉਹ ਜਾਂਚ ਕਰਦੀ, ਜਿਨ੍ਹਾਂ ਦੇ ਉੱਪਰ ਲੱਗੇ ਸੀਗੇ ਉਹਨਾਂ ਨੂੰ ਬੇਸ਼ੱਕ ਬਾਜ਼ਤਬਰੀ ਹੋਣ ਦਿੰਦੀ। ਉਦੋਂ ਬਾਅਦ 'ਚ ਦੂਜੇ ਪਾਰਟੀ ਦਾ ਕੰਮ ਸੀਗਾ ਇਹ ਵੀ ਇਹਨੂੰ ਉਹ ਸੂਹ ਕਰਦੇ ਜਾਂ ਕੁਛ ਵੀ ਕਰਦੇ, ਇਹਨੂੰ ਉਹ ਅਗਲੀ ਕਾਰਵਾਈ ਬਾਅਦ ਵਿੱਚ ਹੋਣੀ ਸੀਗੀ, ਪਰ ਇੱਥੇ ਕੰਮ ਉਲਟ ਹੋਇਆ। ਇਹ ਜਿਹੜਾ ਕਾਲਾ ਦਿਨ ਆ ਨਾ, ਇਹ ਕੈਨੇਡਾ ਲਈ ਆ, ਕੈਨੇਡਾ ਦੇ ਉੱਪਰ ਦਾਗ ਹੈ ਇੱਕ ਤਰ੍ਹਾਂ ਦਾ, ਇੱਕ ਮਤਲਬ ਉਹਦੀ ਮਾਣਮੱਤੀ ਪੁਲਿਸ ਨੇ, ਮਤਲਬ ਇਹ ਕੰਮ ਇੱਕ ਪੋਲੀਟੀਕਲੀ ਲੋਕਾਂ ਦੇ ਨਾਲ ਰਲ ਕੇ ਇਸ ਤਰ੍ਹਾਂ ਕੀਤਾ, ਵਿਸ਼ਵਾਸ ਉੱਠ ਗਿਆ ਲੋਕਾਂ ਦਾ। ਹੁਣ ਇਹ ਕਿੱਦਾਂ ਬਹਾਲ ਹੋਊਗਾ, ਕਿੱਦਾਂ ਕਰਨਗੇ, ਲੱਗਦਾ ਨਹੀਂ। ਥੈਂਕ ਯੂ। ਬ੍ਰੀਚ ਆਫ ਟਰੱਸਟ ਦੀ ਉਹ ਮੈਂ ਗੱਲ ਕਰਦਾ ਸੀ, ਮੇਅਰ ਚਾਰਜ ਕੀਤਾ, ਚਾਰਜ ਕਰਨ ਤੋਂ ਬਾਅਦ ਕਰਾਊਨ ਨੇ ਕ੍ਰੇਸ ਪੁੱਟ ਕੀਤਾ ਬਈ ਇਹਨੇ ਝੂਠ ਬੋਲਿਆ, ਪਬਲਿਕ ਮਿਸਚਫ ਦਾ, ਪਰ ਅੱਜ ਬਾਇਜ਼ਤ ਬਰੀ ਮੇਅਰ ਮੁਕੱਲਮ ਨੂੰ ਕਰ ਦਿੱਤਾ ਜੱਜ ਨੇ। ਹੁਣ ਰਹਿ ਕੀ ਗਈ ਗੱਲ,
ਵੋਟਾਂ ਪੈ ਗਈਆਂ, ਮੇਅਰ ਮੁਕੱਲਮ ਹਾਰ ਗਿਆ, ਬ੍ਰੀਚ ਆਫ ਟਰੱਸਟ ਜਿਹੜਾ ਭਰੋਸਾ ਟੁੱਟਿਆ ਉਹ ਕਿਵੇਂ ਦੁਆਰਾ ਜਿਹੜਾ ਉਹ ਬਣੇਗਾ। ਮੈਂ ਮੇਅਰ ਮੁਕੱਲਮ ਨੂੰ ਵੀ ਪਰਾਂ ਛੱਡ ਦੇਵਾਂ, ਮੈਂ ਇਹ ਛੱਡਦਾ ਕਿ ਤੁਹਾਡੇ ਸ਼ਹਿਰ ਦੇ ਵਿੱਚੋਂ ਜੇ ਲੋਕਾਂ ਦਾ ਭਰੋਸਾ ਟੁੱਟ ਗਿਆ ਫਿਰ ਸ਼ਹਿਰ ਦੇ ਵਿੱਚ ਕੌਣ ਰਹੂ ਅਤੇ ਕੌਣ ਇਨਵੈਸਟਮੈਂਟ ਕਰਨਾ, ਉਹ ਇਹ ਗੱਲ ਕਰਨੀ। ਕੱਲ੍ਹ ਨੂੰ ਮੁੜਦਾ ਜੀ ਫੇਰ, ਰੱਬ ਰੱਖ।